ਅੱਜ ਸ਼ਹੀਦ ਭਗਤ ਸਿੰਘ ਰਾਜਗੁਰੂ ਸੁਖਦੇਵ ਉਹਨਾਂ ਦੇ ਸ਼ਹੀਦੀ ਦਿਵਸ ਨੂੰ ਮਨਾਉਣ ਦੇ ਲਈ ਤੁਸੀਂ ਸਾਰੇ ਇਕੱਠੇ ਹੋਏ ਹੋ। ਤਾਂ ਇਸ ਸੰਬੰਧ ਦੇ ਵਿੱਚ ਜਿਹੜਾ ਅੱਜ ਦਾ ਸੰਵਾਦ ਹੈ ਇੱਕ ਸੈਮੀਨਾਰ ਟਾਈਪ ਤੇ ਉਸ ਤੋਂ ਬਾਅਦ ਇੱਕ ਕਵੀ ਦਰਬਾਰ ਹੋਵੇਗਾ। ਤਾਂ ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਜਿਹੜਾ ਧੰਨਵਾਦ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਜਿਹੜੀ ਪੈਂਡੈਮਿਕ ਸੀ ਉਹਦੇ ਕਰਕੇ ਇੱਥੇ ਨਹੀਂ ਇਕੱਠੇ ਹੋ ਸਕੇ, ਕੋਈ ਪ੍ਰੋਗਰਾਮ ਨਹੀਂ ਇਕੱਠੇ ਕਰ ਸਕੇ। ਤਾਂ ਅੱਜ ਇਹ ਬੜਾ ਸੁਭਾਗਾ ਦਿਨ ਹੈ ਕਿ ਪਹਿਲੀ ਵਾਰ ਆਪਾਂ ਸਾਰੇ ਕਾਫੀ ਚਿਰਾਂ ਬਾਅਦੋਂ ਇੱਕ ਦੂਜੇ ਨੂੰ ਦੇਖ ਰਹੇ ਹਾਂ, ਸੁਣ ਰਹੇ ਹਾਂ। ਤਾਂ ਬੜੇ ਵਧੀਆ ਲੱਗਦਾ ਹੈਗਾ। ਜਿਹੜਾ ਇਹ ਸੈਮੀਨਾਰ ਭਾਵੇਂ ਆਪਾਂ ਲੇਟ ਕਰ ਰਹੇ ਹਾਂ ਕਿਉਂਕਿ 23 ਮਾਰਚ ਲੰਘੇ ਨੂੰ ਮਹੀਨੇ ਤੋਂ ਉੱਪਰ ਹੋ ਗਿਆ, ਪਰ ਜਿਹੜਾ ਓਵਰਆਲ ਸੰਵਾਦ ਹੈ, ਜਿੱਦਾਂ ਕਿ ਹਿੰਦੁਸਤਾਨ ਦੇ ਵਿੱਚ ਬਹੁਤ ਵੱਡਾ ਕਿਸਾਨ ਸੰਘਰਸ਼ ਚੱਲਿਆ ਤੇ ਜਿਹੜੀ ਪੋਲੀਟੀਕਲ ਉਤਲ-ਪੁਤਲ ਹੈ ਉਹ ਵੱਡੇ ਲੈਵਲ ਤੇ ਹੋ ਰਹੀ ਆ। ਤਾਂ ਜਿਸ ਕਿਸਮ ਦਾ ਜਿਹੜਾ ਇਹ ਕਹਿ ਲਓ ਵੀ ਸਮਾਂ ਚੱਲ ਰਿਹਾ ਹੈ, ਜਾਂ ਪੋਲੀਟਿਕਸ ਜਾਂ ਸਿਆਸਤ ਜਾਂ ਕੁਝ ਵੀ ਜਿਹੜੇ ਉਦੋਂ ਦੀ ਗੱਲਬਾਤ ਹੈ, ਉਹਦੇ ਵਿੱਚ ਬੜਾ ਹੀ ਜ਼ਰੂਰੀ ਬਣਦਾ ਹੈ ਕਿ ਜਿਹੜਾ ਸੰਵਾਦ ਅੱਜ ਤੋਂ ਬਹੁਤ ਸਾਲ ਪਹਿਲਾਂ ਉਸ ਸਮੇਂ ਦੀ ਹੁਕਮਰਾਨ ਪਾਰਟੀ ਦੇ ਨਾਲ ਹੋਇਆ ਸੀ, ਉਸੇ ਤਰ੍ਹਾਂ ਦਾ ਸੰਵਾਦ ਜਿਹੜਾ ਹੈ ਉਹ ਚੱਲਦਾ ਰਹਿਣਾ ਚਾਹੀਦਾ। ਇਹਦੇ ਵਿੱਚ ਹੀ ਜਿਹੜਾ ਸਾਨੂੰ ਆਪਣੀ ਸਿੱਖਿਆ, ਆਪਣੇ ਆਪ ਨੂੰ ਪਹਿਚਾਨਣ ਦੀ ਗੱਲਬਾਤ, ਜਾਂ ਜਿਹੜੇ ਸਾਡੇ ਆਲੇ ਦੁਆਲੇ ਦਾ ਸਿਸਟਮ ਹੈ ਵਰਤ ਰਿਹਾ ਹੈ, ਇਸ ਕਿਸਮ ਦਾ ਵਰਤਾਰਾ ਹੈਗਾ, ਉਹਨੂੰ ਨਜਿੱਠਣ ਦੇ ਲਈ, ਸਮਝਣ ਦੇ ਲਈ ਜਿਹੜਾ ਹੈ ਬਹੁਤ ਜ਼ਰੂਰੀ ਆ। ਸੋ ਹੁਣ ਮੈਂ ਸਾਡਾ ਜਿਹੜਾ ਅੱਜ ਦਾ ਪ੍ਰੈਜ਼ੀਡੀਅਮ ਹੈ ਉਹਨੂੰ ਮੈਂ ਬੇਨਤੀ ਕਰਦਾ ਕਿ ਉਹ ਆ ਕੇ ਸਟੇਜ ਦੇ ਉੱਤੇ ਸੁਸ਼ੋਭਿਤ ਹੋਣ। ਸਾਡੇ ਸੰਸਥਾ ਦੇ ਪ੍ਰਧਾਨ ਡਾਕਟਰ PR ਕਾਲੀਆ ਜੀ, ਉਹ ਆਪਣੇ ਨਾਲ ਸਾਡੇ ਅੱਜ ਦੇ ਮੁੱਖ ਬੁਲਾਰੇ ਡਾਕਟਰ ਰਾਜਪਨੂ ਜੀ ਤੇ ਸਾਡੇ ਬਹੁਤ ਹੀ ਮਾਣਯੋਗ ਸ਼ਖਸੀਅਤ ਰਵਿੰਦਰ ਸਰਾ ਜੀ, ਉਹ ਆ ਕੇ ਸਟੇਜ ਦੇ ਉੱਤੇ ਵਿਰਾਜਮਾਨ ਹੋਣ। ਤੇ ਇਸ ਦੇ ਨਾਲ ਹੀ ਜੇ ਮੈਂ ਹੁਣ ਜਿਹੜਾ ਸੰਸਥਾ ਦੇ ਸੈਕਟਰੀ ਨੇ ਕਿਰਤਮੀਤ ਸਿੰਘ ਪਹਾੜ, ਉਹਨਾਂ ਨੂੰ ਬੇਨਤੀ ਕਰਦਾ ਹੈ ਕਿ ਉਹ ਆ ਕੇ ਅਗਲਾ ਜਿਹੜਾ ਹੈਗਾ ਪ੍ਰੋਗਰਾਮ ਉਹ ਤੁਹਾਡੇ ਨਾਲ ਸਾਂਝਾ ਕਰ। बहुत बहुत धन्यवाद दलबीर संगेल जी। दोस्तों, जिवें तुहानूं पता ही है कि असीं करोना तो बाद पहला प्रोग्रेसिव पीपल्स फाउंडेशन ऑफ एडमिंटन वालों ये प्रोग्राम करने जा रहे हैं। जिवें दलबीर होना कहा कि हाँ वाकई ये प्रोग्राम 23 मार्च के नेड़े तेड़े चाहिए सी, पर क्योंकि कुछ पाबंदियों के कारण, कुछ होर इदां दीयां झमेलियां के कारण ये सानूं लेट करना पिया। ਤੁਹਾਡਾ ਇੱਥੇ ਸ਼ਾਮਲ ਹੋਣ ਲਈ ਬਹੁਤ ਬਹੁਤ ਸਵਾਗਤ। ਅਸਲ 'ਚ ਕਰੋਨਾ ਮਹਾਮਾਰੀ ਨੇ ਜਿਹੜੇ 2-2.5 ਸਾਲ ਸਾਨੂੰ ਘਰਾਂ 'ਚ ਬਿਠਾਈ ਰੱਖਿਆ, ਇੱਕ ਦੂਜੇ ਤੋਂ ਵਿਛੋੜ ਰੱਖਿਆ, ਬਹੁਤ ਦੁਖਦਾਈ ਸੀ। ਸਾਡੇ ਕਈ ਆਪਣੇ ਸਾਡੇ ਕੋਲ ਵਿਛੜ ਗਏ, ਦੁੱਖ ਆ ਉਹਨਾਂ ਦਾ। ਪਰ ਇਹਦੇ ਨਾਲ ਨਾਲ ਕਈ ਤਕਨੀਕਾਂ ਵੀ ਸਾਨੂੰ ਸਿਖਾਈਆਂ, ਜਿਵੇਂ ਜ਼ੂਮ 'ਤੇ ਮੀਟਿੰਗਾਂ, ਵਰਚੁਅਲ ਮੀਟਿੰਗਾਂ, ਕਈ ਕੁਛ ਇਹਨੇ ਦੇਣ ਵੀ ਦਿੱਤਾ। ਪਰ ਜਿਹੜੇ ਸਾਡੇ ਕੋਲੋਂ ਖੋਏ ਗਏ ਉਹ ਕਦੀ ਵਾਪਸ ਨਹੀਂ ਆ ਸਕਦੇ, ਨਾ ਉਹਨਾਂ ਦੀ ਭਰਪਾਈ ਹੋ ਸਕਦੀ ਹੈ। ਅਸੀਂ ਸਮਾਗਮ ਦੇ ਸ਼ੁਰੂਆਤ ਦੇ ਵਿੱਚ ਆਪਣੇ ਕੁਝ ਵਿਛੜੇ ਸਾਥੀਆਂ ਨੂੰ ਸ਼ਰਧਾਂਜਲੀ ਭੇਂਟ ਕਰਨਾ ਚਾਹਾਂਗੇ, ਜਿਨ੍ਹਾਂ ਦੇ ਵਿੱਚ ਸਾਡੇ ਹਰ ਪ੍ਰੋਗਰਾਮ ਦੇ ਵਿੱਚ, ਬਿਲਕੁਲ ਹਰ ਪ੍ਰੋਗਰਾਮ ਦੇ ਵਿੱਚ ਆਪਣੇ ਆਪ ਮਾਰੇ ਪਹੁੰਚਣ ਵਾਲੇ ਸਾਡੇ ਸਾਥੀ ਸਨ। ਅਮਰਜੀਤ ਭੁੱਲਰ ਜੀ, ਉਹ ਵੀ ਕਰੋਨਾ ਬਿਮਾਰੀ ਕਾਰਨ ਉਹਨਾਂ ਦੀ ਪਿਛਲੇ ਸਾਲ ਹੀ ਮੌਤ ਹੋਈ। ਇਹਦੇ ਨਾਲ ਹੀ ਦਰਸ਼ਨ ਸਿੰਘ ਸੇਖੋਂ, ਇਹ ਦੋ ਸਾਥੀ ਸਾਡੇ ਬਿਲਕੁਲ ਡੈਡੀਕੇਟਡ ਸੀ, ਹਰ ਪ੍ਰੋਗਰਾਮ ਦੇ ਵਿੱਚ ਆਉਣਾ, ਸ਼ਮੂਲੀਅਤ ਕਰਨੀ, ਫੰਡ ਵੀ ਦੇਣਾ, ਸਾਰਾ ਕੁਝ। ਇਹਨਾਂ ਦੋਨਾਂ ਸਾਥੀਆਂ ਨੂੰ ਅਸੀਂ ਸ਼ਰਧਾਂਜਲੀ ਭੇਂਟ ਕਰਦੇ ਹਾਂ। ਨਾਲ ਹੀ ਅਸੀਂ ਜਿਹੜੇ ਕਿਸਾਨ ਮਜ਼ਦੂਰ ਅੰਦੋਲਨ ਹੋਇਆ ਭਾਰਤ ਦੇ ਵਿੱਚ, ਜਿਵੇਂ ਕਿ ਸਾਰੇ ਜਾਣਦੇ ਹਾਂ,
ਕਰੀਬ ਸਾਲ ਤੋਂ ਵੀ ਵਧੇਰੇ ਲੰਮਾ ਚੱਲਿਆ, ਸਭ ਤੋਂ ਇਤਿਹਾਸ ਦਾ ਲੰਮਾ ਅੰਦੋਲਨ ਸੀ। ਉਹਦੇ ਵਿੱਚ 800 ਤੋਂ ਵਧੇਰੇ ਸ਼ਹੀਦ ਹੋਏ ਸਾਡੇ ਕਿਸਾਨ ਮਜ਼ਦੂਰਾਂ ਨੂੰ ਅਸੀਂ ਪ੍ਰੋਗਰੈਸ ਪੀਪਲ ਫਾਊਂਡੇਸ਼ਨ ਆਫ ਐਡਮਿੰਟਨ ਵੱਲੋਂ ਸ਼ਰਧਾਂਜਲੀ ਭੇਂਟ ਕਰਦੇ ਹਾਂ। ਇਹਦੇ ਨਾਲ ਹੀ ਪਿਛਲੇ ਦਿਨੀ ਮੈਕਨੈਲੀ ਹਾਈ ਸਕੂਲ ਦੇ 10ਵੀਂ 'ਚ ਪੜ੍ਹਦੇ ਵਿਦਿਆਰਥੀ ਦੇ 16 ਸਾਲ ਦਾ ਸੀ, ਕਤਲ ਦੇ ਕਾਰਨਾਂ ਦਾ ਤਾਂ ਅਜੇ ਪਤਾ ਨਹੀਂ ਲੱਗਾ। ਕਰਨਵੀਰ ਸੋਤਾ, ਪਿਤਾ ਉਹਨਾਂ ਦੇ ਸਤਨਾਮ ਸੋਤਾ। ਐਡੀ ਛੋਟੀ ਉਮਰ ਦੇ ਵਿੱਚ ਇਹ ਕੁਝ ਸਾਡੇ ਸ਼ਹਿਰ ਦੇ ਵਿੱਚ ਹੋ ਰਿਹਾ, ਇਹ ਚਿੰਤਾ ਦਾ ਵਿਸ਼ਾ। ਉਹਦਾ ਫਿਊਨਰਲ ਆ ਕੱਲ ਐਤਵਾਰ, ਮੇਰੇ ਖਿਆਲ 1 ਵਜੇ 6403 ਰੋਪੜ ਰੋਡ ਵਿਖੇ, ਤੇ ਉਸ ਤੋਂ ਬਾਅਦ ਉਹਦੀ ਅੰਤਮ ਅਰਦਾਸ ਆ ਸ੍ਰੀ ਗੁਰੂ ਸਿੰਘ ਸਭਾ ਵਿਖੇ। ਅਸੀਂ ਇਹ ਸਾਰੇ ਸਾਥੀਆਂ ਨੂੰ, ਵਿਛੜੇ ਸਾਥੀਆਂ ਨੂੰ ਸ਼ਰਧਾਂਜਲੀ ਭੇਟ ਕਰ ਲਈ। ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਖੜੇ ਹੋ ਕੇ 2 ਮਿੰਟ ਦਾ ਅਸੀਂ ਮੌਨ ਰੱਖੀਏ। ਧੰਨਵਾਦ ਸਾਥੀਓ। ਦੋ ਜਾਣਕਾਰੀਆਂ ਨੇ, ਇੱਕ ਤੇ ਜਿਹਨੇ ਚਾਹ ਪਾਣੀ ਨਹੀਂ ਪੀਤਾ, ਚਾਹ ਪਾਣੀ ਰਿਫਰੈਸ਼ਮੈਂਟ ਲੱਗੀ ਹੋਈ ਹੈ, ਪਲੀਜ਼ ਬਿਨਾਂ ਕਿਸੇ ਡਿਸਟਰਬੈਂਸ ਤੋਂ ਤੁਸੀਂ ਲੈ ਸਕਦੇ ਹੋ। ਦੂਸਰਾ, ਕਿਤਾਬਾਂ ਦਾ ਸਟਾਲ PPFE ਵੱਲੋਂ ਲਗਾਇਆ ਗਿਆ, ਉਹਦੇ ਬਾਰੇ ਦਲਵੀਰ ਹੋਣੀ ਬਥੇਰੀ ਜਾਣਕਾਰੀ ਦੇ ਦੇਣਗੇ। ਸਾਡਾ ਦੋਸਤ ਨੌਜਵਾਨ ਵਲੰਟੀਅਰ ਅਰਨੋਪ੍ਰੀਤ ਅਠਵਾਲ ਅੱਜ ਕੱਲ੍ਹ ਇਹਨੇ ਸੈਂਚੁਰੀ 21 ਦਾ ਸੋਨੀ ਹੋਣਾ ਦੇ ਨਾਲ ਹੀ ਮੇਰੇ ਖਿਆਲ ਲਾਇਸੈਂਸ ਲਿਆ ਰਿਐਲਟਰ ਦਾ। ਤੇ ਹੁਣ ਮੈਂ ਬੇਨਤੀ ਕਰਦਾ ਦਲਵੀਰ ਸੰਗਿਆਂ ਨੂੰ ਕਿ ਆਣ ਕੇ ਸਟੇਜ ਕਰ ਰਹੇ ਸਮਾਂ। ਧੰਨਵਾਦ। ਬਹੁਤ ਬਹੁਤ ਧੰਨਵਾਦ। ਇਸ ਦੇ ਨਾਲ ਹੀ ਮੈਂ ਜਿਹੜੀ ਸਾਡੀ ਸੰਸਥਾ ਹੈ ਸਹਾਰਾ, ਉਹਨਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਸਾਨੂੰ ਇਹ ਹਾਲ ਜਿਹੜਾ ਹੈ ਅੱਜ ਦਾ ਮੁਹੱਈਆ ਕਰਾਇਆ ਤਾਂ ਕਿ ਅਸੀਂ ਇੱਥੇ ਪ੍ਰੋਗਰਾਮ ਕਰ ਸਕੀਏ। ਤੁਹਾਡੀ ਜਾਣਕਾਰੀ ਦੇ ਲਈ ਕਿ ਪੰਜਾਬੀ ਕਲਚਰ ਐਸੋਸੀਏਸ਼ਨ ਨੇ ਜਿਹੜਾ ਸਹਾਰਾ ਦਾ ਹਾਲ ਸੀ ਉਹ ਆਪਸ ਵਿੱਚ ਵਟਾਂਦਰਾ ਕਰ ਲਿਆ ਹੈਗਾ, ਤੇ ਕਿਉਂਕਿ ਪੈਂਡੈਮਿਕ ਕਰਕੇ ਕਈ ਕਿਸਮ ਦੀਆਂ ਜਿਹੜੀਆਂ ਮੁਸ਼ਕਲਾਂ ਸੀ ਦੋਵੇਂ ਸੰਸਥਾਵਾਂ ਨੂੰ ਆ ਰਹੀਆਂ ਸਨ, ਸੋ ਇਹ ਜਿਹੜਾ ਹਾਲ ਹੈ ਹੁਣ ਸਹਾਰਾ ਦਾ ਹੈ। ਸੋ ਇਸ ਦੇ ਨਾਲ ਹੀ ਜਿਹੜਾ ਹੈ ਮੈਂ ਥੋੜੀ ਜਿਹੜੀ ਜਾਣਕਾਰੀ ਹੈਗੀ ਆ ਉਹ ਪ੍ਰੋਗਰੈਸਿਵ ਪੀਪਲਸ ਫਾਊਂਡੇਸ਼ਨ ਆਫ ਐਡਮਿੰਟਨ ਬਾਰੇ ਜਿਹੜੀ ਚਾਹੁੰਦਾ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ 2007 ਦੇ ਵਿੱਚ ਜਦੋਂ ਸ਼ਹੀਦ ਆਜ਼ਮ ਭਗਤ ਸਿੰਘ ਉਹਨਾਂ ਦਾ 100ਵਾਂ ਜਨਮ ਦਿਨ ਸੀਗਾ ਤਾਂ ਉਸ ਸਮੇਂ ਇਹ ਸੰਸਥਾ ਹੋਂਦ ਦੇ ਵਿੱਚ ਆਈ ਸੀਗੀ। ਤਾਂ ਲਗਾਤਾਰ ਇਸ ਸੰਸਥਾ ਨੇ ਜਿਹੜੀਆਂ ਖਾਸ ਕਰਕੇ ਬੜੀਆਂ ਇਤਿਹਾਸਕ ਸਾਡੀਆਂ ਸ਼ਤਾਬਦੀਆਂ ਸਨ, ਜਿਵੇਂ ਕਿ ਕਾਮਾਗਾਟਾ ਮਾਰੂ ਹੋਇਆ, ਗਦਰ ਪਾਰਟੀ ਦੀ ਸਥਾਪਨਾ ਹੋਈ, ਜਾਂ ਗਦਰ ਦੀ ਜਾਂ ਆਪਣੇ ਕਰਤਾਰ ਸਿੰਘ ਸਰਾਭਾ, ਇੱਦਾਂ ਜਿਵੇਂ ਜਲਿਆਂਵਾਲਾ ਬਾਗ, ਉਹਦੇ ਸੰਬੰਧ ਦੇ ਵਿੱਚ ਇੱਥੇ ਜਿਹੜੀਆਂ ਕਿਤਾਬਾਂ ਨੇ ਉਹ ਛਾਪੀਆਂ ਗਈਆਂ, ਅੰਗਰੇਜ਼ੀ ਦੇ ਵਿੱਚ ਵੀ ਤੇ ਪੰਜਾਬੀ ਦੇ ਵਿੱਚ ਵੀ ਉਹਨਾਂ ਦਾ ਤਰਜਮਾ ਕੀਤਾ ਗਿਆ, ਵੀ ਤਾਂ ਕਿ ਜਿਹੜਾ ਇੱਥੋਂ ਦਾ ਜਿਹੜੀ ਗੱਲਬਾਤ ਹੈ ਉਹ ਇੱਥੇ ਕਹਿ ਲਓ ਵੀ ਇੱਥੋਂ ਦੇ ਯੂਥ ਦੇ ਵਿੱਚ, ਇੱਥੋਂ ਦੇ ਲੋਕਾਂ ਦੇ ਵਿੱਚ ਇਹ ਜਾਵੇ। ਸੋ ਇਸੇ ਤਰ੍ਹਾਂ ਦੇ ਨਾਲ ਸੰਸਥਾ ਨੇ ਕਾਫੀ ਜਿਹੜੇ ਸੈਮੀਨਾਰਸ ਜਾਂ ਪਲੇ ਵਗੈਰਾ ਜਾਂ ਕਵੀ ਦਰਬਾਰ ਜਾਂ ਜੋ ਵੀ ਜਿਹੜਾ ਹੈ ਹਿੰਦੁਸਤਾਨ ਤੋਂ ਜਾਂ ਕਿਸੇ ਹੋਰ ਸ਼ਹਿਰਾਂ ਤੋਂ ਇੱਥੇ ਜਿਹੜੇ ਲੋਕ ਬੜੇ ਵਧੀਆ ਵਿਚਾਰ ਰੱਖਦੇ ਨੇ ਉਹਨਾਂ ਦੇ ਨਾਲ ਜਿਹੜਾ ਹੈ ਤੁਹਾਡੇ ਸਾਰਿਆਂ ਦੇ ਨਾਲ ਰੂਬਰੂ ਕੀਤਾ ਹੈਗਾ। ਸੋ ਕਿਤਾਬਾਂ ਜਿਹੜੀਆਂ ਕੁਛ ਇੱਥੇ ਟੇਬਲ ਤੇ ਪਈਆਂ ਨੇ ਤੇ ਤੁਸੀਂ ਇਹਨਾਂ ਨੂੰ ਲਿਜਾ ਸਕਦੇ ਹੈਗੇ ਹੋ, ਤੇ ਜਿੰਨੀ ਵੀ ਤੁਸੀਂ ਕਹਿ ਲਓ ਵੀ ਭੇਟਾ ਦੇ ਸਕਦੇ ਹੋ ਜ਼ਰੂਰ ਦਿਓ, ਤਾਂ ਕਿ ਸੰਸਥਾ ਦੇ ਕੰਮਾਂ ਦੇ ਵਿੱਚ ਅਸੀਂ ਉਹ ਅੱਗੇ ਪਾ ਦਾਂਗੇ। ਸੋ ਹੁਣ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ ਮੈਂ ਡਾਕਟਰ PR ਗਾਲੀਆ ਨੂੰ ਇੱਥੇ ਸੱਦਾ ਦਿੰਦਾ ਕਿ ਉਹ ਆ ਕੇ ਤੁਹਾਡੇ ਨਾਲ ਜਿਹੜਾ ਹੈਗਾ ਸਬਜੈਕਟ ਦੀ ਜਿਹੜੀ ਹੈਗੀ ਹੈ ਜਾਣ ਪਛਾਣ ਕਰਾਉਣ। ਕੋਈ ਨਹੀਂ ਬਾਤ ਕਰਦਾ ਹੈ।
ਇਹ ਹੈ ਸਭ ਤੋਂ ਪਹਿਲਾਂ ਭਗਤ ਸਿੰਘ ਟੁਡੇ ਜਿਹੜੀ ਕਿ 2007 ਦੇ ਵਿੱਚ ਛਾਪੀ ਸੀਗੀ ਤੇ ਇਹ ਜਿਹੜੀ ਸੀਗੀ ਅੰਗਰੇਜ਼ੀ ਦੇ ਵਿੱਚ ਰੀਵਿਜ਼ਿਟਿੰਗ ਕਲੋਨੀਅਲ ਕਰੂਐਲਿਟੀ ਐਟ ਜਲਿਆਂਵਾਲਾ ਬਾਗ ਤੇ ਇਸ ਦੇ ਨਾਲ ਹੀ ਜਿਹੜਾ ਹੈ ਇਹ ਗਦਰ ਲਹਿਰ ਦੀ ਜਿਹੜੀ ਹੈਗੀ ਆ ਪੰਜਾਬੀ ਚ ਅਨੁਵਾਦ ਕੀਤੀ ਹੋਈ ਕਿਤਾਬ ਹੈ ਜਿਹੜੀ ਓਰੀਜਨਲ ਕਿਤਾਬ ਸੀ ਉਹ ਅੰਗਰੇਜ਼ੀ ਦੇ ਵਿੱਚ ਛਾਪੀ ਸੀਗੀ। ਇਹ ਸੀਗੀ ਦੀ ਗਦਰ ਮੂਵਮੈਂਟ। ਸੋ ਇਹ ਸੀਗਾ 100 years the first socialist revolution 1947 or 1970 यानी 1917। थैंक यू जी। दोस्तों सब तो पहले तो मैं थोड़ा धन्यवाद करदा कि 1.5 साल तो बाद असीं दोबारा इकट्ठे हो रहे हैं, लेकिन असीं पिछले 18-20 साल तो लगातार लगभग इस किस्म के फंक्शन करते आ रहे हैं तो तुसीं लोगों ने लगातार ही बहुत साथ दिता तो हुण असीं बुढ़े होंदे जा रहे, तुसीं भी बहुत बुढ़े हैं जिहड़े स्टेज ते बैठे तो यादाश्त भी लड़खड़ाउण लग जाती, घट जाती है तो गल करते करते भी गल कई बारी हो जाती है, भुल जाइदा। कई बार सरदार कुलमीत सिंह उन्होंने रेडियो और टीवी ते गलबात करते मैं लगता भी बिचों गल छुट जाती है, फिर इन्हों तो टेक्नीक आउंदा है साहब लगा तो अज आपां भगत सिंह भी अज के हालात क्या उसकी सोच की समझ की क्या जरूरत है, ये अज का विषय है जिन्हों आप कहते हैं कि भगत सिंह की रेलेवेंस क्या है उसकी सोच की। तो मैं तो सिर्फ सब्जैक्ट में इंट्रोड्यूस ही करना है, लेकिन अज के मुख बुलारे डॉक्टर राजबंधु ने इस वक्त मैं ये दसना चाहना है कि वैसे तो दोस्तों आज़ादी के अंदोलन के विच अनेक सैकड़ों क्रांतिकारियों ने फांसी के रस्से में चूमिया, लेकिन भगत सिंह का उन्होंने फर्क ये सी कि भगत सिंह आज़ादी के नाल नाल जिहड़ी पूंजीवाद की लुट सुट है उन्होंने भी खत्म करना चाहता सी। इस लुट सुट को खत्म करने लई वो एक इहो जिहा समाज रचना चाहता सी जिहड़ा बहुत ही ट्रांसपेरेंट और प्रोग्रेसिव होवे, पारदर्शी होवे ते लोगों के काम आने वाला होवे ते इस किस्म के समाज की रचना चाहता सी। नाल ही नाल वो ये भी चाहता सी कि आज़ादी मिलने तो बाद किसी एक बुर्जुआजी क्लास या कोई एलीट लोगों के हाथ सारी सत्ता न चले जाए, जो कि चली गई बाद से उन्होंने हाथ न चले जाए, ताकि फिर वह कोई इन्नी जी कुर्बानियां दी ना कुछ होया वह कुछ होना नहीं है। ਉਹਦੀ ਜਿਹੜੀ ਇਹ सोच सी ਉਹਦਾ मूल ये सी कि उसने मानव इतिहास ਜਿਹੜਾ ਸੀ उसनूं एक किरती की निगाह तो देखा। ये गल ਉਹਨੂੰ मार्क्स तो लगी सी कि भी इतिहास में अगे तो राजे महाराजा की कहानियां सी या दूसरिया की सी, लेकिन उन्होंने एक लेबर की एक स्ट्रगलिंग मासिस की दृष्टि नाल इतिहास में देखा। इस करके उन्हें जिहड़ा प्रचलित जिहड़ा कैपिटलिस्ट सोसाइटी सी, जिहड़ा पूंजीवादी ढंग सी प्रणाली सी, उसकी जगह समाजवादी प्रणाली अपनाई जिहड़ी कि वर्किंग क्लास नूं खासकर इकनॉमिक मामलों के विच काफ़ी हिस्सेदारी दिंदी है। जिवें कि किसी देश के रिसोर्सिस होंदे हैं, उन्हां दी प्रोडक्शन है, फिर उन्हां दी डिस्ट्रीब्यूशन है, उहदे विच इस वक्त इस सिस्टम के विच जिहड़ा वर्कर है उसकी कोई सिर्फ मजदूरी वाला रोल है, वो तो मजदूरी मिलती है, लेकिन समाजवादी सिस्टम के विच उहदा हिस्सेदार बन जाता। तो इस तो बाद नाल ही उसी पीरियड जो भगत सिंह का पीरियड है भी 1917 का जोड़ा अक्टूबर रेवोल्यूशन है, उन्हें भी फिर अगे उस पर पूरी मोहर लगाती कि वाकई कैपिटलिज्म को समाप्त करे बगैर तुसी जिहड़ा शोषण है, जिहड़ी एक्सप्लॉयटेशन है, जिहड़ी ना बराबरी है, उन्हें तुसी दूर नहीं कर सकते। तुसी हैरान होंगे कि इस वक्त हिंदुस्तान हुणी ऑक्सफॉर्म वाले की रिपोर्ट सी 5-7 दिन हुए कि 1% लोगों के हथों में 73% दौलत है देश की। तो लेकिन जी साडी पार्टियां सानू फार्मूले दे रही हैं वो किते भी फिट नहीं बैठती, और सज्जे खब्बे होके उसी जिहड़ा वर्तमान पोलिटिकल एक्सप्लॉयटेशन का सिस्टम है कैपिटलिज्म का
ਉਹਦੀ ਹੀ ਆਫ ਸ਼ੂਟਸ ਨੇ। ਤੇ ਇਹਦੇ ਬਾਰੇ ਮੈਂ ਅੱਗੇ ਜਾ ਕੇ ਗੱਲ ਕਰਦਾ। ਤੇ ਦੂਸਰਾ ਆਪਾਂ ਜਾਣਦੇ ਕਿ ਭਗਤ ਸਿੰਘ ਦਾ ਜਿਹੜਾ ਸਮਾਂ ਹੈਗਾ ਉਹ 1907 ਤੋਂ 1931 ਤੱਕ ਦਾ, ਸਿਰਫ 23-24 ਸਾਲ ਹੈਗੇ। ਤੇ ਇਹ ਉਸੇ ਪੀਰੀਅਡ ਦੇ ਦੌਰਾਨ 1913 ਚ ਗਦਰ ਪਾਰਟੀ ਆਪਣੇ ਐਗਜ਼ਿਸਟੈਂਸ 'ਚ ਆਈ ਹੋਈ ਤੇ ਉਹ ਬਹੁਤ ਹੀ ਸੈਕੂਲਰ ਮਤਲਬ ਕਿ ਪਾਰਟੀ ਸੀ। ਤੇ ਉਹਨਾਂ ਦਾ ਮੂਲ ਜਿਹੜਾ ਸੀ ਉਹ ਇਹ ਸੀ ਕਿ ਜਿਹੜਾ ਸਾਮਰਾਜਵਾਦ ਹੈ ਉਹਨੂੰ ਜੜ ਤੋਂ ਉਖਾੜਿਆ ਜਾਏ। ਇਹ ਬਿਮਾਰੀ ਹੈ ਕਿ ਜਿਹੜੇ ਕਲੋਨੀਸਟ ਹੈ ਇਹ ਜਾਣੇ ਚਾਹੀਦੇ ਤਾਂ ਲੋਕਾਂ ਦਾ ਕਲਿਆਣ ਹੋ ਸਕਦਾ। ਹਾਲਾਂਕਿ ਉਹਨਾਂ ਦੇ ਵਿੱਚ ਭਜਨ ਕੀਰਤਨ ਕਰਨ ਵਾਲੇ ਵੀ ਬੜੇ ਮਤਲਬ ਕਿ ਮੈਂਬਰ ਹੈਗੇ ਸੀ, ਲੇਕਿਨ ਉਹਨਾਂ ਦਾ ਪੱਕਾ ਵਿਸ਼ਵਾਸ ਜਿਹੜੀ ਆਪਣੀ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਹੈ ਕਿ ਮਾਨਸ ਕੀ ਜਾਤ ਸਭਾ ਏਕ ਹੀ ਪਹਿਚਾਨ, ਉਹਦੇ ਵਿੱਚ ਉਹਨਾਂ ਦਾ ਦ੍ਰਿੜ ਵਿਸ਼ਵਾਸ ਸੀ। ਤੇ ਨਾਲੋਂ ਨਾਲ ਭਗਤ ਸਿੰਘ ਤੇ 1917 ਦਾ ਜਿਹੜਾ ਅਕਤੂਬਰ ਰੈਵੋਲੂਸ਼ਨ ਹੈ ਉਸ ਦਾ ਬਹੁਤ ਅਸਰ ਹੋਇਆ। ਉਹਦੀ ਵਜ੍ਹਾ ਨਾਲ ਹੀ ਉਹਨੇ ਸੋਸ਼ਲਿਜ਼ਮ ਦਾ ਅਧਿਐਨ ਕੀਤਾ। ਦੁਨੀਆ ਭਰ ਦੇ ਜਿੰਨੇ ਵੀ ਵਿਚਾਰਕ ਮਾਰਕਸ ਔਰ ਲੈਨਿਨ ਨੂੰ ਛੱਡ ਕੇ ਜਿੰਨੇ ਵੀ ਕੋਈ ਵਿਚਾਰਕ ਸੂਝਵਾਨ ਸੀ ਉਹਨਾਂ ਦਾ ਅਧਿਐਨ ਕੀਤਾ ਬੜਾ ਅੱਛੀ ਤਰ੍ਹਾਂ, ਔਰ ਕਰਦੇ ਕਰਦੇ ਉਹ ਇੱਕ ਬਹੁਤ ਹੀ ਸੁਚੱਜਾ ਤੇ ਸਮਝਦਾਰ ਸਮਾਜਵਾਦੀ ਬਣ ਗਿਆ। ਤੇ ਦੋਸਤੋ ਇਹੀ ਜਿਹੜਾ ਪੀਰੀਅਡ ਹੈ ਆਪਣਾ 1925 ਤੋਂ ਲੈ ਕੇ 29 ਤੱਕ ਦਾ ਖਾਸ ਕਰ, ਇਸ ਪੀਰੀਅਡ ਦੇ ਵਿੱਚ ਇੱਕ ਤੇ RSS ਪੈਦਾ ਹੋ ਗਈ 1925 ਦੇ ਵਿੱਚ। 1923 ਦੇ ਵਿੱਚ ਜਿਹੜਾ ਵੀਰ ਸਾਵਰਕਰ ਸੀ ਉਹਨੇ ਇੱਕ ਪੈਂਫਲੇਟ ਲਿਖੀ ਸੀ ਹਿੰਦੂਤਵ, ਉਹਦੀ ਆਧਾਰ ਤੇ ਹੀ RSS ਬਣਿਆ। ਉਸ ਤੋਂ ਪਹਿਲਾਂ 1906 ਦੇ ਵਿੱਚ ਮੁਸਲਿਮ ਲੀਗ ਐਗਜ਼ਿਸਟੈਂਸ 'ਚ ਆਈ ਹੋਈ ਸੀ। ਤੇ ਸਾਮਰਾਜਵਾਦ ਦਾ ਤਾਂ ਇਹੀ ਢੰਗ ਹੁੰਦਾ ਕਿ ਵੀ ਇੱਥੇ ਜੇ ਆਪਣਾ ਬੈਠਣਾ ਆਰਾਮ ਨਾਲ ਤਾਂ ਇਹਨਾਂ ਨੂੰ ਲੜਾਓ ਪੜਾਓ। ਉਹਨਾਂ 4 ਸਾਲ ਦੇ ਦੌਰਾਨ ਕੇ ਇਤਿਹਾਸ 'ਚ ਅੰਕਿਤ ਹੈ 127 ਕੌਮਨਲ ਦੰਗੇ ਹੋਏ। ਇਸ ਤੋਂ ਵੀ ਭਗਤ ਸਿੰਘ ਬਹੁਤ ਪ੍ਰਭਾਵਿਤ ਹੋਇਆ ਤੇ ਉਹਨੇ ਫਿਰ ਇੱਕ ਉਹਦਾ ਬੜਾ ਮਸ਼ਹੂਰ ਲੇਖ ਸੀ ਕਿ ਵੀ ਇਹਨਾਂ ਦੰਗਿਆਂ ਨੂੰ ਕਿਵੇਂ ਬੰਦ ਕੀਤਾ ਜਾ ਸਕਦਾ ਹੈ। ਅੱਜ ਦੇ ਦੰਗਿਆਂ ਦਾ ਤਾਂ ਰੰਗ ਹੀ ਹੋਰ ਹੈ ਤੇ ਸਾਨੂੰ ਭਗਤ ਸਿੰਘ ਦੀ ਇਸ ਕਰਕੇ ਵੀ ਅਧਿਐਨ ਕਰਨਾ ਚਾਹੀਦਾ ਉਹਦੇ ਲਿਖਤਾਂ ਦਾ, ਤਾਂ ਕਿ ਅਸੀਂ ਉਸ ਤੋਂ ਇਸ ਬਾਰੇ ਕੁਝ ਸੇਧ ਲੈ ਸਕੀਏ। ਉਹਨੇ ਫਿਰ ਜਿਵੇਂ ਛੂਆ-ਛੂਤ ਸੀ ਤੇ ਉਹਦੇ ਉੱਤੇ ਵੀ ਉਹਨੇ ਲਿਖਿਆ ਕਿ ਵੀ ਛੂਆ-ਛੂਤ ਨੂੰ ਕਿਵੇਂ ਦੂਰ ਕੀਤਾ ਜਾ ਸਕੇ। ਹਾਂਜੀ। ਤੇ ਲੇਕਿਨ ਜਿੱਥੇ ਤੱਕ ਰੱਬ ਦਾ ਸਵਾਲ ਹੈ, ਰੱਬ ਦੇ ਸਵਾਲ ਤੇ ਹਮੇਸ਼ਾ ਹੀ ਭਗਤ ਸਿੰਘ ਕਿੰਤੂ ਪਰੰਤੂ ਵਾਲੇ ਦਾਇਰੇ 'ਚ ਰਿਹਾ ਤੇ ਉਹਦਾ ਕੋਈ ਐਸਾ ਬਲਾਈਂਡ ਫੇਥ ਨਹੀਂ ਸੀ ਉਹਦੇ ਵਿੱਚ। ਉਹਦਾ ਬੜਾ ਮਸ਼ਹੂਰ ਲੇਖ ਹੈ ਵਾਈ ਆਈ ਐਮ ਐਨ ਐਥਿਸਟ, ਮੈਂ ਨਾਸਤਿਕ ਕਿਉਂ ਹੈ। ਉਹ ਲੇਖ ਨੂੰ ਲੈ ਕੇ ਹੀ ਭਗਤ ਸਿੰਘ ਨੂੰ ਫਾਂਸੀ ਲੱਗੀ 1931 'ਚ। 1934 ਦੇ ਵਿੱਚ ਸਭ ਤੋਂ ਪਹਿਲੀ ਕਿਤਾਬ ਨਾਰਥ ਇੰਡੀਆ 'ਚ ਨਹੀਂ ਲਿਖੀ ਗਈ ਭਗਤ ਸਿੰਘ ਦੇ ਉੱਤੇ, ਤਮਿਲ 'ਚ ਲਿਖੀ ਗਈ, ਤਮਿਲ ਦੇ ਇੱਕ ਲੇਖਕ ਨੇ ਲਿਖੀ 1934 ਦੇ ਵਿੱਚ। ਉਸ ਤੋਂ ਬਾਅਦ ਤਾਂ ਵੀ ਸਾਡੀ ਸਰਕਾਰਾਂ ਆ ਗਈਆਂ, ਉਹਨਾਂ ਨੇ ਤਾਂ ਭਗਤ ਸਿੰਘ ਯਾਦ ਨਹੀਂ ਕਰਿਆ। ਤੇ JNU ਦਿੱਲੀ ਦੇ ਪ੍ਰੋਫੈਸਰ ਸੀ, ਪ੍ਰੋਫੈਸਰ ਉਹਦਾ ਨਾਮ ਭੁੱਲ ਗਿਆ, ਹਿਸਟਰੀ ਦੇ ਸੀ, ਵਿਪਨ ਚੰਦਰ ਪਾਲ। ਉਹਨਾਂ ਨੇ ਪਹਿਲੀ ਉਹਨਾਂ ਦੀ ਕਿਤਾਬ ਲਿਖੀ 1973 ਦੇ ਵਿੱਚ। ਆ ਜਿਹੜਾ ਸੀ ਆਪਣੇ ਵਾਈ ਆਈ ਐਮ ਐਨ ਐਥਿਸਟ, ਇਹਦੀ ਉਹਨਾਂ ਨੇ 40 ਪੇਜ ਦੀ ਬੜੀ ਸ਼ਾਨਦਾਰ ਭੂਮਿਕਾ ਲਿਖੀ, ਜਿਹਦੇ ਵਿੱਚ ਉਹਨੇ ਭਗਤ ਸਿੰਘ ਨੂੰ ਐਨਾਲਾਈਜ਼ ਕਰਿਆ, ਉਹਦੀ ਸੋਚ ਵਿਚਾਰ। ਤੇ ਉਸ ਤੋਂ ਬਾਅਦ ਕਈ ਕਿਤਾਬਾਂ ਆਉਂਦੀਆਂ ਰਹੀਆਂ ਭਗਤ ਸਿੰਘ ਤੇ, ਲੇਕਿਨ ਭਗਤ ਸਿੰਘ ਨੂੰ ਫਿਰ ਲੋਕਾਂ ਨੇ ਭੁਲਾਤਾ ਕਿਉਂਕਿ ਪੂੰਜੀਵਾਦ ਹੋਰ ਤੇਜ਼ ਹੁੰਦਾ ਗਿਆ ਪਹਿਲਾਂ ਤੋਂ ਵੀ ਜ਼ਿਆਦਾ। ਸਾਡੇ ਆਪਣੇ ਜਿਹੜੇ ਅੰਗਰੇਜ਼ ਸੀ, ਕਾਲੇ ਅੰਗਰੇਜ਼, ਉਹਨਾਂ ਨੇ ਉਹਨਾਂ ਦਾ ਵੀ ਮਤਲਬ ਕਿ ਉਹਨਾਂ ਤੋਂ ਵੀ ਅੱਗੇ ਲੱਗੇ। ਤੇ ਦੋਸਤੋ ਇਹ ਮੈਂ ਭੂਮਿਕਾ ਤਾਂ ਰੱਖੀ ਹੈ ਕਿ ਅਸੀਂ ਅੱਜ ਦੇ ਵਕਤ, ਅੱਜ ਦੇ ਵਰਤਮਾਨ ਨੂੰ ਦੇਖਣਾ ਚਾਹੁੰਦੇ ਕਿ ਵੀ ਭਗਤ ਸਿੰਘ ਦੀ ਇਹ ਸਾਰੀ ਜਿਹੜੀ ਸੋਚ ਹੈ ਇਹਦੇ ਜ਼ਰੀਏ ਅਸੀਂ ਅੱਜ ਦੇ ਵਕਤ ਨੂੰ ਕਿਵੇਂ ਟੈਕਲ ਕਰੀਏ। ਅੱਜ ਜਿਵੇਂ ਅਸੀਂ ਦੇਖ ਰਹੇ ਹਾਂ ਕਿ 1914 ਤੋਂ ਬਾਅਦ ਹੀ ਜਦ ਦੀ BJP ਸਰਕਾਰ ਆਈ ਹੈ ਇੰਡੀਆ 'ਚ, ਉਹਨਾਂ ਦਾ ਇੱਕੋ ਇੱਕ ਨਿਸ਼ਾਨਾ ਹੈ ਕਿ ਸਾਰੇ ਹਿੰਦੁਸਤਾਨ ਨੂੰ ਹਿੰਦੂ ਕਿਵੇਂ ਬਣਾਇਆ ਜਾ ਸਕੇ, ਜਿਹਨੂੰ ਉਹ ਕਹਿੰਦੇ ਹਿੰਦੂ ਰਾਸ਼ਟਰ ਹਿੰਦੂਤਵ, ਬਲਕਿ ਹਿੰਦੂ ਮਜ਼ਹਬ ਦੀ ਪੋਲੀਟੀਕਲਾਈਜੇਸ਼ਨ। ਲੇਕਿਨ ਮੈਨੂੰ ਕਈ ਵਾਰ ਉਹ 'ਚੋਂ ਇੱਕ ਅੱਛੀ ਚੀਜ਼ ਇਹ ਦਿਖਾਈ ਦਿੰਦੀ ਹੈ ਕਿ ਹਿੰਦੂਆਂ ਦੀ ਪਾਪੂਲੇਸ਼ਨ ਸੈਂਸਸ ਦੇ ਮੁਤਾਬਿਕ ਇਸ ਵਕਤ 80% ਹੈ, ਲੇਕਿਨ ਮੋਦੀ 1914 'ਚ 29% ਵੋਟ ਨਾਲ ਜਿੱਤਿਆ ਤੇ ਹੁਣ 2019 'ਚ ਉਹ ਜਿੱਤਿਆ 31% ਨਾਲ।
ਘੱਟ ਤੋਂ ਘੱਟ 50-55% ਲੋਕ ਤਾਂ ਹਲੇ ਬਚੇ ਹੋਏ ਹੈ। ਇਹੀ ਅੱਛੀ ਗੱਲ ਹੈ। ਤੁਸੀਂ ਦੇਖੋ ਹੁਣ ਮਹੀਨਾ ਸੀ ਆਹ ਦੇਵੀ ਦੇਵਤੇ ਦਾ ਕੀ ਇਹ ਮਨਾਉਂਦੇ ਨੇ, ਕੰਜਕਾਂ ਮਨਾਉਂਦੇ ਆ 8-9-10 ਦਿਨ, ਤੇ ਉਧਰ ਉਹ ਮੁਸਲਮਾਨਾਂ ਦਾ ਪਵਿੱਤਰ ਮਹੀਨਾ ਰਮਜ਼ਾਨ ਮਨਾਇਆ ਜਾ ਰਿਹਾ ਸੀ। ਤਾਂ ਹੁਣ ਇੱਕ ਮਹੀਨੇ ਤੋਂ ਉੱਥੇ ਇੰਨੀ ਗੜਬੜ ਮਚੀ ਹੋਈ ਹੈ। ਇੱਕ ਜਗ੍ਹਾ ਹੈਗੀ ਭਵਾਨੀਪੁਰ ਯੂਪੀ ਦੇ ਵਿੱਚ, ਉਹਨੇ 3-4 ਦਿਨ ਹੋਏ ਆ। ਜਿਹੜੀ ਇੱਕ ਫਿਲਮ ਆਈ ਹੈ ਜਿਹਦਾ ਤੁਸੀਂ ਟੀਵੀ ਤੇ ਦੇਖਦੇ ਹੁੰਦੇ ਆ, ਕਸ਼ਮੀਰ ਫਾਈਲਸ, ਉਹਨੂੰ ਦੇਖਣ ਤੋਂ ਬਾਅਦ ਉੱਥੇ ਦੇ ਹਿੰਦੂ ਜਿਹੜਾ ਤਬਕਾ ਸੀ ਉਹਨੇ 4-5 ਪਿੰਡ ਖਾਲੀ ਉਹ ਕਰਾਤੇ, ਮੁਸਲਮਾਨ ਨੂੰ ਭਜਾਤੇ ਉੱਥੋਂ। ਹਾਂਜੀ। ਤੇ ਦੂਸਰਾ ਆਪਾਂ ਦੇਖ ਰਹੇ ਹਾਂ ਕਿ ਅੱਗੇ ਕਦੀ ਆਪਾਂ ਦੇਖਿਆ ਸੀ ਵੀ ਕੋਈ ਤਿਉਹਾਰ ਆਇਆ ਤੇ ਲੋਕ ਜਿਹੜੇ ਹੈ ਵੀ ਆਪਣੇ ਇੱਥੇ ਮਾਈਕ ਲਟਕਾ ਕੇ ਗਲੀਆਂ ਦੇ ਵਿੱਚ ਆਪਣਾ ਹਨੂਮਾਨ ਚਾਲੀਸਾ ਪੜ੍ਹ ਰਹੇ ਹਾਂਜੀ। ਸੋ ਉਹਦੇ ਨਾਲ ਦੰਗੇ ਹੋ ਰਹੇ ਹੈ, ਲੇਕਿਨ ਪੁਲਿਸ ਆ ਸਾਰੀ ਏਜੰਸੀਆਂ ਸਰਕਾਰ ਦੀ ਸਰਕਾਰੀ ਹੈ, ਉਹਨਾਂ ਦੇ ਨਾਲ ਹੈਗੀ ਤੇ ਉਹਨਾਂ ਤੋਂ ਕੋਈ ਵੀ ਹੈਲਪ ਨਹੀਂ ਮਿਲਦੀ ਜੀ। ਤੇ ਇਸ ਤਰ੍ਹਾਂ ਇੰਨਾ ਕਮਿਊਨਲਾਈਜੇਸ਼ਨ ਹੋਇਆ ਹੈ ਕਿ ਵੀ ਹੱਦ ਤੱਕ ਪਹੁੰਚ ਗਿਆ। ਦੂਸਰੇ ਪਾਸੇ ਹੁਣ ਭਗਤ ਸਿੰਘ ਦੀ ਗੱਲ ਤਾਂ ਇਹਨਾਂ ਨੇ ਕੀ ਸੁਣਨੀ ਹੈ, ਤੇ ਲੇਕਿਨ ਜੇ ਕਿਸੇ ਵੀ ਪੋਲੀਟੀਕਲ ਪਾਰਟੀ ਨੂੰ ਭਗਤ ਸਿੰਘ ਦਾ ਚਿਹਰਾ ਮੋਹਰਾ, ਕਿਉਂਕਿ 2007 ਚ ਜਦੋਂ 100ਵਾਂ ਸਾਲ ਮਨਾਇਆ ਗਿਆ, ਉਸ ਵਕਤ ਬਹੁਤ ਫਿਲਮਾਂ ਬਣੀਆਂ, ਕਿਤਾਬਾਂ ਲਿਖੀਆਂ ਗਈਆਂ, ਤੇ 2008 ਦੇ ਵਿੱਚ ਸਰਕਾਰ ਨੇ ਦੇਖਿਆ ਵੀ ਹੁਣ ਇਹਦਾ ਬਹੁਤ ਪਾਪੂਲਰ ਫੇਸ ਹੈ, ਤੇ ਪਾਰਲੀਮੈਂਟ ਦਾ ਜਿਹੜਾ ਸੈਂਟਰਲ ਹਾਲ ਹੈ ਉੱਥੇ ਦੇਸ਼ ਦੇ ਜਿਹੜੇ ਦੇਸ਼ ਭਗਤ ਹੋਏ ਆ 24-25 ਉਹਨਾਂ ਦੇ ਆਦਮਕਦ ਚਿੱਤਰ ਲੱਗੇ। ਉੱਥੇ ਉਹਨਾਂ ਨੇ 2003 ਦੇ ਵਿੱਚ ਜਦੋਂ ਬੀਜੇਪੀ ਦੀ ਸਰਕਾਰ ਆਈ, ਵੀਰ ਸਾਵਰਕਰ ਜਿਹੜਾ ਸੀ ਉਹਨੂੰ ਵੀ ਕਾਲੇ ਪਾਣੀ ਦੀ ਸਜ਼ਾ ਹੋਈ ਸੀ, ਉੱਥੇ ਉਹ ਤੋਂ ਬਰਦਾਸ਼ਤ ਨਹੀਂ ਹੋਈ। 5 ਵਾਰ ਉਹਨੇ ਲਿਖ ਕੇ ਮਾਫੀ ਮੰਗੀ, ਜਿਹੜਾ ਕਿ ਇਸ ਵਕਤ ਕਿਤਾਬਾਂ 'ਚ ਛਪਿਆ ਹੋਇਆ। ਉਹਦਾ ਆਦਮਕਦ ਚਿੱਤਰ ਜਿਹੜਾ ਹੈ ਉਹ ਸੈਂਟਰਲ ਮਤਲਬ ਕਿ ਪਾਰਲੀਮੈਂਟ ਦੇ ਸੈਂਟਰਲ ਹਾਲ 'ਚ ਲਗਾਤਾ ਗਿਆ। ਲੇਕਿਨ ਜਦੋਂ ਭਗਤ ਸਿੰਘ ਦੀ ਵਾਰੀ ਆਈ ਵੀ ਹੁਣ 2008 ਸੀ ਇਹਦਾ ਵੀ ਕੁਝ ਕਰੀਏ, ਉਹਨੂੰ ਪਾਰਲੀਮੈਂਟ ਦੇ ਅਹਾਤੇ 'ਚ ਬੁੱਤ ਲਗਾਤਾ ਉਹਦਾ ਬਾਹਰ ਵੀ ਤੁਸੀਂ ਇੱਥੇ ਆਪਣੀ ਸੇਵਾ ਕਰੋ ਦੇਸ਼ ਦੀ। ਆਪ ਅੰਦਰ ਬੈਠੇ ਆ 25 ਬੰਦੇ, 25 ਚਿੱਤਰ ਉੱਥੇ ਲੱਗੇ ਹੋਏ ਹੈ ਜੀ। ਤੇ ਇਸ ਕਿਸਮ ਦਾ ਵੀ, ਕਿਉਂਕਿ ਉਹਨਾਂ ਨੂੰ ਭਗਤ ਸਿੰਘ ਦੀ ਸੋਚ ਪਸੰਦ ਨਹੀਂ ਹੈ, ਉਹਨਾਂ ਨੂੰ ਭਗਤ ਸਿੰਘ ਉਹ ਪਸੰਦ ਹੈ ਜਿਹਦੇ ਹੱਥ 'ਚ ਪਿਸਟਲ ਹੈ। ਭਗਤ ਸਿੰਘ ਅਗਰ ਅੱਜ ਖੜਾ ਹੈ, ਭਗਤ ਸਿੰਘ ਅਗਰ ਸ਼ਹੀਦ ਤੋਂ ਸ਼ਹੀਦ ਆਜ਼ਮ ਹੋਇਆ ਆਪਣੀ ਸੋਚ ਦੀ ਵਜ੍ਹਾ ਨਾਲ ਹੋਇਆ। ਫਿਰ ਤੁਸੀਂ ਦੇਖੋ ਹੁਣੇ ਸਾਡੀ ਪੰਜਾਬ ਦੀ ਨਵੀਂ ਸਰਕਾਰ ਆਈ ਹੈ ਪਹਿਲੀ ਵਾਰ, ਇਹ ਵੀ ਅੱਛਾ ਲੱਗਿਆ ਵੀ ਚਲੋ ਉਹਨਾਂ ਨੇ ਮੁੱਖ ਮੰਤਰੀ ਨੇ ਸ਼ਬਦ ਲੱਤੀ ਇਨਕਲਾਬ ਜ਼ਿੰਦਾਬਾਦ ਦਾ ਨਾਰਾ ਲਾਇਆ। ਪਰ ਮੈਨੂੰ ਲੱਗਦਾ ਉਹਨਾਂ ਨੇ ਜੋ ਭਗਤ ਸਿੰਘ ਨੇ ਇਨਕਲਾਬ ਦੀ ਗੱਲ ਕੀਤੀ ਸੀ, ਇਨਕਲਾਬ ਦਾ ਉਹਨੇ ਅਰਥ ਇਹ ਕਿ ਉਹਨੇ ਇੱਕ ਲੈਟਰ ਸੀ, ਲੈਟਰ ਟੂ ਦੀ ਯੂਥ, ਉਹਦੇ ਵਿੱਚ ਉਹਨੇ ਦੱਸਿਆ ਸੀ ਕਿ ਮੈਂ ਰੈਵੋਲੂਸ਼ਨ ਤੋਂ ਮੇਰਾ ਕੀ ਮਤਲਬ ਆ। ਉਹਨੇ ਕਿਹਾ ਕਿ ਜਿੱਦਾਂ ਵੀ ਇਹ ਆਪਣਾ ਪੂੰਜੀਵਾਦੀ ਸਿਸਟਮ ਹੈ ਇਹਨੂੰ ਜੜ ਤੋਂ ਉਖਾੜ ਕੇ ਇਹਦੀ ਜਗ੍ਹਾ ਸਮਾਜਵਾਦੀ ਸਿਸਟਮ ਲਾਗੂ ਕੀਤਾ ਜਾਏ ਤਾਂ ਕਿ ਵਰਕਿੰਗ ਕਲਾਸ ਨੂੰ ਸਾਥ ਉਹਨਾਂ ਦਾ ਬਣਿਆ ਰਹੇ। ਲੇਕਿਨ ਨਾਰਾ ਤਾਂ ਉੱਥੇ ਲੱਗ ਗਿਆ। ਉਸ ਤੋਂ ਬਾਅਦ 8-10 ਦਿਨ ਬਾਅਦ ਸਾਰੀ ਕੈਬਨਿਟ ਨੇ ਓਥ ਲੈਣੀ ਸੀ ਆਪਣੇ ਗਵਰਨਰ ਹਾਊਸ 'ਚ। ਉੱਥੇ ਘੰਟਾ ਜਾਂ ਅੱਧੇ ਘੰਟੇ ਦਾ ਜੋ ਵੀ ਪ੍ਰੋਗਰਾਮ ਹੁੰਦਾ, ਉੱਥੇ ਉਹਨਾਂ ਨੇ ਬਿਲਕੁਲ ਨਾਰੇ ਦੀ ਗੱਲ ਨਹੀਂ ਕੀਤੀ, ਕਿਉਂਕਿ ਉਹ ਸਰਕਾਰੀ ਜਗ੍ਹਾ ਹੈ, ਸਰਕਾਰ ਉਹਨੂੰ ਅਲਾਉਡ ਨਹੀਂ ਹੈ। ਹੁਣ ਇਹ ਮੰਤਰੀ ਵੀ, ਮੁੱਖ ਮੰਤਰੀ ਵੀ ਇਹ ਹੁਣ ਸਰਕਾਰ ਦੇ ਹਿੱਸਾ ਹੋ ਗਏ, ਉਹਨਾਂ ਨੇ ਭਗਤ ਸਿੰਘ ਦੀ ਸੋਚ ਦੇ ਬਾਰੇ ਕੋਈ ਗੱਲ ਹੀ ਨਹੀਂ ਕੀਤੀ। ਇਹੀ ਹੁੰਦਾ ਆ ਰਿਹਾ ਸੋਚ ਦੇ ਬਾਰੇ ਸ਼ੁਰੂ ਤੋਂ ਲੈ ਕੇ ਹੁਣ ਤੱਕ। ਦੂਸਰੇ ਦੇਖੋ ਜੀ, ਹਲੇ ਫਰਵਰੀ 'ਚ ਇਲੈਕਸ਼ਨ ਹੋਇਆ ਯੂਪੀ ਦੇ ਵਿੱਚ, ਉਹਦਾ ਚੀਫ ਮਿਨਿਸਟਰ ਪਹਿਲੇ ਦਿਨ ਹੀ ਆਪਣੀ ਸਪੀਚ ਕਹਿ ਗਿਆ, ਨਾਲ ਪ੍ਰਧਾਨ ਮੰਤਰੀ ਬੈਠੇ ਸਟੇਜ ਤੇ, कहना इस बार लड़ाई जो है वो 80 और 20% की है, बल्कि 80% हिंदुस्तान हिंदू है तो 20% मुसलमान है। बल्कि इन्नी नीच हरकत कि भाई रिलीजियस पोलराइजेशन की कमाल करती उसने कह के एक 22-23 करोड़ आबादी दी प्रदेश का चीफ मिनिस्टर कह रहा है कि इस बार मुकाबला 20 और 30 का है। और इसको अभी थोड़ा क्या एग्जाम्पल चाहिए ये कि कितने बड़े कॉमनल है और कितना बड़ा देश का नुकसान कर रहे हैं। तो इस तरह दोस्तों सिर्फ नारा लाने नाल कोई गल नहीं बननी। ये जी फ्री की सियासत है जिन्होंने अंग्रेजी च आप इंक्रीमेंटल पॉलिटिक्स या फ्री बीज भी कहते हैं, ये इकोनॉमी का डिवेलपमेंट नहीं होनी, इकोनॉमी का विकास नहीं होना।
ਇਨਫਰਾਸਟ੍ਰਕਚਰ ਵਾਸਤੇ ਕੁਝ ਨਹੀਂ ਬਚਣਾ, ਇਨੋਵੇਸ਼ਨ ਜਾਂ ਰਿਸਰਚ ਦਾ ਕੰਮ ਨਹੀਂ ਹੋ ਸਕਣਾ ਹੈ ਜੀ। ਤੇ ਤੁਸੀਂ ਆ ਜਿਹੜੀ ਫ੍ਰੀ ਬੀ ਵਾਲੀ ਸਿਆਸਤ ਹੈ, ਆਪਾਂ ਮੈਂ ਇੱਕ ਜਗ੍ਹਾ ਐਗਜ਼ਾਮਪਲ ਪੜ੍ਹੀ ਸੀ ਕਿ ਕਿਸੇ ਨੇ ਲਿਖਿਆ ਹੈ ਕਿ ਭਈ ਜੇ ਤੁਸੀਂ ਕਿਸੇ ਭੁੱਖੇ ਬੰਦੇ ਨੂੰ ਇੱਕ ਮੱਛਲੀ ਦੇ ਦਿੰਦੇ ਹੋ ਤਾਂ ਇੱਕ ਦਿਨ ਨਿਕਲ ਜੂਗਾ, ਪਰ ਜੇ ਤੁਸੀਂ ਉਹਨੂੰ ਮੱਛਲੀ ਫੜਨ ਦਾ ਟੈਕਨੀਕ ਦੱਸ ਦਿਓਗੇ, ਕਲਾ ਸਮਝਾ ਦਿਓਗੇ, ਉਹਦੀ ਸਾਰੀ ਉਮਰ ਨਿਕਲ ਜੂਗੀ। ਇਸ ਕਰਕੇ ਇਹ ਜਿਹੜੀ ਫ੍ਰੀ ਦੀ ਸਿਆਸਤ ਹੈ, ਇਹਦੇ ਨਾਲ ਵੋਟਾਂ ਤਾਂ ਆਉਂਦੀਆਂ, ਲੇਕਿਨ ਇਨ ਦਾ ਲੌਂਗ ਰਨ ਲੋਕਾਂ ਦਾ ਕੁਝ ਨਹੀਂ ਬਣਨਾ, ਲੋਕਾਂ ਦੇ ਉੱਥੇ ਦੇ ਉੱਥੇ ਹੀ ਖੜੇ ਰਹਿਣਾ। ਔਰ ਤੁਸੀਂ ਜਿਹੜੇ ਬਾਰ-ਬਾਰ ਕਹਿੰਦੇ ਕਿ ਦਿੱਲੀ ਦਾ ਮਾਡਲ, ਦਿੱਲੀ ਦਾ ਮਾਡਲ, ਦਿੱਲੀ 'ਚ 97% ਜਿਹੜੀ ਪਬਲਿਕ ਹੈ ਉਹ ਸ਼ਹਿਰੀ ਹੈ, ਜਦਕਿ ਪੰਜਾਬ 'ਚ ਜਿਹੜੀ ਪਿੰਡਾਂ 'ਚ ਰਹਿਣ ਵਾਲੇ ਲੋਕ ਹੈ ਉਹਨਾਂ ਦੀ ਜਿਹੜੀ ਪਰਸੈਂਟੇਜ 63-64 ਹੈ। ਪੰਜਾਬ ਦੇ ਆਪਣੇ ਅਲੱਗ ਇਸ਼ੂ ਹੈਗੇ, ਉਹ ਮਾਡਲ ਇੱਥੇ ਲਾਗੂ ਨਹੀਂ ਹੋ ਸਕਦਾ, ਉਹ ਪੋਸੀਬਲ ਨਹੀਂ ਹੈ। ਤੇ ਇਸ ਕਰਕੇ ਭਗਤ ਸਿੰਘ ਦੀ ਜਿਹੜੀ ਸੋਚ ਹੈ, ਅਗਾਂਹਵਧੂ ਸੋਚ ਹੈ, ਜਿਹਦੇ ਵਿੱਚ ਵਰਕਿੰਗ ਕਲਾਸ ਨੂੰ ਹਿੱਸੇਦਾਰੀ ਮਿਲੇ, ਉਹਦੀ ਬਹੁਤ ਬੜੀ ਜ਼ਰੂਰਤ ਹੈ। ਲੇਕਿਨ ਮੈਨੂੰ ਇਹ ਨਹੀਂ ਹੈ ਕਿ ਵੀ ਮੈਂ ਜਿਹੜੀਆਂ ਤੁਹਾਨੂੰ ਗੱਲਾਂ ਦੱਸੀਆਂ ਵੀ ਉਮੀਦ ਕੋਈ ਨਹੀਂ ਹੈ, ਉਮੀਦ ਹੈਗੀ। ਜਿਵੇਂ ਸ਼ਾਹੀਨ ਬਾਗ ਦਾ ਹੋਇਆ, ਜਿਵੇਂ ਇਹਨਾਂ ਨੇ ਕਿਸਾਨਾਂ ਦੇ ਮੂਵਮੈਂਟ ਦੀ ਗੱਲ ਕੀਤੀ, ਲੋਕ ਖੜੇ ਹੋਏ ਨਾ। ਇਸੇ ਤਰ੍ਹਾਂ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਦਾ ਸੈਕੰਡ ਵਰਲਡ ਵਾਰ ਦੀ, ਫਿਰ ਮੈਂ ਆਪਣੀ ਗੱਲ ਖਤਮ ਕਰਾਂਗਾ। ਸੈਕੰਡ ਵਰਲਡ ਵਾਰ 'ਚ ਇੱਕ ਸਟੇਜ ਇਹ ਆਈ ਕਿ ਜਰਮਨ ਫੌਜਾਂ ਨੇ ਪੂਰਾ ਲੈਨਿਨਗ੍ਰਾਡ ਚਾਰੋਂ ਪਾਸੋਂ ਘੇਰ ਲਿਆ। ਉਸ ਵਕਤ ਜਿਸ ਤਰ੍ਹਾਂ ਹੁਣ ਮੋਦੀ ਹੈ, ਉਹ ਜਿਹੀ ਹਿਟਲਰ ਸੀ, ਮੋਦੀ ਹਿਟਲਰ ਦਾ ਹੀ ਮਤਲਬ ਕਿ ਉਹ ਲੱਤਾ ਸਾਰਾ ਕੁਝ ਗੁੜਤੀ। ਉਹਨੂੰ ਬੜਾ ਘਮੰਡ ਸੀ ਆਪਣੇ ਤੇ। ਉਹਨੇ ਕਿਹਾ देखो भाई 4 दिन के बाद हम जो पार्टी है लेनिनग्राड में जाके करेंगे। लेकिन रूसी लोगों ने ऐसा अपना मतलब कि इकट्ठे होके मैन टू मैन फाइट दी कि 24 घंटे के अंदर जर्मन फौजा उत्थों चले गई। और फिर हिटलर को कोई रास्ता नहीं सी, उन्हें तीसरे दिन आत्महत्या कर ली, सुसाइड कर लिया। तो ये लोग भी सुसाइड कर सकते हैं अगर तुसी भगत सिंह वर्गे शूरवीर की सोच को लेके अगे बढ़ोगे, लोगों को इकट्ठे करोगे तो अपना हिम्मत के नाल उन्हां दा मुकाबला करोगे। क्योंकि वो इस वक्त अपनी पोलीटिकल पावर भी उन्होंने कोल है, गिणती भी उन्होंने ज़्यादा है, तो सारी दुनिया च भी वैसे टू दी राइट जी पॉलिटिक्स है उधर भी जा रही है। और पॉलिटिक्स की जी रीढ़ सोच विचार या विचारधारा होती है वो तो हम खास देखने को नहीं मिलती, उसका तो कोई एग्जिस्टेंस ही खत्म होती जा रही। सो भगत सिंह एक ऐसा इमेज है जिहदे जरिए असी अपना वर्तमान जिहड़ा है सुधारन की कोशिश कर सकते हैं। मैं ये जो सोच रहा सी गलबात करने दी, फिर मैं कुछ कविता की पंक्तियां लिखिया, जे सैकटरी साहब अलाउ कर दे मैं पढ़ देना, 2 मिनट चाहिए, मैं टाइम ज़्यादा ले रहा। बस ये है क्योंकि ये सुपने ही दिखाने हैं अपनी मोदी जी। कहना वो जो सुपने दिखाते हैं, हेडिंग ये, वो जो चूल्हे से रोटियां और खेतों से फसलें चुराते हैं, वो जो चूल्हे से रोटियां और खेतों से फसलें चुराते हैं, नित नेम दूसरों को अच्छे दिनों के सुपने दिखाते हैं, नित नेम दूसरों को अच्छे दिनों के सुपने दिखाते हैं, महज आंकड़ों का शरबत पिलाते हैं। वो जो कभी चौकीदार, मोदी जी कहने में चौकीदार है, वो जो कभी चौकीदार तो कभी ऋषि मुनि दिखने का भ्रम रचाते हैं, दाढ़ी को बुला लेना, वो जो कभी चौकीदार तो कभी ऋषि मुनि दिखने का भ्रम रचाते हैं, गाहे बगाहे गुजरात, अयोध्या या फिर दिल्ली में लहू की नदियां बहाते हैं। गाहे बगाहे गुजरात, अयोध्या या फिर दिल्ली में लहू की नदियां बहाते हैं, इंसानी रिश्ते तार तार कर जाते हैं। वो नहीं जानते खेत खलिहानों में अब बारूद उगने लगा है। वो नहीं जानते खेत खलिहानों में अब बारूद उगने लगा है। खड़कल कला की धरती से इनकलाब फिर से जिंदाबाद होने लगा है। खड़कल कला की धरती से इनकलाब फिर से जिंदाबाद होने लगा है और भूखे पेट आदमी का अब सब्र टूटने लगा है। और भूखे पेट आदमी का
अब सबर टूटने लगा है। आखिरी है, वो जो चूल्हे से रोटियां और खेतों से फसलें चुराते हैं, अब लगे हाथ कभी हिंदू तो कभी मुसलमान, सिख और ईसाई को वोटों में बदलने का नित नया सांग रचाते हैं। वो जो चूल्हे से रोटियां और खेतों से फसलें चुराते हैं, अब लगे हाथ कभी हिंदू तो कभी मुसलमान, सिख और ईसाई को वोटों में बदलने का नित नया सांग रचाते हैं। वो नहीं जानते खेत खलियानों में अब बारूद उड़ने लगा। धन्यवाद। हाँ जी, धन्यवाद डॉक्टर साहब। ਤੇ ਇਸ ਗੱਲਬਾਤ ਤੋਂ ਬਾਅਦ ਜਿਹੜਾ ਹੈਗਾ ਕੁਐਸਚਨ ਆਨਸਰ ਹੋਣਗੇ ਤੇ ਤੁਹਾਡੇ ਵਿਚਾਰ ਜੇ ਕਿਸੇ ਨੇ ਸਾਂਝੇ ਕਰਨੇ ਉਹ ਵੀ ਜ਼ਰੂਰ, ਤੇ ਕਿਉਂਕਿ ਇਹਨਾਂ ਨੇ ਕਾਫੀ ਜਿਹੜਾ ਵੱਖਰੇ ਵੱਖਰੇ ਦੇ ਤਰਕ ਹੈਗੇ ਆ ਉਹ ਦਿੱਤੇ ਆ ਤੇ ਅੱਜ ਦੀਆਂ ਸਰਕਾਰਾਂ ਦੇ ਸੰਬੰਧ ਦੇ ਵਿੱਚ। ਤੇ ਹੁਣ ਮੈਂ ਡਾਕਟਰ ਰਾਜਪਾਲ ਨੂੰ ਬੇਨਤੀ ਕਰਦਾ ਕਿ ਆਉਣ। ਤੁਸੀਂ ਇੱਥੇ ਬਹਿਣਾ ਜਾਂ ਮੈਂ ਮਾਈਕ ਅੱਛਾ ਆ ਜਾਓ। मैं शुरू में प्रोग्रेसिव पीपल्स फाउंडेशन का धन्यवाद करना चाहना। 3 साल होए ने, आज 3 साल बाद ही इस साल इकट्ठे हुए हैं। सो ये बड़ा इन्हों का इन्हों की कंट्रीब्यूशन है। मैंने आपको इकट्ठा किया जब इन्होंने कॉल किया डॉक्टर कालिया ने मेरे हाल पिछले हफ्ते 15-20 दिन You know, at my age, time seems to move more slowly. Yeah. So I started looking at what I might find on the internet. To my shock and surprise, Business Standard Indian paper available. And they are the only ones who put something on the internet for us to introduce us to Bhagat Singh. I found it quite ironic that Bhagat Singh would be appropriated by all kinds of people, including business organizations these days. But as they aside from that, I think it's very, very important to go back and look at Bhagat Singh's legacy. Dr. Kalia ने काफी विस्तार नाल सानू दस्सिया उस legacy बारे, सो मैं उस ते वक्त लावांगा। मैं सोचना शुरू करता जदों मैं what should I say, what should I share with all of you? तो मेरे ध्यान से भगत सिंह ने how all of us are product of our times, product of history, both behind us and present. What was it that Bhagat Singh might have been shaped by? So I started looking at this question rather than focusing on his legacy. And my thoughts went back to post-1857, when the first war of independence ended. That period between 1857, which was the end of the company's rule, and the replacement of that rule by the Crown, the British Crown. So India became officially, for the first time, a colony of the Crown
of Britain. Between 1857 and 72, there was a great deal of turmoil in India during this transition period. 1872 was the marking of the first great depression of capitalism, 1872. ਪਹਿਲਾ ਜਿਹੜਾ ਸਭ ਤੋਂ ਵੱਡਾ Great Depression ਸੀ ਉਹ 72 ਦਾ ਸੀ. It lingered on for over 30 years. It was not before 1901 that things began to change a bit. In the meantime, Punjab which, India which, there were several epidemics, from cholera to smallpox to others, with very little support from the state to help people address these problems. There was also, of course, this period of 1857 onward in particular, new taxes were imposed on the peasantry, ordinary people. Most of India was, of course, agrarian society at the time, so the taxes had to be collected. So new taxes were imposed, the existing taxes were increased. For example, irrigation water rates were jacked up quite dramatically. Similarly, the depression of 1872 opened up India over into the global market. The global market system incorporated India into it. As a result, and because of the fact that the British government decided not to use any tariffs to protect Indian producers, India's economy was devastated, but the wheat production and other such commodities began to be produced in Latin America. Brazil, Argentina became major producers of agricultural commodities, and the result was that the prices of these commodities that the Indian producers were used to completely, crash, creating huge amount of dislocation, poverty, conflict within Indian society. So we are then moved from there to 1896 to 1905. Lord Curzon became the new Governor General, and during his watch, under his watch, Bengal was divided into, first it locked off from the Bengali-speaking area from the Bihar part of it, and then within Bengal itself, there are two communities created, one Muslim majority, which became East Pakistan, and the Hindu majority, which was Calcutta and around there. This was the beginning of the British rulers' systematic policy of divide and rule. They found a cleavage between the Sikh and the Hindu and the Muslim communities. It had some history, but still the two communities lived together, lived relatively peacefully, and there wasn't the animosity there until the British decided to use it in order to keep control of Bengal. Bengal was very volatile politically, so the easiest thing for them to do was to somehow keep them divided to control them. The division of Bengal, because of the Bengalis' agitation over the years between 1905 and 1911, which was, by the way, called Swadeshi movement. The Bengalis together, members of both communities and more,
launched a joint agitation against the division of Bengal. And then 1911, of course, Bengal's decision to be divided was rescinded. First major victory, I guess, against the British rule. 11 to 15 is the rise of the Ghadar Party. We all know this, we have been over this territory in this room. Books have been published by the Dr. Kalia's initiative here on that issue. But because of the depression in Punjab, lots of Punjabis moved out of Punjab actually. Some went to Malaya, some went to East Africa, others came to Canada. So many of the Punjabis who were in Canada, because of the racism in Canada at the time, decided to go back. You know, Kamagara Maru incident is the one, in fact, that precipitated their return to India. They went back and started the Ghadar Party, of course. And the Ghadar Party was very much a factor in Indian politics between 1911 to 1919, the Jallianwala massacre that took place. So, Amritsar massacre and its aftermath led the British rulers to implement a policy of frightfulness. This is the only way to control rebellious Indian subjects is to use repression without any limits. Some of you are familiar with the Kuka movement in Ludhiana district and how the Kukas who were seen to be guilty of attacking, I guess, the Nawab of Malerkotla for other reasons, were publicly put before the cannons and simply blown to pieces without any legal or lawful authority authorizing it. The person who made that decision was, I guess, the deputy commissioner of the area, the police commissioner. He was an Englishman. And just on his own authority, he did this. So that's the sort of background to which we come to Bhagat Singh's own. Bhagat Singh was, of course, born in 1907. So I began thinking about what might how these cumulative events of repression, of murder and plunder by the British of India would have shaped the generation of which Bhagat Singh came on the scene later, born in 1907. 1907 was also, by the way, Punjab had a huge farmers movement. Ajit Singh, who was an uncle of Bhagat Singh, was a leader of that movement, along with Lajpat Rai. Lajpat Rai ji were mostly spoke on behalf of the urban interests, whereas Ajit Singh was the spokesperson for the rural and farming communities. That certainly was an important part, I guess, of Bhagat Singh growing up. As we move into the 1919, in the Jallianwala Bagh massacre, he would be 12, 13, 14 at the time. And that's when these things are going to have an imprint, I guess, on us as we are growing up as children. So that's the, I think, important period in his own experience as a person, as growing up. The other things, as I said before, was the depression and the increasing revenue rates and all of that pushed most people, farmers,
into poverty, and they began to lose their land, control over their land. और जिनके ना ज़मीन गहने रखने वाली का, most people in fact had to be pushed to find some capital to keep going. But it became a huge problem, and that led to both exodus of Punjabis to other places in the world, and also a fairly radical turmoil within India. So that's is what, by the time Bhagat Singh and his colleagues, his comrades, three of them, Rajguru and Sukhdev, was it? Sukhdev. Yes. Was the last name Thapar? Thapar. Sukhdev Thapar. Yeah, three of them came on the scene. So their decision to take the route of active violence, if you wish, was more as an expression of protest. They knew that the three of them, even if they got sympathy in Punjab and some parts of India, could not overthrow the British regime. British regime at the time was, of course, a huge presence in the world. I'm trying to find here a quotation that I want to share with you. From 1876 until 1915, which is when the First World War began, roughly a fourth of the Earth's territory was distributed or redistributed among fewer than a dozen states. Leading the Imperial League was Great Britain, which grew by 4 million square miles during that period, followed by France with 3.5 million miles, Germany 1 million plus square miles, Belgium, Italy nearly 1 million each, and the United States, it took over Philippines during that time, over 100,000. And it also lopped up part of Mexico to increase their own territory. Japan roughly matched American gains with conquest in China, Korea, and Russia. The tally does not take account of the continuous overland expansion of the Tsar's empire. The Russians were moving over the landmass there. Discounted for losses suffered in during the 1905 Russia-Japanese War. So that's the scramble for territory kept on going at the time. Imperialist powers competing with each other, leading to First World War. But the most shameful part is the story of the scramble for Africa. In 1884, I guess the then Chancellor of Germany called a meeting of the other imperial powers together, and they decided to divide up Africa. I won't go into the details of it, but the expansion of the empire system was very much an active European drive throughout these years. And the impact of this expansion of imperial control over the world began to have impact on the consciousness of growing up young Indian youth. And Bhagat Singh and his generation certainly were both leading opponents of that expansion, and also the people who communicated the actual nature of what this expansion was all about. So
Having done that, then I began to look at Pakistan's period. We have gone to 1115, 19 Amritsar massacre, 19 to 14 post-World War new settlement, promises made by Indian government to honor the contributions made by Punjabis and others who became part of the British Indian Army. They were promised during this First World War and recruiting the Punjabis into the army that once the war is over, we'll give you voting rights, we'll give you local government rights and all of that. All of that by 1919 was again totally rejected by the British themselves. So no more deal on that one. So that's what led, I think, to Bhagat Singh and his associates' work and action and impact. I was reading through my notes just before coming here, and there's a quote that I found in my notes by Milan Kundera. He was Czech writer, intellectual. He said, the struggle of man against power is the struggle of memory against forgetting. So thank you for the organization, your organization, Dr. Kalia, and you are part of that organization too. Yes. That memory is very, very important because it's a struggle. You can easily forget. So I'm grateful personally that the People's Forum here, Progressive People's Forum, has decided to hold this particular function, lest we forget, lest we begin to forget that there is this huge struggle of almost 3/4 of a century that I've briefly touched on. Behind it, we must continue that memory, make contributions so that not only memory remains there as a dead letter, but that is alive and well. I understand, and here I think I want to mention the tragedy that the community in Millwoods actually has been experiencing, the murder of this young man. It's heartrending to see that our youth no longer seem to be looking for ideals to sacrifice their lives for, to give their time and effort and energy and thought and perhaps life if necessary to make the world better, to make it more just, to make it more equal, to make it more compassionate, more empathetic, with sympathy for others, who are maybe less living less well circumstances. And so that's one of our tasks. I'm now 89, I guess. Ravinder is a couple of years older than I am, and I'm 84. so he's a little bit behind me. So 3 of us here, I was thinking of it, that in the audience there are obviously a fair number of people who may be 50 plus, between 50 and 75, but there's the absence of young people. Our children, our grandchildren, their absence in functions like this should be a matter of worry to all of us. We must find means of perhaps creating place here, at the podium for younger people to give them a message that their thoughts, their concerns, their interests are the center of our attention too. In order to do that, we need to bring them to the podium and ask them to occupy these chairs. So I ask you to put your heads together along with the leaders of your community, Dr. Kalia being one of them, to find ways of engaging our younger generations into
what we consider to be constructive lifestyle, where they feel that they by themselves they're not the center of the universe. They are part of a much larger community, and we all need to work together to make it a just and peaceful and prosperous. So with that, I think I will close, and we will go on from there too. Thank you. ਬਹੁਤ ਬਹੁਤ ਧੰਨਵਾਦ ਡਾਕਟਰ ਰਾਜਪਨ ਨੂੰ ਤੇ ਇਹਨਾਂ ਦੀ ਵੱਡੀ ਲੰਮੀ ਸਰਵਿਸ ਯੂਨੀਵਰਸਿਟੀ ਵਿੱਚ ਪ੍ਰੋਫੈਸਰ ਹੋਣ ਕਰਕੇ ਤੇ ਬਹੁਤ ਜਿਹੜਾ ਸੋਸ਼ੀਓਲੋਜੀ ਦਾ ਗਿਆਨ ਤੇ ਇਹਨਾਂ ਕੋਲ ਬਹੁਤ ਨੌਲੇਜ ਹੈ ਹਿਸਟੋਰੀਕਲ ਪੱਖ ਦੇ ਉੱਤੇ ਤੇ ਹਮੇਸ਼ਾ ਹੀ ਇਹ ਸਾਡੇ ਪ੍ਰੋਗਰਾਮਾਂ ਨੂੰ ਨਵਾਜ਼ਦੇ ਰਹਿੰਦੇ ਨੇ। ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ। ਸੋ ਇਸ ਤੋਂ ਬਾਅਦ ਕਿਸੇ ਕੋਲ ਵੀ ਕੋਈ ਵਿਚਾਰ ਨਹੀਂ ਜਾਂ ਕੋਈ ਸਾਂਝੇ ਕਰਨਾ ਚਾਹੁੰਦਾ ਹੈ ਜਾਂ ਕੋਈ ਸਵਾਲ ਦੇ ਰੂਪ 'ਚ ਜਾਂ ਕੋਈ ਆਪਣੇ ਆਪ ਦੇ ਵਿੱਚ ਕੋਈ ਸੰਵਾਦ ਹੈ ਤਾਂ ਜ਼ਰੂਰ ਤੇ ਸਟੇਜ ਦੇ ਉੱਤੇ ਆਓ ਤੇ ਸਾਡੇ ਕੋਲ ਸਾਰੇ ਤੁਸੀਂ ਸੂਝਵਾਨ ਸੱਜਣ ਬੈਠੇ ਨੇ ਤੇ ਜੇ ਕੋਈ ਗੱਲਬਾਤ ਕਰਨੀ ਚਾਹੁੰਦੇ ਆ ਤਾਂ ਜ਼ਰੂਰ ਜਿਹੜਾ ਹੈ ਉਹ ਕੀਤੀ ਜਾਵੇ। ਹਾਂਜੀ ਸਾਡੇ ਸ਼੍ਰੀਮਾਨ ਚਰਨ ਖਹਿਰਾ 4 to 3 minutes. 4 to 3 minutes. Thank you, Dr. Panu, Dr. Kalia, and Sarah Sahib. In my opinion, the last petition of Bhagat Singh to the Punjab governor is the most important document that everyone interested in studying Bhagat Singh's life and legacy should thoroughly read and digest. There are many reasons for that. First, it is the last important document. Secondly, it summarizes his political philosophy. And thirdly, it still continues to inspire people of Indian origin all over the world. I just want to talk a little bit about this particular petition. First, Bhagat Singh writes, the state of war does not exist, the state of war does exist and shall exist so long as the toiling masses and the natural resources are being exploited by a handful of parasites. And such exploiters are not limited to any specific community. They may be purely British capitalist, mixed British and Indian, or even purely Indian. They may carry their insidious exploitation through the bureaucratic structure. So this is how he starts. Then he is very critical of contemporary society. And he said this struggle, this war between the exploited and the exploiters will continue. It does not matter if the government tries and succeeds to win over certain people, the leaders. It's not going to stop, even if you give them some petty concessions. It may temporarily demoralize the people who are being exploited, but it does not matter. No matter if the leaders to whom personally we owe our gratitude and we appreciate their work, but those people at that time, those leaders who are talking about peaceful means, who are talking about independence through peaceful means, he said, they also consider ourselves as their enemies.
So the war shall continue between the rich and the poor and so on. Then he talks about what happens next. The battle shall be fought and final settlement arrived, and the days of capitalism are numbered. The war neither we started nor is going to end with our lives. It is the inevitable experience of historic events. Our humble sacrifices shall be only a link in the chain that was very accurately being beautified by unparalleled sacrifices of Mr. Das and most tragic but noblest sacrifices of Comrade Bhagwati Charan and the glorious death of our dear warrior Azad. As to the questions of our fates, he says, whatever you decide, we know what you are going to do. You are basically going to hang us, but that does not matter. This struggle will continue. I mean, these are the basic principles he was talking about, and I think I want to talk about what Dr. Panu finally said in his remarks. Bhagat Singh's life, work, and philosophy was marked by an uncompromising struggle against colonialism and imperialism, together with the radical opposition to capitalism, communism, and the caste system. Whether we shy away or embrace Marxism, it is the only social theory that provides a national, rational, and factual support for better understanding how a capitalist society works, where the means of production and distribution and exchange and everything else is controlled by the few. Although the Indian diaspora has made significant improvements in their material standards of living, the social, economic, and political barriers to their full participation remain unfulfilled in this country. They must actively engage themselves and pay attention to matters of poverty, homelessness, unemployment, and the growing economic disparities. And also look at who are the beneficiaries of status quo and who is using and abusing somebody else just to get more rich. They need to understand the colonial and imperialistic politics which was exercised in this country and how the indigenous population was neglected, and the role of the church, the religion, part of the politics, where now the Pope is apologizing. Apologizing here and there are not enough. The concerns of indigenous people need to be addressed. And there is also increasing number of racism cases, hate crimes, discrimination, Islamophobia, those kind of things. The Quebec Charter of Rights or Values still remains a document of racism. There is sexual harassment at workplaces, and that needs to be dealt with. We as Indo-Canadians need to increase our awareness, educate ourselves what exactly is happening. The struggle of the working people and their sacrifices is ongoing. Let us remember that we cannot build the future of our children on the miseries of others. Being engaged and supporting causes of social justice should be our tribute to Bhagat Singh. We should thank him. Dr. Kalia, this is the point I wanted to make,
that we as a community need to be more engaged, be more active, and look at the bigger picture, what is happening in this country, and make sure that we are actively engaged and we stand up rather than being satisfied. So I thank you. ਹਾਂਜੀ, ਥੈਂਕ ਯੂ ਜੀ ਤੁਹਾਡਾ ਬਹੁਤ ਬਹੁਤ। ਤਾਂ ਹੋਰ ਕਿਸੇ ਦਾ ਕੋਈ ਸਵਾਲ ਹੈ ਜਾਂ ਗੱਲਬਾਤ ਹੈ ਜ਼ਰੂਰ। ਹਾਂਜੀ, ਆ ਜਾਓ ਇੱਥੇ ਆ ਜਾਂ ਅੱਜ ਕੱਲ੍ਹ। ਜੀ ਕਾਲੀਆ ਸਾਹਿਬ, ਮੈਂ ਤੁਹਾਡਾ ਸਾਰਾ ਲੈਕਚਰ ਬੜੇ ਧਿਆਨ ਦੇ ਨਾਲ ਸੁਣਿਆ। ਤੁਸੀਂ ਕਿਹਾ ਕਿ ਜ਼ਿਆਦਾਤਰ ਜੋ ਭਗਤ ਸਿੰਘ ਦਾ ਲਾਈਫ ਸਪੈਨ ਹੈ 1907 ਦੇ ਵਿੱਚ ਜਨਮ ਹੁੰਦਾ ਹੈ, 1931 ਦੇ ਵਿੱਚ ਉਹਨਾਂ ਨੂੰ ਫਾਂਸੀ ਤੇ ਲਟਕਾਇਆ ਜਾਂਦਾ ਹੈ। ਇਸ ਸਮੇਂ ਦੇ ਦੌਰਾਨ ਹੀ ਸ਼੍ਰੋਮਣੀ ਕਮੇਟੀ ਹੋਣ ਚਾਹੀ, ਇਸ ਸਮੇਂ ਦੇ ਦੌਰਾਨ ਹੀ RSS ਹੋਣ ਚਾਹੀ, ਮੁਸਲਿਮ ਲੀਗ ਉਸ ਤੋਂ ਪਹਿਲਾਂ ਹੋ ਗਈ ਸੀ। ਐਕਟੀਵਿਟੀਜ਼ ਉਹਨਾਂ ਦੀਆਂ ਇਸ ਸਮੇਂ ਦੇ ਦੌਰਾਨ ਤੇਜ਼ ਰਹੀਆਂ। ਦੂਸਰੇ ਪਾਸੇ ਜੇ ਬ੍ਰਿਟਿਸ਼ ਹਿਸਟਰੀ ਨੂੰ ਪੜ੍ਹੀਏ, ਲਾਰਡ ਮੈਕਾਲੇ ਤੋਂ ਲੈ ਕੇ ਲਾਰਡ ਮਾਊਂਟਬੈਟਨ ਤੱਕ, ਈਵਨ ਰਾਜਾ ਗੋਪਾਲਾਚਾਰਿਆ ਵਿੱਚ ਜੀ ਉਹ ਬਰਾਊਨ ਸੀ, ਫਰਕ ਹੈ ਨਹੀਂ ਸੀ। ਇਹ ਉਹਨਾਂ ਦੀਆਂ ਜਿਹੜਾ ਪੋਲਿਸੀ ਮੈਟਰ ਸੀ। ਲਾਰਡ 1839 ਦੇ ਵਿੱਚ ਰਣਜੀਤ ਸਿੰਘ ਦੀ ਮੌਤ ਹੋ ਜਾਂਦੀ ਹੈ ਪੰਜਾਬ ਦੇ ਵਿੱਚ। 49 ਦੇ ਵਿੱਚ ਬ੍ਰਿਟਿਸ਼ ਰਾਜ ਦੇ ਵਿੱਚ ਮਨਾਇਆ ਜਾਂਦਾ ਹੈ। 53 ਦੇ ਵਿੱਚ ਐਜੂਕੇਸ਼ਨ ਪਾਲਿਸੀ ਲਾਰਡ ਡਲਹੌਜ਼ੀ ਦੁਆਰਾ ਇੰਟਰੋਡਿਊਸ ਕੀਤੀ ਜਾਂਦੀ ਹੈ। ਠੀਕ ਹੈ ਜੀ। ਉਹ ਜਿਹੜੀ ਐਜੂਕੇਸ਼ਨ ਪਾਲਿਸੀ ਸੀ ਉਹਦੇ ਵਿੱਚ ਜਿਹੜਾ ਅੰਗਰੇਜ਼ੀ ਵਧੀਆ ਜਾਣਦਾ ਸੀ ਉਹਨਾਂ ਨੂੰ ਹੀ ਵਧੀਆ ਪੋਸਟਾਂ ਤੇ ਲਗਾਇਆ ਜਾਂਦਾ ਸੀ। ਉਹੀ ਐਜੂਕੇਸ਼ਨ ਪਾਲਿਸੀ ਅੱਜ ਵੀ ਐਗਜ਼ਿਸਟ ਕਰ ਰਹੀ ਹੈ। ਅੱਜ ਵੀ ਜਿਹੜਾ ਅੰਗਰੇਜ਼ੀ ਵਧੀਆ ਜਾਣਦਾ ਹੈ ਉਹਨੂੰ ਸਿਆਣਾ ਗਿਣਿਆ ਜਾਂਦਾ ਹੈ। ਜੇ ਕੋਈ ਪੰਜਾਬੀ ਹਿੰਦੀ ਵਧੀਆ ਜਾਣਦਾ ਉਹਨੂੰ ਕੋਈ ਵੈਲਿਊ ਨਹੀਂ ਹੁੰਦੀ। ਅੱਜ ਵੀ ਸਾਡਾ ਸਮਾਜ ਇੱਥੇ ਆ ਰਿਹਾ, ਆਈਲੈਟਸ ਕਰ ਰਹੇ ਨੇ, ਉਹੀ ਪੈਰਾਮੀਟਰ ਜਿਹੜੇ ਹੈਗੇ ਉਹ ਚੱਲਦੇ ਆ ਰਹੇ। ਠੀਕ ਹੈ ਜੀ। ਉਸ ਸਮੇਂ ਦੇ ਦੌਰਾਨ ਜਿਹੜੀ ਐਜੂਕੇਸ਼ਨ ਪਾਲਿਸੀ ਸੀ ਉਹਦੇ ਵਿੱਚ ਜਿੰਨਾ ਸਬਜੈਕਟ ਮੈਟਰ ਸੀ ਉਹ ਇਹੀ ਸੀ ਕਿ ਲੋਕਾਂ ਨੂੰ ਫੜਿਆ ਜਾਵੇ, ਲੋਕਾਂ ਨੂੰ ਧਰਮਾਂ ਵੱਲ, ਕਿਸੇ ਨੂੰ ਇੱਧਰ ਕਿਸੇ ਨੂੰ ਇੱਧਰ ਪੜ੍ਹਿਆ ਜਾਵੇ। ਹੁਣ ਵੀ ਇਹੀ ਹੋ ਜੀ, ਉਹੀ ਜਿਹੜਾ ਪਲੇਟਫਾਰਮ ਹੈ ਜਿਹੜੇ ਤੇ ਅਸੀਂ ਪਹਿਲਾਂ ਖੜੇ ਸੀ ਉਸੇ ਤੇ ਅੱਜ ਖੜੇ ਹਾਂ। ਇਸ ਨੈਕਸਸ ਦੇ ਵਿੱਚੋਂ ਅਸੀਂ ਕਿਵੇਂ ਨਿਕਲਾਂਗੇ? ਧੰਨਵਾਦ। ਤੇ ਇਸ ਸੰਬੰਧ ਜਿਹੜਾ ਹੈਗਾ ਮੈਂ ਇਹੀ ਗੱਲ ਕਹਿਣਾ ਚਾਹਾਂਗਾ ਕਿ ਜਿਵੇਂ ਭਗਤ ਸਿੰਘ ਦੀ ਬੜੀ ਛੋਟੀ ਉਮਰ ਸੀ, ਉਹਦੇ ਵਿੱਚ ਇੱਕ ਬੜਾ ਵਰੋਸ਼ੀਅਸ ਜਿਹੜਾ ਰੀਡਰਸ਼ਿਪ ਸੀ, ਸਿਸਟਮ ਨੂੰ ਸਮਝਣ ਦੀ, ਐਕਸਪਲੇਨ ਕਰਨ ਦੀ ਤੇ ਆਪਣੇ ਅਕੀਦੇ ਤੇ ਖੜੇ ਰਹਿਣ ਦੀ, ਇੰਨਾ ਪ੍ਰੈਸ਼ਰ ਹੋਣ ਦੇ ਬਾਵਜੂਦ ਵੀ ਬ੍ਰਿਟਿਸ਼ ਗਵਰਨਮੈਂਟ ਦਾ ਉਹਨਾਂ ਦੇ ਜਿਹੜੇ ਸਾਥੀ ਸੀਗੇ ਜਾਂ ਸੋਸ਼ਲਿਸਟ ਜਿਹੜੀ ਉਹਨਾਂ ਨੇ ਆਪਣੀ ਮੂਵਮੈਂਟ ਬਣਾਈ ਸੀਗੀ ਹਿੰਦੁਸਤਾਨ ਸੋਸ਼ਲਿਸਟ ਪਾਰਟੀ, ਤਾਂ ਇਹ ਕਿਸਮ ਦਾ ਜਿਹੜਾ ਰੈਜ਼ਿਸਟੈਂਸ ਹੈਗਾ ਉਹਨਾਂ ਦੀ ਨੌਲੇਜ ਦੇ ਵਿੱਚੋਂ ਆਇਆ। ਤੇ ਅੱਜ ਵੀ ਜਿਹੜਾ ਹੈ ਉਹ ਜਿਹੜੀ ਨੌਲੇਜ ਆ ਜਾਂ ਗਿਆਨ ਹੈ ਉਹ ਵਿਦਿਆਰਥੀ ਵਰਗ ਦੇ ਵਿੱਚ ਜਾਂ ਸਾਡੇ ਆਪਣੇ ਦੇ ਵਿੱਚ ਇਹ ਪੈਦਾ ਹੋਣਾ ਚਾਹੀਦਾ, ਪਤਾ ਹੋਣਾ ਚਾਹੀਦਾ। ਕਿਉਂਕਿ ਜੇਕਰ ਜਿਵੇਂ ਤੁਸੀਂ ਇਹ ਗੱਲਬਾਤ ਕੀਤੀ ਆ, ਮੈਂ ਅੱਜ ਹੀ ਮੇਰਾ ਭਾਣਜਾ ਸੀਗਾ ਇੰਡੀਆ, ਉਹ ਚੰਗਾ ਹੁਸ਼ਿਆਰ ਆ, ਪੜ੍ਹਦਾ, ਉਹਨੇ ਬੈਚਲਰ ਕੀਤੀ ਆ। ਮੈਂ ਪੁੱਛਿਆ ਵੀ ਕਿ ਕੀ ਪਲਾਨ ਬਣਾਇਆ ਹੈਗਾ, ਕਹਿੰਦਾ ਮੈਂ ਕੰਸਲਟੈਂਟ ਨੂੰ ਜਾ ਕੇ ਪੁੱਛ ਕੇ ਆਇਆ ਵੀ ਮੇਰੇ ਲਈ ਕੋਈ ਕੋਰਸ ਲੱਭ। ਮੈਂ ਕਿਹਾ ਜਿਹੜਾ ਬੰਦਾ ਕੰਸਲਟੈਂਟ ਨੂੰ ਪੁੱਛ ਰਿਹਾ ਕੋਰਸ ਲੱਭਣ ਵਾਸਤੇ, ਉਹਦਾ ਤੁਸੀਂ ਹੁਣ ਇਹ ਆਪਣਾ ਮਿਆਰ ਲਾ ਲਓ, ਜਿਹਨੂੰ ਅਸੀਂ ਕਹਿੰਦੇ ਹੈਗੇ ਆ ਕਿ ਉਹਦੇ 70 ਜਾਂ 80% ਜਿਹੜੇ ਹੈਗੇ ਆ ਨੰਬਰ ਆਏ ਹੋਏ ਆ, ਪੜ੍ਹਨ ਦੇ ਵਿੱਚ ਹੁਸ਼ਿਆਰ ਹੈਗਾ। ਸੋ ਇਹਦਾ ਮਤਲਬ ਇਹ ਆ ਵੀ ਜਿਹੜੀ ਇਸ ਉਮਰ ਦੇ ਵਿੱਚ ਜਿਹੜੀ ਜਗਿਆਸਾ ਮਨੁੱਖਤਾ ਪ੍ਰਤੀ ਜਾਂ ਸਿਸਟਮ ਪ੍ਰਤੀ ਹੋਣੀ ਚਾਹੀਦੀ ਆ ਉਹ ਨਹੀਂ ਹੈਗੀ। ਸੋ ਇਹਦੀ ਜ਼ਰੂਰਤ ਹੈਗੀ ਆ, ਇਹ ਬੜੀ ਲੋੜ ਹੈਗੀ ਆ। ਕਿਉਂਕਿ ਦੇਖਣ ਨੂੰ ਜਿਹੜੀ ਅਖੌਤੀ ਪੜ੍ਹਾਈ ਆ ਡਿਗਰੀਆਂ ਦੀ, ਜਿਹੜੀ ਕਿ ਖਾਸ ਕਿਸਮ ਦੇ ਪੇਸ਼ੇ ਨਾਲ ਵੱਜੀ ਹੋਈ ਆ, ਪੈਸੇ ਕਮਾਉਣ ਵਾਸਤੇ ਆ, ਉਹ ਬੜੀ ਕਹਿ ਲਓ ਵੀ ਪ੍ਰਵਲਤ ਹੈਗੀ ਆ। ਦੈਨ ਕਿ ਰੀਅਲ ਐਜੂਕੇਸ਼ਨ ਜਿਹੜੀ ਹੋਣੀ ਚਾਹੀਦੀ ਆ ਉਹ ਜਿਹੜਾ ਬੜਾ ਲੈਕ ਕਰ ਰਿਹਾ ਆਪਣਾ, ਖਾਸ ਕਰਕੇ ਜਿਹੜਾ ਪੰਜਾਬੀ ਜਗਤ ਹੈਗਾ। ਤੁਹਾਡੇ ਸਵਾਲ ਦੇ ਜਵਾਬ 'ਚ ਇਹ ਕਹਿਣਾ ਚਾਹੁੰਦਾ ਕਿ ਭਗਤ ਸਿੰਘ ਨੇ ਤਾਂ ਬਹੁਤ ਹੀ ਸਪਸ਼ਟ ਢੰਗ ਨਾਲ ਕਿਹਾ ਕਿ ਜਦ ਤੱਕ ਸਿਸਟਮ ਨਹੀਂ ਚੇਂਜ ਹੋਏਗਾ ਉਦੋਂ ਤੱਕ ਇਸ ਤਰ੍ਹਾਂ ਹੀ ਚੱਲਦਾ ਰਹੇਗਾ। ਹੁਣ ਜਿਹੜੀ ਕੋਲੋਨਾਈਜੇਸ਼ਨ ਹੈ, ਬਸਤੀਵਾਦ ਹੈ, ਤੁਹਾਡਾ ਖਿਆਲ ਹੈ ਖਤਮ ਹੋ ਗਿਆ? ਉਹ ਵਕਤ ਦੇ ਅਨੁਸਾਰ ਆਪਣੀ ਸ਼ਕਲ ਨਾਲ ਆਪਣਾ ਚਿਹਰਾ ਬਦਲਦਾ। ਅੱਜ ਇਸ ਵਕਤ ਉਹ ਨਿਊ ਲਿਬਰਲਿਜ਼ਮ ਜਿਹਨੂੰ ਕਹਿੰਦੇ ਉਦਾਰਵਾਦ ਇਕਨੋਮੀ ਦਾ, ਤੇ ਦੂਸਰਾ ਜਿਹੜਾ ਹੈਗਾ ਆਪਣਾ ਇਹ ਵਿਸ਼ਵੀਕਰਨ ਗਲੋਬਲਾਈਜੇਸ਼ਨ, ਉਹਦੇ ਜ਼ਰੀਏ ਉਹ ਵਰਕ ਕਰ ਰਿਹਾ ਹੈ ਜੀ। ਕਿ ਸਾਰੇ ਜਿਹੜੇ ਬੜੀ ਪਾਵਰਸ ਆ ਉਹ ਮੰਡੀਆਂ ਲੱਭਦੇ ਆ, ਮੰਡੀਆਂ 'ਚ ਜੇ ਫਿਰ ਵੀ ਉੱਥੇ ਕੰਮ ਇਸ ਲਈ ਤੇ ਵਾਰਸ ਹੁੰਦੀਆਂ ਮੰਡੀਆਂ ਵਾਸਤੇ, ਬੇਸ਼ੱਕ ਫਰਸਟ ਵਰਲਡ ਵਾਰ ਸੀ ਜਾਂ ਸੈਕੰਡ ਵਰਲਡ ਵਾਰ ਸੀ ਜਾਂ ਹੁਣ ਜਿਹੜੀ ਲੜਾਈਆਂ ਹੋ ਰਹੀਆਂ, ਲੜਾਈ ਤਾਂ ਸਾਰੀ ਮੰਡੀ ਦੀ ਹੈ।
ਭਗਤ ਸਿੰਘ ਦਾ ਇਸ ਬਾਰੇ ਬਹੁਤ ਕਲੀਅਰ ਹੈ। ਉਹ ਤਾਂ ਸ਼ੁਰੂ 'ਚ ਕਿਹਾ ਕਿ ਵੀ ਜਦ ਤੱਕ ਅਸੀਂ ਇਸ ਸਿਸਟਮ ਨੂੰ ਨਹੀਂ ਬਦਲਦੇ, ਆਪਣੇ ਪੂੰਜੀਵਾਦ ਦੇ ਸਿਸਟਮ ਨੂੰ ਸਮਾਜਵਾਦ ਦੇ ਨਾਲ ਨਹੀਂ ਬਦਲਾਂਗੇ, ਤਦੋਂ ਤੱਕ ਜਿਹੜਾ ਵਰਕਿੰਗ ਕਲਾਸ ਹੈ ਉਹਨੂੰ ਕੋਈ ਹਿੱਸਾ ਨਹੀਂ ਮਿਲਣਾ। ਉਹ ਆਪਣੀ ਮਜ਼ਦੂਰੀ ਕਰੀ ਜਾਏਗਾ ਤੇ ਹੁਣ ਵੀ ਕਰ ਰਿਹਾ। ਤੇ ਫਿਰ ਮੈਂ ਕਹੂੰਗਾ ਵੀ ਜਿਹੜੀ ਹੁਣ ਲੇਟੈਸਟ ਸਰਕਾਰਾਂ ਆਪਣੇ ਫ੍ਰੀ ਦੀ ਸਿਆਸਤ ਕਰ ਰਹੀ ਹੈ, ਉਹ 'ਚ ਲੋਕਾਂ ਨੂੰ ਕੁਝ ਨਹੀਂ ਮਿਲਦਾ। ਤੁਸੀਂ ਮੰਦਰਾਂ ਦੇ ਅੱਗੇ ਲਾਈਨ ਲੱਗੀ ਹੈ, ਤੁਸੀਂ ਰੋਜ਼ ਉਹਨਾਂ ਨੂੰ 10 ਰੁਪਏ 20 ਰੁਪਏ 40 ਰੁਪਏ ਦੇ ਰਹੇ ਹੈ। ਕਿਆ ਉਹ ਕਹਿੰਦਾ ਨਾ ਬਰਾਬਰੀ ਦੇ ਹਿੱਸੇ 'ਚੋਂ ਨਿਕਲ ਕੇ ਅਮੀਰ ਹੋ ਗਏ? ਉਹ ਤਾਂ ਗਰੀਬ ਦੇ ਗਰੀਬ ਹੀ ਆ ਉੱਥੇ, ਹੈ ਜੀ। ਉਹਦੇ ਵਾਸਤੇ ਤਾਂ ਜੌਬ ਚਾਹੀਦੀ ਹੈ ਕਿ ਆਦਮੀ ਨੂੰ ਲਗਾਤਾਰ ਜੌਬ ਮਿਲੇ ਤੇ ਉਹ ਖੁਦ ਪ੍ਰਫੁੱਲਿਤ ਹੋਵੇ, ਉਹ ਤੋਂ ਵਿਕਾਸ ਕਰੇ। ਤੁਹਾਡਾ ਸਵਾਲ ਬਹੁਤ ਚੰਗਾ ਹੈਗਾ, ਬੇਸਿਕ ਹੈ। ਜਦ ਤੱਕ ਸਿਸਟਮ ਨਹੀਂ ਬਦਲਦਾ, ਜਦ ਤੱਕ ਕੁਝ ਨਹੀਂ ਹੁੰਦਾ। ਹੋਰ ਕੋਈ ਕਿਸੇ ਦਾ ਹੈ ਜੀ ਗੱਲਬਾਤ ਕਿ ਆਪਣਾ ਅਗਲੇ ਜਿਹੜਾ ਪ੍ਰੋਗਰਾਮ ਹੈ ਉਹਦੀ ਸ਼ੁਰੂਆਤ ਕਰੀਏ? ਆਪਾਂ ਸਿਸਟਮ ਚੇਂਜ ਕਰਨ ਦੀ ਗੱਲ ਕਰਦੇ ਆ ਵੀ ਸਿਸਟਮ ਚੇਂਜ ਹੋਣਾ ਚਾਹੀਦਾ। ਉਹਦਾ ਕੀ ਪ੍ਰੋਸੀਜਰ ਕੀ ਹੈ, ਕਿਵੇਂ ਚੇਂਜ ਹੋਊਗਾ? ਹੁਣ ਲੋਕਾਂ ਨੇ ਇੱਕ ਬਦਲਾਅ ਦੇ ਤੌਰ ਤੇ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ, ਇੱਕ ਸਿਸਟਮ ਚੇਂਜ ਕਰਨ ਵਾਸਤੇ ਪਾਈਆਂ ਨੇ, ਪਰ ਉਹ ਹਜੇ ਵੀ ਦਿਖ ਨਹੀਂ ਰਿਹਾ ਵੀ ਉਹ ਐਜ਼ ਇਟ ਇਜ਼ ਹੈਗਾ। ਉਹ ਸਿਸਟਮ ਚੇਂਜ ਕਰਨ ਵਾਸਤੇ ਨਹੀਂ ਪਾਈਆਂ, ਉਹ ਬਦਲਾਅ ਵਾਸਤੇ ਪਾਈਆਂ। ਦਿੱਲੀ ਦੇ ਵਿੱਚ ਪਿਛਲੇ 5-7 ਸਾਲ ਤੋਂ 300 ਯੂਨਿਟ ਬਿਜਲੀ ਮਿਲ ਰਹੀ ਸੀ, ਕੁਝ ਪਾਣੀ ਮਿਲ ਰਿਹਾ ਸੀ। ਤੁਹਾਨੂੰ ਇਹ ਵੀ ਪਤਾ ਹੋਣਾ ਚਾਹੀਦਾ ਕਿ ਦਿੱਲੀ ਦੀ ਜਿਹੜੀ 2.25 ਕਰੋੜ ਆਬਾਦੀ ਹੈ, ਉਹ 'ਚੋਂ 60 ਲੱਖ ਲੋਕ ਝੁੱਗੀ ਝੋਪੜੀਆਂ 'ਚ ਰਹਿ ਰਹੇ ਹੈ ਜੀ। ਜਿਹੜੀ ਝੁੱਗੀ ਝੋਪੜੀ 'ਚ ਹੈ, ਉਹ ਤਾਂ ਕਹਿੰਦਾ ਵੀ ਜਦ ਬਿਜਲੀ ਵੀ ਮੁਫਤ ਹੋ ਗਈ, ਪਾਣੀ ਵੀ ਮੁਫਤ ਹੋ ਗਿਆ, ਉਹਦੇ ਸਿਸਟਮ ਦਾ ਕੋਈ ਸਵਾਲ ਹੀ ਨਹੀਂ ਹੈ ਕਿ ਉਹ ਵੋਟ ਤਾਂ ਆ ਗਈ ਨਾ ਉੱਧਰ। ਉਸ ਤੋਂ ਬਾਅਦ ਉਹਨਾਂ ਨੇ ਕਿਹਾ ਜੈ ਸ਼੍ਰੀ ਰਾਮ, ਤਾਂ ਇਹਨਾਂ ਨੇ ਕਿਹਾ ਅਗਰ ਇਨਕੇ ਪਾਸ ਜੈ ਸ਼੍ਰੀ ਰਾਮ, ਹਮਾਰੇ ਪਾਸ ਜੈ ਹਨੂਮਾਨ। ਹੁਣ ਇੱਕ ਆਰਟੀਕਲ ਛਪਿਆ ਹੈ ਆਪਣਾ 20 ਅਪ੍ਰੈਲ ਨੂੰ ਆਊਟਲੁੱਕ 'ਚ, ਉਹ 'ਚ ਉਹਨੇ ਆਪ ਪਾਰਟੀ ਦੇ ਇੱਕ ਨੇਤਾ ਦਾ ਦਿਖਾਇਆ। ਉਹ ਕਹਿੰਦਾ ਵੀ ਇਸ ਤਰ੍ਹਾਂ ਹਨੂਮਾਨ ਨੂੰ ਆਪਣਾ ਮੈਸਕਟ ਬਣਾਉਣ ਜਾ ਰਹੇ ਹਾਂ। ਮੈਸਕਟ ਹੁੰਦਾ ਵੀ ਜਿਹੜਾ ਵੀ ਗੁੱਡ ਤੁਹਾਡੀ ਕਿਸਮਤ ਤੇ ਖੋਲ ਦਿੰਦਾ। ਹੁਣ ਜਿਵੇਂ ਪਿੱਛੇ ਕੇਜਰੀਵਾਲ ਸਾਹਿਬ ਜਦ ਦਿੱਲੀ ਜਿੱਤੇ ਹੈ ਦੁਬਾਰਾ, 2 ਸਾਲ ਹੋਏ ਜਾਂ ਸਾਲ ਹੋ ਗਿਆ, ਉਹਨਾਂ ਨੇ ਇਹੀ ਕਿਹਾ ਕਿ ਵੀ ਹਨੂਮਾਨ ਜੀ ਦੇ ਜਦ ਮੈਂ ਜਾਣਦਾ ਵੀ ਇਹਨਾਂ ਨੇ ਕਿਰਪਾ ਕਰਤੀ ਸਾਰੀ ਦਿੱਲੀ। ਹੁਣ ਜੇ ਅਸੀਂ ਉੱਥੇ ਹੀ ਖੜੇ ਹੈ ਕਿ ਹਨੂਮਾਨ ਜਾਂ ਸ੍ਰੀ ਰਾਮ ਜਾਂ ਫਲਾਣੇ ਨੇ ਕਿਰਪਾ ਕਰਨੀ ਹੈ, ਤਾਂ ਸਿਸਟਮ ਕਿੱਥੇ ਚੇਂਜ ਹੋਊਗਾ? ਜੇ ਆਪਾਂ ਬਾਕੀ ਦੇ ਅਸੀਂ ਤੁਸੀਂ ਦੇਖ ਲਓ ਕਿੰਨਾ ਹੈ ਜੀ। ਤੇ ਇਸ ਵਕਤ ਵਰਲਡ ਦੀਆਂ 10 ਬੜੀ ਕੰਪਨੀਆਂ ਹੈਗੀਆਂ, ਜਿਹੜੀ ਕਾਰਪੋਰੇਟ ਕੰਪਨੀ ਹੈ, ਜਿਹੜੀ ਸਾਰੀ ਦੁਨੀਆ ਦਾ ਕਾਰੋਬਾਰ ਚਲਾ ਰਹੀ ਹੈ। ਉਹਨਾਂ ਨੂੰ ਜੇ ਮੋਦੀ ਵੀ ਸੂਟ ਕਰੂਗਾ, ਉਹ ਸ਼ਾਹ ਨੂੰ ਲਿਆਉਣਗੇ। ਸ਼ਾਹ ਨਹੀਂ ਸੂਟ ਕਰੇਗਾ, ਉਹ ਜਿਹੇ ਕਿਸੇ ਰਾਮ ਨਾਮ ਨੂੰ ਲਿਆਉਣਗੇ। ਜਿਹਦੇ ਪਾਸ ਪੋਲੀਟੀਕਲ ਆਈਡੀਓਲੋਜੀ ਨਹੀਂ ਹੈ, ਜਿਵੇਂ ਕਿ ਆਪ ਪਾਰਟੀ ਕਹਿੰਦੀ ਹੈ। ਜਦ ਪਹਿਲਾ ਇੰਟਰਵਿਊ ਹੋਇਆ ਕੇਜਰੀਵਾਲ ਦਾ, ਉਹਨੂੰ ਪੁੱਛਿਆ ਗਿਆ ਕਿ ਤੁਹਾਡੀ ਪੋਲੀਟੀਕਲ ਆਈਡੀਓਲੋਜੀ ਕੀ ਹੈ? ਕਹਿੰਦੇ ਕੋਈ ਆਈਡੀਓਲੋਜੀ ਮਿਲਦੀ ਨਹੀਂ, ਜਿੱਥੇ ਕੋਈ ਚੰਗਾ ਮਿਲੇਗਾ ਉੱਥੇ ਲੈ ਲਾਂਗੇ। ਜਦ ਤੁਹਾਡੇ ਕੋਲ ਨਿਸ਼ਾਨਾ ਹੀ ਨਹੀਂ ਹੈ, ਫਿਰ ਤਾਂ ਤੁਸੀਂ ਵੰਡ ਵਟਾਈ ਦੇ ਨਾਲ ਹੀ ਟਾਈਮ ਕੱਢੋਗੇ ਨਾ। ਅਗਰ ਭਗਤ ਸਿੰਘ ਦਾ ਤੁਹਾਨੂੰ ਨਾਰਾ ਸੂਟ ਕਰਦਾ, ਭਗਤ ਸਿੰਘ ਠੀਕ ਹੈ। ਅਗਰ ਕਿਸੇ ਹੋਰ ਦਾ ਨਾਰਾ ਸੂਟ ਕਰਦਾ, ਉਹ ਵੀ ਠੀਕ ਹੈ, ਸੂਟ ਕਰਨ ਤੇ ਹੈ। ਲੇਕਿਨ ਇਹ ਤਾਂ ਪਤਾ ਹੋਣਾ ਚਾਹੀਦਾ ਹੈ ਕਿ ਜਿਹੜੀ ਇਕਨੋਮਿਕ ਫਿਲਾਸਫੀ ਹੈ, ਉਹ ਚੇਂਜ ਹੋਣ ਨਾਲ ਹੀ ਸਿਸਟਮ ਚੇਂਜ ਹੋਊਗਾ। ਥੈਂਕ ਯੂ। ਪਰ ਡਾਕਟਰ ਸਾਹਿਬ, ਮੇਰਾ ਤੁਹਾਨੂੰ ਸਵਾਲ ਆ, ਇੱਕ ਮਿੰਟ ਹੈ ਜੀ, ਮੈਂ ਕਰ ਲਾਂ ਤੁਹਾਡਾ ਬਾਅਦ। ਮੇਰਾ ਸਵਾਲ ਤੁਹਾਨੂੰ ਇਹ ਹੈਗਾ ਵੀ ਜਿੱਥੇ ਤੁਸੀਂ ਆਈਡੀਓਲੋਜੀ ਦੀ ਗੱਲ ਕਰਦੇ ਹੋ, ਹੁਣ ਆਪਾਂ ਗੱਲ ਕਰਦੇ ਹਾਂ ਵੀ ਮਾਰਕਸਿਜ਼ਮ ਆਈਡੀਓਲੋਜੀ ਹੈਗੀ ਆ, ਉਹ ਹਿੰਦੁਸਤਾਨ 'ਚ ਫਿਰ ਕਿਉਂ ਨਹੀਂ ਫੇਲ, ਮਤਲਬ ਕਿਉਂ ਫੇਲ ਹੋਈ ਹੈਗੀ ਆ? ਉਹ ਕਿਉਂ ਨਹੀਂ ਲਾਗੂ ਹੋ ਰਹੀ? ਉਹਨਾਂ ਦਾ ਇੰਡੀਆ 'ਚ ਟ੍ਰੈਂਡ ਹੈ ਕਿ ਸਾਰੀ ਹੀ ਪੋਲਿਟਿਕਸ ਰਾਈਟ ਦੀ ਤਰਫ ਨੂੰ ਜਾ ਰਹੀ ਹੈ, ਐਕਸਟ੍ਰੀਮ ਰਾਈਟ ਦੀ ਤਰਫ ਨੂੰ। ਸਾਰਾ ਹਾਵੀ ਹੈ ਜਿਹੜਾ ਕਾਰਪੋਰੇਟ ਹੈ, ਪਾਰਟੀਆਂ ਨੂੰ ਖਰੀਦ ਲੈਂਦਾ ਹੈ। 2019 ਦੇ ਇਲੈਕਸ਼ਨ 'ਚ ਕੱਲੀ ਬੀਜੇਪੀ ਨੇ 55,000 ਕਰੋੜ ਰੁਪਇਆ ਖਰਚ ਕੀਤਾ ਹੈ। ਤੁਸੀਂ ਵੈਬਸਾਈਟ ਤੇ ਦੇਖ ਲਓ ਹੈ ਜੀ। ਤੇ ਆਮ ਆਦਮੀ ਕਿੱਥੇ ਲੜ ਲਊਗਾ? ਉਹਦੇ ਵਾਸਤੇ ਤਾਂ ਕ੍ਰਾਂਤੀ ਚਾਹੀਦੀ। ਫਿਰ ਮੈਂ ਛੋਟੀ ਜਿਹੀ ਐਗਜ਼ਾਮਪਲ ਦਵਾਂ, 1 ਮਿੰਟ। ਰੂਸੀ ਕ੍ਰਾਂਤੀ 'ਚ ਜਦ ਇੱਕ ਕ੍ਰਾਂਤੀ ਆਈ 25 ਅਕਤੂਬਰ ਨੂੰ 1917, 23 ਤਾਰੀਖ ਨੂੰ ਉਹਨਾਂ ਨੇ ਇੱਕ ਬਹੁਤ ਬੜੀ ਆਪਣੀ ਮੀਟਿੰਗ ਬੁਲਾਈ, ਸਾਰੇ ਰਿਪਰੈਜ਼ੈਂਟੇਟਿਵਸ ਦੀ। ਦੇ ਵਰ ਅਰਾਊਂਡ 600। ਉਹਦੇ ਵਿੱਚ ਲੈਨਨ ਤੇ ਟ੍ਰੋਟਸਕੀ ਇਕੱਠੇ ਸੀ। ਉਹਨਾਂ ਦਾ ਧੜਾ ਹਾਰ ਗਿਆ। ਉਹ ਕਹਿੰਦੇ ਸੀ ਕਿ ਬਈ ਆ ਕ੍ਰਾਂਤੀ ਹੁਣੇ ਅੱਜ ਨਾਰਾ ਲਾ ਦਿਓ ਰਾਤ ਨੂੰ। ਲੇਕਿਨ ਉਹਨਾਂ ਦਾ ਧੜਾ ਜਦ ਹਾਰ ਗਿਆ ਔਰ ਉਹ ਗੱਲਾਂ ਹੀ ਬਾਤਾਂ ਫਿਰ ਡਿਸਕਸ਼ਨ ਕਰਦੇ ਰਹੇ, ਤਾਂ ਇੱਕ ਨੌਜਵਾਨ ਹੈ, ਤੇਰੇ ਵਰਗਾ ਹੀ ਉਮਰ ਦਾ ਹੋਣਾ, ਉਹ
ਤੇ ਮਤਲਬ ਕਿ ਕਿਸੇ ਗਰੁੱਪ ਦਾ ਲੀਡਰ ਸੀ ਉਹ ਵਰਕਰਸ ਦਾ, ਉਹ ਬੜਾ ਤਪਤ ਪਾਇਆ ਹੋਇਆ ਪਿੱਛੋਂ ਉੱਠਿਆ ਤੇ ਝੰਡਾ ਉਹਦੇ ਹੱਥ ਸੀ, ਉਹ ਸਟੇਜ ਤੇ ਚਲਾ ਗਿਆ। ਕਹਿੰਦਾ ਤੁਸੀਂ ਸਾਰੇ ਜਾਓ ਪਹਾੜ 'ਚ, ਅਸੀਂ ਕਰਨ ਲੱਗੇ ਕਹਿੰਦਾ ਕ੍ਰਾਂਤੀ। ਅੱਧੇ ਘੰਟੇ ਦੇ ਅੰਦਰ ਸਾਰਾ ਹਾਲ ਉਹਦੇ ਪਿੱਛੇ ਪਿੱਛੇ ਚਲਾ ਗਿਆ। ਹਾਂ ਹੀ ਕ੍ਰਾਂਤੀ ਹੋਈ। ਥੈਂਕ ਯੂ। ਹਾਂਜੀ ਮਾਰਕਸਵਾਦੀ ਨਜ਼ਰੀਏ ਤੋਂ ਪੁਤੀਨ ਵਰਸਸ ਨੈਟੋ ਜਿਹੜੀ ਚੱਲ ਰਹੀ ਹੈ, ਇਹਦਾ ਅਨਾਲਿਸਿਸ ਕਰਕੇ ਵੇਖੋ। ਇਹ ਵੀ ਇੱਕ ਵੱਡੀ ਘਟਨਾ ਜਿਹੜੀ ਵਾਪਰ ਰਹੀ ਹੈ। ਅਸੀਂ ਭਗਤ ਸਿੰਘ ਦੇ ਨਾਂ ਤੇ ਮਾਰਕਸਵਾਦ ਨੂੰ ਪ੍ਰਚਾਰਨਾ ਚਾਹੁੰਦੇ ਹਾਂ। ਅੱਜ ਉਹ ਮੀਟਰ ਜਿਹਾ ਲਾ ਕੇ ਵੇਖੋ ਭਲਾ ਕੀ ਹੈ। ਭਗਤ ਸਿੰਘ ਨੇ ਤਾਂ ਆਪਣੀ ਉਹ ਪਾਰਟੀ ਬਣਾਈ, ਉਹਨੇ ਮਾਰਕਸ ਦੇ ਵਿਚਾਰ ਦੱਸੇ, ਲੇਕਿਨ ਪੂਰੀ ਤਰ੍ਹਾਂ ਉਹਨੇ ਕੋਈ ਆਪਣੇ ਆਪ ਨੂੰ ਮਾਰਕਸਿਸਟ ਨਹੀਂ ਕਿਹਾ। ਉਸ ਵਕਤ ਮਾਰਕਸਵਾਦੀ ਪਾਰਟੀ ਹੈਗੀ ਸੀ। ਜੇ ਉਹ ਮਾਰਕਸਿਸਟ ਕਹਿੰਦਾ ਫਿਰ ਤਾਂ ਮਾਰਕਸਵਾਦੀ ਪਾਰਟੀ ਚਲੇ ਜਾਂਦਾ। ਉਹਦਾ ਪਿਓ ਕਾਂਗਰਸ ਸੀ, ਉਹ ਕਾਂਗਰਸੀ ਚਲੇ ਜਾਂਦਾ। ਉਹ ਕੁਝ ਵੀ ਨਹੀਂ ਕਿਹਾ, ਉਹਨੇ ਆਪਣੀ ਹੀ ਪਾਰਟੀ ਬਣਾਈ। ਤੁਸੀਂ ਜਾਣਦੇ ਮੈਂ ਨਹੀਂ ਜਾਣਦਾ। ਚਲੋ ਥੋੜਾ ਇਹਨਾਂ ਸ਼ਬਦਾਂ ਦੇ ਨਾਲ ਸਾਰਿਆਂ ਦਾ ਧੰਨਵਾਦ, ਕਿਉਂਕਿ ਇਹ ਬੜਾ ਡਿਬੇਟ ਦਾ ਮਸਲਾ ਹੈਗਾ। ਸਾਡੇ ਕੋਲ ਸੰਘਾ ਸਾਹਿਬ ਬੈਠੇ ਹੈਗੇ ਆ ਤੇ ਇੱਧਰ ਬਸੋਤਾ ਸਾਹਿਬ ਬੈਠੇ ਆ ਕਿ ਕੋਈ ਰੇਡੀਓ ਸਟੇਸ਼ਨ ਦੇ ਉੱਤੇ ਇਹੋ ਜਿਹੇ ਜਿਹੜੇ ਪ੍ਰੋਗਰਾਮ ਨੇ ਉਹ ਬਹੁਤ ਡਿਸਕਸ ਕਰਨ ਵਾਲੇ ਨੇ। ਜਿਵੇਂ ਕਿ ਖਾਸ ਕਰਕੇ ਇਹ ਗੱਲ ਉਹਨਾਂ ਦੀ ਸਹੀ ਹੈਗੀ ਆ ਕਿ ਇੱਕ ਪਾਸੇ ਜਿਹੜਾ ਹੈ ਵੀ ਭਗਤ ਸਿੰਘ ਨੂੰ ਬਹੁਤ ਲੋਕੀ ਮਾਰਕਸਿਜ਼ਮ ਤੌਰ ਤੇ ਵਰਤਦੇ ਹੈਗੇ ਆ, ਦੂਜੇ ਪਾਸੇ ਜਿਹੜਾ ਹੈਗਾ ਜਿਹੜਾ ਸਿੱਖ ਲਾਣਾ ਹੈਗਾ ਉਹਨੂੰ ਸ਼ਹੀਦ ਨਹੀਂ ਮੰਨਦਾ। ਇਸ ਕਿਸਮ ਦੀ ਜਿਹੜੀ ਡਿਬੇਟ ਹੈਗੀ ਆ ਇਹ ਕਿਉਂਕਿ ਲੋਕਾਂ 'ਚ ਮਾਨਸਿਕ ਤੌਰ ਤੇ ਕਲੈਰਿਟੀ ਹੋਣ ਦੀ ਜ਼ਰੂਰਤ ਹੈਗੀ ਆ ਕਿ ਜਿਹੜੇ ਵਿਚਾਰ ਨੇ ਕਿਸੇ ਦੇ ਵੀ ਹੋ ਸਕਦੇ ਆ, ਕਿਉਂਕਿ ਵਿਚਾਰ ਹਮੇਸ਼ਾ ਜਦ ਤੱਕ ਉਦੋਂ ਤੱਕ ਉਹ ਵਧੀਆ ਨਹੀਂ ਬਣਦੇ ਜਦੋਂ ਤੱਕ ਕਿ ਉਹਨਾਂ ਦੇ ਨਾਲ ਡਿਬੇਟ ਨਾ ਹੋਵੇ। ਤੇ ਅੱਜ ਦੇ ਜਿਹੜੇ ਸਮੇਂ ਦੇ ਨਾਲ ਜੋ ਵੀ ਗੱਲਬਾਤ ਹੋ ਰਹੀ ਆ ਬਹੁਤ ਵਧੀਆ, ਪਰ ਇਹ ਲੰਮੇ ਟੌਪਿਕ ਨੇ। ਤੇ ਹੁਣ ਮੈਂ ਜਿਹੜਾ ਦੂਜਾ ਸੈਸ਼ਨ ਹੈਗਾ ਉਹਦੀ ਸ਼ੁਰੂਆਤ ਕਰਨ ਜਾ ਰਿਹਾ ਹਾਂ। ਸਾਡੇ ਕੋਲ ਸਾਡੇ ਲੋਕਲ ਕਵੀ ਗੀਤਕਾਰ ਬੈਠੇ ਨੇ, ਤਾਂ ਮੈਂ ਸਾਡੇ ਕੋਲ ਜਿਵੇਂ ਅੱਜ ਆਪਣੇ ਜਸਪ੍ਰੀਤ ਗਿੱਲ ਹੋਣੀ ਨੇ, ਲਾਡੀ ਸੂਸ ਹੋਣੀ ਨੇ, ਜੋਗਿੰਦਰ ਰੰਧਾਵਾ, ਰਵਿੰਦਰ ਸ਼ੇਰਗਿੱਲ, ਪਰਮਿੰਦਰ ਧਾਲੀਵਾਲ, ਪਵਿੱਤਰ ਧਾਲੀਵਾਲ, ਤੇ ਸਾਡੇ ਕੋਲ ਬੀਬੀ ਜੀ ਆਪਣੇ ਚੰਦੈਲ ਕੌਰ ਧਾਲੀਵਾਲ ਨੇ। ਜੇ ਕੋਈ ਕਵਿਤਾ ਕਹਿਣਾ ਚਾਹੁੰਦੇ ਹੁੰਦੇ ਹੋ ਤੇ ਇਦਾਂ ਹੀ ਜਿਹੜਾ ਹੈਗਾ ਸਾਡੇ ਕੋਲ ਭੁਪਿੰਦਰ ਕੌਰ ਗਿੱਲ ਹੋਣੀ ਨੇ, ਜੇ ਵੀ ਉਹਨਾਂ ਨੇ ਕੋਈ ਕਵਿਤਾ ਬੋਲਣੀ ਹੈਗੀ ਆ। ਮੇਰਾ ਨਾਂ ਹੀ ਕੱਟਦਾ ਉਹ ਤੀ ਪਹਿਲਾਂ ਲੈ ਕੇ ਵਾਰੀ ਪ੍ਰਧਾਨ ਨੂੰ 2 ਵਾਰੀਆਂ ਦੀ ਦੇਣੀ ਹੈ। ਹਾਂ ਤੇ ਚਲੋ ਕੋਈ ਜੇ ਹੋਊਗੀ ਤੇ ਜ਼ਰੂਰ। ਹਾਂ ਹੁਣ ਮੈਂ ਬੇਨਤੀ ਕਰਦਾ ਹੈਗਾ ਕਿ ਲਾਡੀ ਸੂਸ ਹੋਣੀ ਆਉਣ ਤੇ ਆਪਣੀ ਮਨਪਸੰਦ ਦੀ ਜਿਹੜੀ ਰਚਨਾ ਤੁਹਾਡੇ ਨਾਲ ਸਾਂਝੀ ਕਰਨ। ਲਾਡੀ ਸੂਸ ਸਾਰੇ ਜਾਣਦੇ ਆ ਕਿ ਲਾਡੀ ਸੂਸ ਇੱਕ ਸਾਡੇ ਲੋਕਲ ਸ਼ਹਿਰ ਦਾ ਆਪ ਵੀ ਬਹੁਤ ਵਧੀਆ ਇਹ ਗੀਤ ਵੀ ਲਿਖਦੇ ਨੇ ਤੇ ਗਾਉਂਦੇ ਵੀ ਨੇ ਤੇ ਲੰਮੇ ਸਮੇਂ ਤੋਂ ਇਹ ਇਸ ਪਾਸੇ ਵੱਲ ਲੱਗੇ ਨੇ। ਧੰਨਵਾਦ ਜੀ, ਬਹੁਤ ਬਹੁਤ ਗੱਲਬਾਤ ਸੁਣੀ, ਬਹੁਤ ਵਧੀਆ। ਕਿਉਂਕਿ ਇਹੋ ਜਿਹੇ ਪ੍ਰੋਗਰਾਮਾਂ ਦੇ ਵਿੱਚ ਤਕਰੀਬਨ ਨੌਜਵਾਨਾਂ ਦੀ ਸ਼ਮੂਲੀਅਤ ਬਹੁਤ ਜ਼ਰੂਰੀ ਹੈ। ਤੇ ਅਸੀਂ ਇਹਨਾਂ ਬਜ਼ੁਰਗਾਂ ਨੂੰ ਹਮੇਸ਼ਾ ਹੀ ਜੀ ਆਇਆ ਕਹਿੰਦੇ ਹਾਂ ਜੋ ਪ੍ਰੋਗਰਾਮ ਕਰਵਾਉਂਦੇ ਨੇ। ਡਾਕਟਰ ਕਾਲੀਆ ਸਾਹਿਬ, ਪੰਨੂ ਸਾਹਿਬ, ਕਿਸਾਨ ਸਾਹਿਬ ਤੇ ਹੋਰ ਵੀ ਮੈਂਬਰ ਨੇ। ਪਰ ਗੱਲ ਇਹ ਆ ਵੀ ਹਰੇਕ ਵਾਰੀ ਜਦੋਂ ਦੇਖਦੇ ਹਾਂ ਕਿ ਸਾਡੇ ਜਿਹੜੇ ਨੌਜਵਾਨ ਵਰਗ ਆ ਉਹ ਬਹੁਤ ਘੱਟ ਹੁੰਦਾ ਹਮੇਸ਼ਾ ਹੀ। ਤੇ ਇਸੇ ਤਰ੍ਹਾਂ ਹੀ ਅਸੀਂ ਮੀਡੀਆ ਤੋਂ ਆਸ ਕਰਦੇ ਹਾਂ ਕਿ ਜਦੋਂ ਜਿੱਦਾਂ ਹੁਣ ਸਾਡੇ ਰੇਡੀਓ ਦੇ ਸਾਰੇ ਜਿੰਨੇ ਵੀ ਹੋਸਟ ਨੇ ਪ੍ਰੋਗਰਾਮ ਦੇ ਉਹ ਸਾਰੇ ਆਉਂਦੇ ਆ ਤੇ ਉਹਨਾਂ ਦੇ ਜ਼ਰੀਏ ਅਸੀਂ ਨੌਜਵਾਨਾਂ ਤੱਕ ਪਹੁੰਚਾ ਸਕਦੇ ਹਾਂ। ਇਹਨਾਂ ਦਾ ਬਹੁਤ ਬਹੁਤ ਸਾਰਿਆਂ ਦਾ ਧੰਨਵਾਦ ਮੈਂ ਕਰਦਾ ਜੀ। ਤੇ ਬਾਕੀ ਗੀਤਾਂ ਦੀ ਗੱਲ ਜਿੱਦਾਂ ਕੀਤੀ ਆ ਵੀ ਉਹਦੇ ਵਿੱਚ ਵੀ ਜੇ ਅਸੀਂ ਗੀਤ ਕੋਈ ਚੰਗਾ ਲਿਖਦੇ ਹਾਂ ਤੇ ਤੁਸੀਂ ਜਿੰਨੇ ਮਰਜ਼ੀ ਇਹਨਾਂ ਗਾਉਣ ਵਾਲਿਆਂ ਨੂੰ ਅੱਜ ਦੇ ਨੂੰ ਸੁਣਾ ਲਓ ਤੇ ਉਹ ਕਹਿੰਦੇ ਆ ਵੀ ਦੂਜਾ ਜੇ ਕੋਈ ਹੋਰ ਗੀਤ ਹੈਗਾ ਤਾਂ ਦੇ ਦਿਓ ਵੀ ਇਹ ਤੂੰ ਰਹਿਣ ਦੇ। ਤੇ ਮੈਨੂੰ ਇਹੋ ਇੰਨੀ ਖੁਸ਼ੀ ਹੁੰਦੀ ਆ ਵੀ ਚਲੋ ਇੱਥੇ ਆ ਕੇ ਇਹੋ ਜਿਹੜੇ ਆਪਣੀ ਮਨ ਦੀ ਜਿਹੜੀ ਗੱਲ ਆ ਜਾਂ ਜਿਹੜਾ ਸੁਣਾਉਣਾ ਅਸੀਂ ਸੁਣਾ ਸਕਦੇ ਹਾਂ। ਆਹ ਜਿਹੜਾ ਗੀਤ ਮੈਂ 2-3 ਗਾਇਕਾਂ ਨੂੰ ਸੁਣਾਇਆ ਤੇ ਇਹਦੇ ਵਿੱਚੋਂ ਇੱਕ ਸਿਰਫ ਸੰਗਤਾਰ ਨੇ ਮੈਨੂੰ ਕਿਹਾ ਵੀ ਬਹੁਤ ਵਧੀਆ, ਨਹੀਂ ਤਾਂ ਮੋਸਟਲੀ ਜਿਹੜੇ ਦੂਜੇ ਸੀ ਉਹ ਕਹਿੰਦੇ ਭਾਜੀ ਕੋਈ ਹੋਰ ਹੈਗਾ ਤਾਂ ਅੱਜ ਕੱਲ੍ਹ ਦੇ ਮੌਸਮ ਦਾ ਕੋਈ ਇੱਦਾਂ ਦਾ ਦੇ। ਤੇ ਮੈਨੂੰ ਇੰਨੀ ਸੰਤੁਸ਼ਟੀ ਹੈ, ਮੈਂ ਕਹਿੰਦਾ ਹੁੰਦਾ ਵੀ ਕੋਈ ਨਹੀਂ, ਮੈਂ ਆਪ ਉੱਥੇ ਜਾ ਕੇ ਸੀਨੀਅਰ ਸੁਸਾਇਟੀ 'ਚ ਅੰਕੜੀ ਸਾਧਨ ਪ੍ਰੋਗਰਾਮ ਦੇ ਹਿੱਸਾ ਦੇ ਦਿੰਦੇ, ਉੱਥੇ ਸੁਣਾ ਦੇਣਾ, ਇੱਥੇ ਸੁਣਾ ਦੇਣਾ। ਚਲੋ ਮੈਂ ਗੀਤ ਸੁਣਾਉਣ ਦੀ ਬਹੁਤੀ ਗੱਲ ਨਹੀਂ ਕਰਦਾ ਕਿ ਜੋ ਭਗਤ ਸਿੰਘ ਉਹਨਾਂ ਨੇ ਕਿਤਾਬ ਦਾ ਵਰਕਾ ਮੋੜਿਆ ਫਾਂਸੀ ਚੜ੍ਹਨ ਤੋਂ ਪਹਿਲਾਂ
ਉਸ ਦੇ ਉੱਪਰ ਇਹ ਕੁਝ ਲਾਈਨਾਂ ਲਿਖੀਆਂ ਸੀ। ਫਾਂਸੀ ਚੜ੍ਹਦਾ ਭਗਤ ਸਿਉ, ਫਾਂਸੀ ਚੜ੍ਹਦਾ ਭਗਤ ਸਿਉ, ਕਿਸ ਕਿਤਾਬ ਦਾ ਬਰਕਾ ਮੋੜ ਗਿਆ। ਆਓ ਪੜ੍ਹੀਏ ਨੌਜਵਾਨੋ, ਕਿਹੜੀ ਗੱਲ ਨਾਲ ਜੋੜ ਗਿਆ। ਆਓ ਪੜ੍ਹੀਏ ਨੌਜਵਾਨੋ, ਕਿਹੜੀ ਗੱਲ ਨਾਲ ਜੋੜ ਗਿਆ। ਹੱਥ ਕਿਸ ਗਿਆਨ ਦਾ ਸੂਰਜ ਹੋਊ, ਜਦੋਂ ਵਕਤ ਸ਼ੇਰ ਕੋਲ ਥੋੜਾ ਸੀ। ਕੀ ਸੋਚਦਾ ਪਹੁੰਚਿਆ ਤਖਤੇ ਤੇ, ਨਾਲ ਇਨਕਲਾਬੀ ਜੋੜਾ ਸੀ। ਸਾਡੇ ਗਲ ਜੰਜੀਰ ਗੁਲਾਮੀ ਦੀ, ਗਲ ਜੰਜੀਰ ਗੁਲਾਮੀ ਦੀ, ਉਹ ਕਿਸ ਨਾਰੇ ਨਾਲ ਤੋੜ ਗਿਆ। ਆਓ ਪੜ੍ਹੀਏ ਨੌਜਵਾਨੋ, ਕਿਹੜੀ ਗੱਲ ਨਾਲ ਜੋੜ ਗਿਆ। ਫਾਂਸੀ ਚੜ੍ਹਦਾ ਭਗਤ ਸਿਉ, ਕਿਸ ਕਿਤਾਬ ਦਾ ਬਰਕਾ ਮੋੜ ਗਿਆ। ਬੰਦੇ ਦਾ ਬੰਦਾ ਰੱਬ ਹੋਵੇ, ਕੋਈ ਧਰਮ ਦੇ ਨਾਂ ਤੇ ਲੁੱਟੇ ਨਾ। ਸਾਨੂੰ ਫਰਕ ਨਾ ਕਾਲੇ ਗੋਰਿਆਂ 'ਚ, ਮਾੜੇ ਦਾ ਸੁਪਨਾ ਟੁੱਟੇ ਨਾ। ਬੰਦੇ ਦਾ ਬੰਦਾ ਰੱਬ ਹੋਵੇ, ਕੋਈ ਧਰਮ ਦੇ ਨਾਂ ਤੇ ਲੁੱਟੇ ਨਾ। ਸਾਨੂੰ ਫਰਕ ਨਾ ਕਾਲੇ ਗੋਰਿਆਂ ਦਾ, ਮਾੜੇ ਦਾ ਸੁਪਨਾ ਟੁੱਟੇ ਨਾ। ਆਓ ਪੜ੍ਹੀਏ ਉਹਨਾਂ ਕਿਤਾਬਾਂ ਨੂੰ, ਜਿਨ੍ਹਾਂ ਦਾ ਕੱਢ ਨਿਚੋੜ ਗਿਆ। ਫਾਂਸੀ ਚੜ੍ਹਦਾ ਭਗਤ ਸਿਉ, ਕਿਸ ਕਿਤਾਬ ਦਾ ਬਰਕਾ ਮੋੜ ਗਿਆ। ਆਓ ਪੜ੍ਹੀਏ ਨੌਜਵਾਨੋ, ਉਹ ਕਿਹੜੀ ਗੱਲ ਨਾਲ ਜੋੜ ਗਿਆ। ਹੰਝੂਆਂ ਨਾਲ ਨਾ ਖਾਰਾ ਕਰਿਓ, ਮੁੜ ਪਾਣੀ ਪੰਜ ਦਰਿਆਵਾਂ ਦਾ। ਭੁੱਖ ਗਰੀਬੀ ਯੁੱਧ ਤੇ ਹਿੰਸਾ, ਨਾ ਡੋਲਿਓ ਖੂਨ ਭਰਾਵਾਂ ਦਾ। ਇਨਕਲਾਬ ਦੀ ਚਾਦਰ ਉੱਤੇ ਲਿਖ ਜ਼ਿੰਦਾਬਾਦ ਕਿਉਂ ਓੜ ਗਿਆ। ਫਾਂਸੀ ਚੜ੍ਹਦਾ ਭਗਤ ਸਿਉ, ਕਿਸ ਕਿਤਾਬ ਦਾ ਬਰਕਾ ਮੋੜ ਗਿਆ। ਕਿਸ ਕਿਤਾਬ ਦਾ ਬਰਕਾ ਮੋੜ ਗਿਆ। ਧੰਨਵਾਦ। ਥੈਂਕ ਯੂ ਬਹੁਤ ਬਹੁਤ ਲਾਡੀ। ਤੇ ਹੁਣ ਮੈਂ ਬੁਲਾਵਾ ਦਿੰਦਾ ਹੈਗਾ ਜਸਪ੍ਰੀਤ ਨੂੰ, ਜਸਪ੍ਰੀਤ ਗਿੱਲ। ਉਹ ਆ ਕੇ ਆਪਣੀ ਰਚਨਾ ਤੁਹਾਡੇ ਨਾਲ ਸਾਂਝੀ ਕਰਨਗੇ। ਇਸ ਤੋਂ ਬਾਅਦ ਰਵਿੰਦਰ ਸ਼ੇਰ ਗਿੱਲ ਹੋਣੀ ਤਿਆਰ ਰਹਿਣ। ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ। ਅੱਜ ਦੇ ਇਸ ਈਵੈਂਟ ਦੇ ਵਿੱਚ ਅਸੀਂ ਸਾਰੇ ਇਕੱਠੇ ਹੋਏ ਹਾਂ, ਕੁਝ ਵਿਚਾਰਾਂ ਸੁਣਨ ਦਾ ਮੌਕਾ ਮਿਲਿਆ ਜਿਹੜੀਆਂ ਦਿਲ ਤੇ ਲੱਗੀਆਂ। ਤੇ ਸ਼ਮੂਲੀਅਤ ਦੀ ਕਮੀ ਆ ਜਿਹੜੀ ਉਹ ਖਲਦੀ ਆ, ਹੋਰ ਲੋਕ ਸ਼ਾਮਲ ਹੋਣੇ ਚਾਹੀਦੇ ਆ, ਸਪੈਸ਼ਲੀ ਯੰਗ ਜਨਰੇਸ਼ਨ। ਸੋ ਇੱਕ ਗਜ਼ਲ ਸ਼ੇਅਰ ਕਰਾਂਗੇ ਤੁਹਾਡੇ ਸਾਰਿਆਂ ਨਾਲ। ਮੂੰਹੋਂ ਕਿਸੇ ਦੇ ਖੋਈਆਂ ਤੈਨੂੰ, ਮੂੰਹੋਂ ਕਿਸੇ ਦੇ ਖੋਈਆਂ ਤੈਨੂੰ, ਕਿੱਥੇ ਹਜ਼ਮ ਆਉਣੀਆਂ ਸੀ। ਜੇ ਰੱਖਦਾ ਖੰਭਾਂ ਦੇ ਭਰੋਸੇ, ਤੂੰ ਕਿੰਨੀਆਂ ਉਡਾਰੀਆਂ ਲਾਉਣੀਆਂ ਸੀ। ਤੂੰ ਕਰਦਾ ਰਿਹਾ ਹੈ ਫੈਸਲੇ ਹੋਰਾਂ ਦੇ ਵੱਲ ਦੇਖ ਦੇਖ, ਤੂੰ ਕਰਦਾ ਰਿਹਾ ਹੈ ਫੈਸਲੇ ਹੋਰਾਂ ਦੇ ਵੱਲ ਦੇਖ ਦੇਖ। ਬਹੁਤ ਸੀ ਉਹ ਮੰਜ਼ਲਾਂ ਜੋ ਤੂੰ ਕਾਬਲੀਅਤ ਨਾਲ ਪਾਉਣੀਆਂ ਸੀ। ਕੁਦਰਤ ਨੂੰ ਪ੍ਰਵਾਨ ਜੇ ਹੁੰਦੀ ਪਰਵਾਜ਼ ਬਿਨ ਪਰਾਂ ਦੀ, ਕੁਦਰਤ ਨੂੰ ਪ੍ਰਵਾਨ ਜੇ ਹੁੰਦੀ ਪਰਵਾਜ਼ ਬਿਨ ਪਰਾਂ ਦੀ, ਫਿਰ ਮਿੱਟੀ ਚ ਰਿੰਗਣ ਵਾਲਿਆਂ ਨੇ ਵੀ ਹਵਾ ਚ ਲੀਹਾਂ ਮੋਹਣੀਆਂ ਸੀ। ਵਾਰ-ਵਾਰ ਕਿਉਂ ਕਰਦਾ ਹੈ, ਵਾਰ-ਵਾਰ ਕਿਉਂ ਕਰਦਾ ਹੈ ਤੂੰ ਗੱਲ ਕਿਸਮਤਾਂ ਰੁੱਸੀਆਂ ਦੀ। ਤੇਰੇ ਜਜ਼ਬਿਆਂ ਦੀ ਧਮਕ ਨੇ ਹੀ ਸੁੱਤੀਆਂ ਤਕਦੀਰਾਂ ਜਗਾਉਣੀਆਂ ਸੀ। ਚੰਦ ਸ਼ੇਰ ਜਿਹੜੇ ਮੈਂ ਤੁਹਾਡੇ ਨਾਲ ਹੋਰ ਸ਼ੇਅਰ ਕਰਾਂਗਾ, ਉਸ ਤੋਂ ਬਾਅਦ ਇਜਾਜ਼ਤ ਲਵਾਂਗਾ। ਖੜਾ ਖੜਾ ਤੂੰ ਰੁੱਖ ਨਾ ਹੋ ਜੀ, ਖੜਾ ਖੜਾ ਤੂੰ ਰੁੱਖ ਨਾ ਹੋ ਜੀ,
रूह नूं लग्या दुख ना हो जाई, आवाज तेरी विच हौसला गरजे, कहर वेख तू चुप ना हो जाए। दीन भावना सरबत लई रखी, सरमाएदारी वाली भुख ना हो जाई, बलना सिख मशाला वांगू किते हनेरा घुप ना हो जाए। नैक देवी तू हर हिरदे नूं, नैक देवी तू हर हिरदे नूं, जो पिंडा साड़े धुप ना हो जाई। आखिरी शेर है, जे धरती है सचमुच मां जी, जे धरती है सचमुच मां जी, फिर नरमोहा पुत ना हो जाए। वाह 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 वाह। बहुत वधिया। ਤੇ ਹੁਣ ਮੈਂ ਬੁਲਾਵਾ ਦਿੰਦਾ ਰਵਿੰਦਰ ਸ਼ੇਰਗਿੱਲ ਨੂੰ। ਰਵਿੰਦਰ ਸ਼ੇਰਗਿੱਲ ਉਹਨਾਂ ਨੇ ਮੇਰੇ ਖਿਆਲ 2 ਕਿਤਾਬਾਂ ਇਹਨਾਂ ਨੇ ਕਵਿਤਾ ਦੀਆਂ ਲਿਖੀਆਂ ਨੇ ਤੇ ਬਹੁਤ ਵਧੀਆ ਆਪਣੇ ਮਨ ਦੇ ਪ੍ਰਭਾਵ ਹਾਵ ਤੁਹਾਡੇ ਨਾਲ ਸਾਂਝੇ ਕਰਦੇ ਨੇ। ਰਵਿੰਦਰ ਸ਼ੇਰਗਿੱਲ। ਪਿਛਲੀਆਂ ਵਿਚਾਰਾਂ ਸੁਣ ਕੇ ਐਕਚੁਅਲੀ ਰੂਹ ਤਾਂ ਇਸ ਤਰ੍ਹਾਂ ਕਰ ਰਹੀ ਹੈ ਕਿ ਉਹਨਾਂ ਵਿਚਾਰਾਂ ਤੇ ਆਪਾਂ ਉਹਨਾਂ ਨੂੰ ਅਗਾਂਹ ਵਧਾਈਏ। ਮੈਨੂੰ ਇਸ ਤਰ੍ਹਾਂ ਲੱਗਦਾ ਕਿ ਭਗਤ ਸਿੰਘ ਇੱਕ ਤਾਂ ਸ਼ਖਸ ਦਾ ਨਾਂ ਹੈ, ਪਰ ਉਸ ਤੋਂ ਵੱਡਾ ਇੱਕ ਸੋਚ ਦਾ ਨਾਂ ਹੈ। ਇੱਕ ਪੁਰਾਣੀ ਮਿਸਾਲ ਯਾਦ ਆਉਂਦੀ ਆ ਮੇਰੇ ਖਿਆਲ, ਜਿਹੜੀ ਆਪਣੀ ਦੁਬਿਧਾ ਜਿਹਦੇ ਵਿੱਚ ਸ਼ਾਇਦ ਸੋਲੂਸ਼ਨ ਲਾਈ ਕਰਦਾ ਹੋਵੇ। ਕਹਿੰਦੇ ਪੁਰਾਣੀ ਮਿਸਾਲ ਆ ਕਿ ਤੁਸੀਂ ਉਬਲਦੇ ਭਾਂਡੇ ਦੇ ਵਿੱਚ ਡੱਡੂ ਜਾਂ ਫਰੋਗ ਨੂੰ ਉਹ 'ਚ ਤੁਸੀਂ ਪਾ ਦਿਓ, ਉਹ ਝੱਟ ਛਾਲ ਮਾਰ ਕੇ ਬਾਹਰ ਆ ਜਾਏਗਾ। ਪਰ ਜੇ ਤੁਸੀਂ ਠੰਡੇ ਬਰਤਨ ਦੇ ਵਿੱਚ ਡੱਡੂ ਨੂੰ ਰੱਖ ਦਿੰਦੇ ਆ ਤੇ ਮਿੱਠੀ ਮਿੱਠੀ ਹੀਟ ਲਾ ਦਿੰਦੇ ਆ, ਉਹਨੂੰ ਐਡਜਸਟ ਕਰਦਾ ਜਾਂਦਾ, ਉਹਨੂੰ ਰੀਅਲਾਈਜ਼ ਨਹੀਂ ਹੁੰਦਾ ਕਿ ਕੀ ਕੁਛ ਹੋ ਰਿਹਾ। ਮੇਰੇ ਖਿਆਲ 'ਚ ਆਪਣੀ ਵੀ ਕੁਛ ਐਸੀ ਦੁਬਿਧਾ ਆ। ਬਹੁਤ ਸਾਰੀਆਂ ਇਹਦੀਆਂ ਐਗਜ਼ਾਮਪਲਸ ਮਿਲ ਸਕਦੀਆਂ। ਜੇ ਗਲੋਬਲ ਲੈਵਲ ਤੇ ਆਪਾਂ ਦੇਖਣਾ ਹੋਵੇ, ਪੰਜਾਬ 'ਚ ਅੰਕੜੇ ਹੋ ਰਿਹਾ, ਹਿੰਦੁਸਤਾਨ ਦੇ ਅੰਕੜੇ ਹੋ ਰਿਹਾ, ਗਲੋਬ ਤੇ ਮੇਰੇ ਖਿਆਲ 'ਚ ਕਿ ਫੀਮੇਲਸ ਦੀ ਪਾਪੂਲੇਸ਼ਨ ਮੇਲਸ ਦੇ ਨਾਲੋਂ ਜ਼ਿਆਦਾ। ਜੇ ਫੀਮੇਲਸ ਨੇ ਫੀਮੇਲ ਲੀਡਰ ਚੂਜ਼ ਕਰਨਾ ਹੋਵੇ ਕਰ ਸਕਦੀਆਂ, ਪਰ ਆਪਾਂ ਇਹਨਾਂ ਚੀਜ਼ਾਂ ਬਾਰੇ ਕਿ ਇਸ ਤਰੀਕੇ ਨਾਲ ਸੋਚਦੇ ਨਹੀਂ। ਇਸ ਤਰੀਕੇ ਨਾਲ ਆਪਾਂ ਕਿਰਤੀਆਂ ਦੀ ਗੱਲ ਕਰਦੇ ਹਾਂ। ਕਿਰਤੀ ਵੀ ਆਪਣੇ ਚੋਂ ਲੀਡਰ ਚੁਣੇ ਜਾ ਸਕਦੇ। ਮੈਂ ਸਮਝਦਾ ਕਿ ਜਿਸ ਤਰ੍ਹਾਂ ਸਟਰਕਚਰ ਹੈ ਇਸ ਵੇਲੇ, ਬਹੁਤ ਸਾਰੀਆਂ ਆਪਣੇ ਜਿਹੜੀਆਂ ਪਾਵਰਸ ਆਪਣੇ ਅਗੇਂਸਟ ਆ, ਕਿਉਂਕਿ ਸਰਮਾਇਆ ਬਹੁਤ ਥੋੜ੍ਹੇ ਲੋਕਾਂ ਦੇ ਹੱਥ ਆ ਗਿਆ, ਉਹਨਾਂ ਕੋਲ ਮੀਡੀਆ ਆ ਗਿਆ, ਉਹ ਮੈਸੇਜ ਨੂੰ ਕੰਟਰੋਲ ਕਰਦੇ ਆ। ਪਰ ਫਿਰ ਵੀ ਆਵਾਮ ਉੱਠ ਸਕਦਾ, ਉਹਨਾਂ ਦੀ ਗਿਣਤੀ ਇੰਨੀ ਜ਼ਿਆਦਾ ਆ ਕਿ ਇਹ ਬਹੁਤ ਸਾਰੀਆਂ ਚੀਜ਼ਾਂ, ਜਿੱਦਾਂ ਤੁਸੀਂ ਗੱਲ ਕਰ ਰਹੇ ਸੀ ਕਿ ਜਿਹੜੀ ਟ੍ਰੈਂਡ ਆ ਗਲੋਬਲ, ਇਹਦੇ ਬਹੁਤ ਸਾਰੇ ਬੈਕਗਰਾਉਂਡ ਹੈਗੀ ਆ ਕਿ ਕੋਈ ਜਿਹੜੀ ਰਾਈਟ ਨੂੰ ਜਾ ਰਹੀ ਆ। ਜਨਰਲੀ ਇਹ ਚੀਜ਼ਾਂ ਰਿਜ਼ੋਲਵ ਹੁੰਦੀਆਂ ਕਿ ਇਨਕਲਾਬ ਹੋ ਕੇ ਰਿਜ਼ੋਲਵ ਹੋਊਗਾ, ਕਿਉਂਕਿ ਇਹ ਅੰਤ ਨੂੰ ਚੀਜ਼ਾਂ ਦਾ ਨਿਚੋੜ ਜ਼ਰੂਰ ਨਿਕਲੂਗਾ। ਪਰ ਕਈ ਵਾਰੀ ਬਹੁਤ ਐਕਸਟ੍ਰੀਮ ਤੇ ਚੀਜ਼ਾਂ ਚਲੇ ਜਾਂਦੀਆਂ, ਕਿ ਉਹ ਪੈਂਡਲਮ ਕਈ ਵਾਰੀ ਇੱਧਰ ਨੂੰ ਜ਼ਿਆਦਾ ਸਵਿੰਗ ਕਰ ਜਾਂਦਾ, ਫਿਰ ਕਈ ਵਾਰੀ ਇੱਧਰ ਨੂੰ ਜ਼ਿਆਦਾ ਸਵਿੰਗ ਕਰ ਜਾਂਦਾ। ਸੋ ਐਨੀਵੇ ਥੋੜ੍ਹੇ ਮਨ 'ਚ ਬੁਲਬੁਲੇ ਸੀਗੇ ਇਸ ਤਰ੍ਹਾਂ ਦੇ। 2019 ਦੇ ਵਿੱਚ ਨਨਕਾਣਾ ਸਾਹਿਬ ਗੁਰੂ ਨਾਨਕ ਦੇਵ ਜੀ ਦੇ 550ਵੇਂ ਦਿਹਾੜੇ ਤੇ ਜਾਣ ਦਾ ਮੌਕਾ ਮਿਲਿਆ। ਛੋਟੀ ਮੈਂ ਉਦਾਹਰਨ ਦਿੰਦਾ। ਸ਼ਖਸ ਮੈਨੂੰ ਜਾਣਦੇ ਨਹੀਂ ਸੀਗੇ। ਅਸੀਂ ਇਕੱਠੇ ਹੋ ਕੇ ਵਾਹਗਾ ਬਾਰਡਰ ਤੇ ਕ੍ਰਾਸ ਕਰਨਾ ਸੀਗਾ, ਇੱਕੋ ਗੱਡੀ ਦੇ ਵਿੱਚ ਗਏ। ਜਿੰਨੀ ਵਾਰ ਹੁੰਦੀ ਮੇਰੇ ਤੋਂ ਕਾਫੀ ਸਿਆਣੀ ਸੀ, ਮੈਂ ਉਹਨਾਂ ਦਾ ਆਦਰ ਕਰਦਾ। ਪਰ ਉਹਨਾਂ ਦੀਆਂ ਜਿਹੜੀਆਂ ਗੱਲਾਂ ਸੀਗੀਆਂ, ਕੋਈ ਕੈਨੇਡਾ ਤੋਂ ਸੀ, ਕੋਈ ਇੰਗਲੈਂਡ ਤੋਂ ਸੀ, ਕੋਈ ਇੰਡੀਆ ਤੋਂ ਸੀਗੀਆਂ, ਉਹਨਾਂ ਦੀਆਂ ਇਹ ਸੀਗੀਆਂ ਕਿ ਜੇ ਮੈਨੂੰ ਫਲਾਣਾ ਮਿਨਿਸਟਰ ਜਾਣਦਾ, ਕੈਨੇਡਾ ਵਾਲੇ ਨੂੰ ਵੀ ਮਿਨਿਸਟਰ ਜਾਣਦੇ ਸੀ, ਇੰਡੀਆ ਵਾਲੇ ਨੂੰ ਵੀ ਜਾਣਦੇ ਸੀਗੇ, ਜਾਂ ਮੈਨੂੰ ਫਲਾਣਾ DSP ਜਾਣਦਾ। ਮੈਂ ਅੰਤ ਨੂੰ ਜਦੋਂ ਥੋੜ੍ਹੀ ਵਾਕਫੀਤ ਹੋ ਗਈ, ਮੈਂ ਕਿਹਾ ਆਪਾਂ ਜਿਹੜੇ ਸ਼ਖਸ ਦੇ ਦਰਸ਼ਨ ਕਰਨ ਜਾ ਰਹੇ ਹਾਂ ਉਹ ਗਰੀਬਾਂ ਦਾ ਹੱਥ ਫੜਦਾ ਸੀ। ਤੁਹਾਡੀ ਗੱਲ ਕੋਈ ਗਰੀਬਾਂ ਦੇ ਤਾਂ ਨੇੜੇ ਨਹੀਂ, ਆਪਾਂ ਗੱਲਾਂ ਇੱਥੇ ਕਰ ਰਹੇ ਹਾਂ। ਮੇਰੇ ਖਿਆਲ 'ਚ ਆਪਣੀ ਇਨਸਾਨ ਦੀ ਦੁਬਿਧਾ, ਭਾਵੇਂ ਆਪਾਂ ਵਰਕਿੰਗ ਕਲਾਸ ਦੀ ਸਟਰਗਲ ਦੀਆਂ ਗੱਲਾਂ ਕਰਦੇ ਹਾਂ, ਪਰ ਜਿਹੜੇ ਉਹ ਵੀ ਲੋਕ ਆ, ਮੈਨੂੰ ਲੱਗਦਾ ਕਿ ਆਪਾਂ ਕਈ ਵਾਰੀ ਫੋਟੋ ਮਿਨਿਸਟਰ ਨਾਲ ਖਿਚਾਉਣੀ ਚਾਹੁੰਦੇ ਹਾਂ, ਪਰ ਦੂਸਰੇ ਪਾਸੇ ਆਪਾਂ ਗੱਲਾਂ ਕਰਦੇ ਹਾਂ ਕਿ ਭਗਤ ਸਿੰਘ ਦੀ ਫਿਲਾਸਫੀ ਆਪਾਂ ਉਹਨਾਂ ਵਾਲੀ ਪੱਗ ਬੰਨ੍ਹ ਲਈ, ਉਹਨਾਂ ਵਾਲੀ ਟੀ-ਸ਼ਰਟ ਪਾ ਲਈ, ਇੱਥੇ ਕਿਤੇ ਰਹਿ ਗਈਆਂ। ਮੈਂ ਹੁਣ ਛੋਟੀਆਂ ਕਵਿਤਾ ਪੜ੍ਹਦਾ ਕਿਉਂਕਿ ਮੈਂ ਸਮਾਂ ਪਹਿਲਾਂ ਹੀ ਕਾਫੀ ਲੈ ਲਿਆ। ਉਹਨਾਂ ਦੀ ਸੋਚ ਤੋਂ ਗੱਲ ਸੀਗੀ। ਮੈਂ ਪੁਰਾਣੀਆਂ ਕਵਿਤਾਵਾਂ 'ਚ ਛੋਟੀਆਂ ਜਿਹੜੇ ਨਜ਼ਮਾਂ ਪੜ੍ਹੂੰਗਾ ਜੀ। ਇਹਦਾ ਨਾਂ ਹੈਗਾ ਕਲਮਾਂ। ਸਾਹਿਤ ਦਾ ਇਹ ਕੱਢਣ ਕਸੀਦਾ, ਰਲ ਅੱਖਰਾਂ ਨੂੰ ਜੋੜਦੀਆਂ, ਬੈਠੀਆਂ ਦਿਲ ਦੇ ਖੋਲ ਖਜ਼ਾਨੇ, ਸਿਰਫ ਪੜ੍ਹਨ ਵਾਲਿਆਂ ਨੂੰ ਲੋੜਦੀਆਂ। ਵਿੱਚ ਕਤਾਰਾਂ ਜੜਦੀਆਂ ਮੋਤੀ, ਗੱਲਾਂ ਪਿੰਡ ਦੇ ਬੋੜਦੀਆਂ। ਸ਼ੇਰਗਿੱਲ ਜਿਨ੍ਹਾਂ ਕਲਮਾਂ ਦੇ ਵਿੱਚ ਤਾਕਤ, ਉਹ ਮੂੰਹ ਤਲਵਾਰਾਂ ਦੇ ਬੋੜਦੀਆਂ।
दूसरी का नाम है जी दुनिया का नागरिक। कबीलियां कौमां ते धर्मां दियां छड्ड, ऊच नीच नस्लां ते भरमां चों निकल, गरीबी अमीरी ते अहुदियां दे लेबलां नूं भुला उच्ची सोच का मालक बन, दुनिया का नागरिक बन। पहाड़ां ते चढ़ के वेख, धरती एक है, दरियावां विच तैर के वेख, पानी एक है, धुप्पां विच बैठ के वेख, सूरज एक है, रुखां तो पुछ के वेख, हवा एक है, अपनी होंद दा जाचक बन, दुनिया का नागरिक बन। उत्तर स्थान ते दक्षिण स्थान ना मन, पूर्व स्थान ते पश्चिम स्थान ना वंड, धर्मां पिछे धर्मां दे फीते ना कर, धरती का वारिस बन, दुनिया का नागरिक बन। क्या मैं लास्ट पढ़ूंगा जी। आसमानां तो उच्ची, पहाड़ां दे अगे होर पहाड़ हन, उजाड़ां दे परे होर उजाड़ हन, तूफानां दे अंदर होर तूफान हन, आसमानां तो उत्ते होर आसमान हन। ऐ बंदे अपनियां गहराइयां दी जारी तू खोज रख, ऐ बंदे अपनियां गहराइयां दी जारी तू खोज रख, बेहद दर्जे ने तलीम दे आसमानां तो उच्ची सोच रख, बेहद दर्जे ने तलीम दे आसमानां तो उच्ची सोच रख। थैंक यू। थैंक यू जी बहुत बहुत। ਹੁਣ ਮੈਂ ਸੱਦਾ ਦਿੰਦਾ ਹੈਗਾ ਜੋਗਿੰਦਰ ਰੰਧਾਵਾ ਉਹਨਾਂ ਨੂੰ, ਉਹ ਆ ਕੇ ਤੁਹਾਡੇ ਨਾਲ ਆਪਣੀ ਮਨਪਸੰਦ ਦੀ ਕੋਈ ਗਜ਼ਲ ਜਾਂ ਕੋਈ ਵੀ ਰਚਨਾ ਜਿਹੜੀ ਹੈਗੀ ਆ ਉਹ ਸਾਂਝੀ ਕਰਨ, ਤੇ ਇਸ ਤੋਂ ਬਾਅਦ ਪਰਵਿੰਦਰ ਧਾਲੀਵਾਲ ਜੀ ਨੇ ਤਿਆਰ ਰਹਿਣ। ਧੰਨਵਾਦ ਜੀ। दोस्तों, अज काफ़ी देर बाद असीं दोबारा इकट्ठे होए हैं। भगत सिंह ने जिस तरह कहा सी कि जिन्नी देर तक मनुख हथों मनुख की लुट खत्म नहीं हुंदी उदों तक इस समाज दे विच बराबरता नहीं आ सकती। इस तरह की एक गज़ल कविंदर चांद की पेश कर रहा। हर सीना तुखदा तुखदाए, हर सीना तुखदा तुखदाए, ते सोचां विच जवाला है। एक चीज बदलिया नहीं सरना, ए ढांचा बदलन वाला है। एक चीज बदलिया नहीं सरना, ए ढांचा ही बदलन वाला है। हर सीना तुखदा तुखदाए, आजाद मुल्क दे वासी हां, पर जहन च पिंजरे लटके ने। आजाद मुल्क दे वासी हां, पर जहन च पिंजरे लटके ने। संसद विच गहमा गहमी है, उपरा हुसैनी वाला है। संसद विच गहमा गहमी है, उपरा हुसैनी वाला है। बुल्ला ते नारे मोए ने, बुल्ला ते नारे मोए ने, सोचा ते पैरे जारी ने। सानू रात नहोरे दिंदी है, अजे काफी दूर उजाला है। सानू रात नहोरे दिंदी है, अजे काफी दूर उजाला है। एक चीज बदलिया नहीं सरना, कर्मा धर्मा दे ओले चो केड़ा है की पहचान करा। कर्मा धर्मा दे ओले चो केड़ा है की पहचान करा। एक हथ च ने हथियार फड़े, ते दूजे दे विच माला है।
ਇੱਕ ਹੱਥ 'ਚ ਨੇ ਹਥਿਆਰ ਫੜੇ ਤੇ ਦੂਜੇ ਦੇ ਵਿੱਚ ਮਾਲਾ ਹੈ। ਰਾਜੇ ਦੇ ਹਾਕਮ ਕਹਿੰਦੇ ਨੇ, ਰਾਜੇ ਦੇ ਹਾਕਮ ਕਹਿੰਦੇ ਨੇ, ਮਜ਼ਦੂਰ ਤੇ ਹੈ ਹੁਣ ਖੁਸ਼ਹਾਲੀ, ਉਹਦੇ ਬਾਲ ਵੀ ਕੰਮ ਤੇ ਜਾਂਦੇ ਨੇ ਤੇ ਮਿਲਦਾ ਰੋਜ਼ ਨਵਾਲਾ ਹੈ। ਉਹਦੇ ਬਾਲ ਵੀ ਕੰਮ ਤੇ ਜਾਂਦੇ ਨੇ ਤੇ ਮਿਲਦਾ ਰੋਜ਼ ਨਵਾਲਾ ਹੈ। ਇੱਕ ਚੀਜ਼ ਬਦਲਿਆ ਨਹੀਂ ਸਰਨਾ, ਪਾਤਾਲ ਵਿਛਾਣੀ ਜਾਂਦੇ ਹਾਂ, ਪਤਾਲ ਵਿਛਾਣੀ ਜਾਂਦੇ ਹਾਂ, ਹੈ ਅੰਬਰ ਦਾ ਵੀ ਹੇਜ ਬੜਾ। ਇਹ ਧਰਤ ਵਿਚਾਰੀ ਪੁੱਛਦੀ ਐ ਮੇਰੇ ਦੁੱਖ ਦਾ ਕੀ ਉਪਰਾਲਾ ਹੈ। ਇਸ ਵਗਦੇ ਹੋਏ ਪਸੀਨੇ ਨੂੰ, ਇਸ ਵਗਦੇ ਹੋਏ ਪਸੀਨੇ ਨੂੰ ਸਦੀਆਂ ਤੋਂ ਮੁੱਲ ਨਹੀਂ ਮਿਲਿਆ। ਕੀ ਕਰੀਏ ਗੱਲ ਪਸੀਨੇ ਦੀ, ਹੁਣ ਖੂਨ ਵੀ ਸੁੱਕਣ ਵਾਲਾ ਹੈ। ਕੀ ਕਰੀਏ ਗੱਲ ਪਸੀਨੇ ਦੀ, ਹੁਣ ਖੂਨ ਵੀ ਸੁੱਕਣ ਵਾਲਾ ਹੈ। ਇੱਕ ਚੀਜ਼ ਬਦਲਿਆ ਨਹੀਂ ਸਰਨਾ, ਇੱਕ ਚੀਜ਼ ਬਦਲਿਆ ਨਹੀਂ ਸਰਨਾ। ਥੈਂਕ ਯੂ ਜੋਗਿੰਦਰ, ਬਹੁਤ ਬਹੁਤ। ਹੁਣ ਮੈਂ ਮਿਲਾ ਦਿੰਦਾ ਪ੍ਰਵਿੰਦਰ ਢਾਲੀਵਾਲ ਨੂੰ, ਉਹ ਆ ਕੇ ਆਪਣੀ ਰਚਨਾ ਤੁਹਾਡੇ ਨਾਲ ਸੁਣਾਉਣਗੇ। So I would like to recognize Robert Loyola, our ex-MLA, and now he's contesting another nomination for this constituency for Millwoods. So thank you for coming, thank you for attending this function. Ellerslie, sorry. Yeah. ਥੈਂਕ ਯੂ ਦਲਵੀਰ। ਮਾਨਯੋਗ ਪ੍ਰਧਾਨ ਮੰਡਲ ਤੇ ਸੂਝਵਾਨ ਸਰੋਤਿਓ, ਤੁਹਾਡੇ ਨਾਲ ਇੱਕ ਕਵਿਤਾ ਸ਼ੇਅਰ ਕਰਨ ਲੱਗਿਆ। ਸੁਣ ਵੀਰ ਭਗਤ ਸਿੰਘਾ ਸੱਚੀਆਂ ਆਖ ਸੁਣਾਵਾਂ ਓਏ, ਤੇਰੇ ਜਿਹੇ ਪੁੱਤ ਅੱਜ ਕੱਲ ਜੰਮਣੋਂ ਹਟ ਗਈਆਂ ਮਾਵਾਂ ਓਏ। ਅੱਜ ਕੱਲ ਦੇ ਪੁੱਤ ਨਸ਼ਿਆਂ ਦੇ ਵਿੱਚ ਰੁੜਦੇ ਜਾਂਦੇ ਨੇ, ਸੂਰਵੀਰਾਂ ਤੇ ਯੋਧਿਆਂ ਨੂੰ ਉਹ ਭੁੱਲਦੇ ਜਾਂਦੇ ਨੇ। ਥੋਡੀਆਂ ਜੋ ਕੁਰਬਾਨੀਆਂ ਕਿੱਦਾਂ ਯਾਦ ਕਰਾਵਾਂ ਓਏ, ਸੁਣ ਵੀਰ ਭਗਤ ਸਿੰਘਾ ਸੱਚੀਆਂ ਆਖ ਸੁਣਾਵਾਂ ਓਏ। ਜੋ ਸੀ ਤੇਰੇ ਸੁਪਨੇ ਅੱਜ ਵੀ ਪਏ ਅਧੂਰੇ ਨੇ, ਪਤਾ ਨਹੀਂ ਕਦ ਜਾ ਕੇ ਸੱਜਣਾ ਹੋਣੇ ਪੂਰੇ ਨੇ। ਇਹਨਾਂ ਨੂੰ ਸੱਚ ਕਰਨ ਲਈ ਕੀ ਜੁਗਤ ਬਣਾਵਾਂ ਹੋਏ, ਸੁਣ ਵੀਰ ਭਗਤ ਸਿੰਘਾ ਸੱਚੀਆਂ ਆਖ ਸੁਣਾਵਾਂ ਹੋਏ। ਕਈ ਪੱਗ ਤੇਰੇ ਬੰਨ੍ਹਦੇ, ਕਈ ਟੋਪੀ ਪਹਿਨਾਉਂਦੇ ਨੇ, ਸੱਜਣਾ ਤੈਨੂੰ ਧਰਮਾਂ ਦੇ ਵਿੱਚ ਵੰਡਣਾ ਚਾਹੁੰਦੇ ਨੇ। ਵਿਚਾਰਧਾਰਾ ਮੈਂ ਤੇਰੀ ਸਭ ਨੂੰ ਕਿਵੇਂ ਸਮਝਾਵਾਂ ਹੋਏ, ਸੁਣ ਵੀਰ ਭਗਤ ਸਿੰਘਾ ਸੱਚੀਆਂ ਆਖ ਸੁਣਾਵਾਂ ਹੋਏ। ਬੰਦੇ ਹੱਥੋਂ ਬੰਦੇ ਦੀ ਲੁੱਟ ਅੱਜ ਵੀ ਜਾਰੀ ਏ, ਮਿਹਨਤ ਕਸ਼ ਕਰਲਾਉਂਦੇ ਲੋਟੂਆਂ ਦੀ ਸਰਦਾਰੀ ਏ। ਆਤਮ ਹੱਤਿਆ ਵਾਲੀਆਂ ਲੋਕਾਂ ਚੁਣੀਆਂ ਰਾਵਾਂ ਹੋਏ, ਸੁਣ ਵੀਰ ਭਗਤ ਸਿੰਘਾ ਸੱਚੀਆਂ ਆਖ ਸੁਣਾਵਾਂ ਹੋਏ। ਅੱਜ ਵੀ ਕੁਝ ਨਹੀਂ ਬਦਲਿਆ ਸੱਜਣਾ ਪਹਿਲਾਂ ਵਰਗਾ ਹੈ, ਸਾਮਰਾਜ ਨੇ ਚਾਰੇ ਪਾਸੇ ਪਾਇਆ ਗਲਬਾ ਹੈ। ਕਿਹਨੂੰ ਦਿਆਂ ਮੈਂ ਦੋਸ਼ ਤੇ ਕਿਹਦਾ ਨਾਮ ਗਿਣਾਵਾਂ ਹੋਏ, ਸੁਣ ਵੀਰ ਭਗਤ ਸਿੰਘਾ ਸੱਚੀਆਂ ਆਖ ਸੁਣਾਵਾਂ ਹੋਏ। ਤਾਲੀ ਵਾਲ ਕਰੇ ਅਰਜੋਈ ਸੱਜਣਾ ਤੇਰੇ ਤਾਈ ਹੋਏ, ਹੋ ਸਕੇ ਤਾਂ ਮੁੜ ਇੱਕ ਵਾਰੀ ਫੇਰਾ ਪਾਈ ਹੋਏ। ਤੇਰੀ ਅੱਖੀਂ ਸਭ ਕੁਝ ਤੈਨੂੰ ਆਖ ਦਿਖਾਵਾਂ ਹੋਏ, ਸੁਣ ਤੇਰੀ ਅੱਖੀਂ ਸਭ ਕੁਝ ਤੈਨੂੰ ਆਖ ਦਿਖਾਵਾਂ ਹੋਏ, ਸੁਣ ਵੀਰ ਭਗਤ ਸਿੰਘਾ ਸੱਚੀਆਂ ਆਖ ਸੁਣਾਵਾਂ ਹੋਏ। ਤੇਰੇ ਜਿਹੇ ਪੁੱਤ ਅੱਜ ਕੱਲ ਜੰਮਣੋਂ ਹਟ ਗਈਆਂ ਮਾਵਾਂ ਹੋਏ। ਬਹੁਤ ਬਹੁਤ ਧੰਨਵਾਦ। Yeah, still we are making make a correction. ਸੋ ਇਹਦਾ ਮਤਲਬ ਇਹ ਆ ਵੀ ਇਕੱਲੀ ਜ਼ਿਆਦਾ ਸਟਾਫ ਡਾਕਟਰ ਸਾਹਿਬ ਜਿਹੜੀ ਸਾਡੀ ਵੀ ਥੋੜੀ ਬਹੁਤੀ ਹਿੱਲਣ ਲੱਗ ਗਈ। ਸੋ ਤੇ ਹੁਣ ਮੈਂ ਬੇਨਤੀ ਕਰਦਾ ਸਾਡੇ ਬੀਬੀ ਜਰਨੈਲ ਕੌਰ ਢਾਲੀਵਾਲ ਜੀ, ਉਹ ਜ਼ਰੂਰ ਸੁਣਾਉਣ, ਤੇ ਸਾਡੇ ਭੈਣ ਜੀ ਭਵਿੰਦਰ ਕੌਰ ਗਿੱਲੋਣੀ ਬੈਠੇ ਹੈਗੇ ਆ, ਇਹਨਾਂ ਤੋਂ ਬਾਅਦ ਉਹ ਜ਼ਰੂਰ ਸੁਣਾਉਣ ਕਵਿਤਾ ਜੀ।
ਸਤਿਕਾਰਯੋਗ ਪ੍ਰਧਾਨੀ ਮੰਡਲ ਅਤੇ ਸੂਝਵਾਨ ਸਰੋਤਿਓ, ਬਹੁਤ ਸਾਰੀ ਬਹਿਸ ਸੁਣੀ ਤੇ ਹੁਣ ਵੀ ਕਵਿਤਾਵਾਂ ਦੇ ਵਿੱਚ ਜਾਂ ਗੱਲਾਂ ਦੇ ਵਿੱਚ ਬਈ ਬਦਲਾਅ ਆਉਣਾ ਚਾਹੀਦਾ ਹੈ। ਜਦੋਂ ਐਜੂਕੇਸ਼ਨ ਸਿਸਟਮ ਬਦਲਾਅ ਲਿਆਉਣ ਵਾਲਾ ਨਹੀਂ ਹੈ ਤਾਂ ਬਦਲਾਅ ਕਿਵੇਂ ਆ ਸਕਦਾ? ਬਦਲਾਅ ਲਿਆਉਣਾ ਹੁੰਦਾ ਨੌਜਵਾਨਾਂ ਨੇ, ਉਹਨਾਂ ਨੂੰ ਕੁਰਾਹੇ ਪਾਇਆ ਜਾ ਰਿਹਾ ਹੈ, ਤਾਂ ਬਦਲਾਅ ਕਿਵੇਂ ਆ ਸਕਦਾ? ਮੈਂ ਅੱਖੀਂ ਡਿੱਠੀ ਹੋਈ ਗੱਲ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੀ ਹਾਂ ਵੀ ਸ਼ਹੀਦਾਂ ਦੇ ਥਰੂ ਉਹ ਨੌਜਵਾਨਾਂ ਨੂੰ ਕਿਵੇਂ ਗੁੰਮਰਾਹ ਕਰ ਰਹੇ ਹਨ। 23 ਮਾਰਚ ਨੂੰ ਅਚਾਨਕ ਭਗਤ ਸਿੰਘ ਦੀ ਯਾਦ ਆਈ। ਉਹਦਾ ਦਿਹਾੜਾ ਮਨਾਉਣ ਲਈ ਤੁਰ ਪਈ ਲੁਕਾਈ, ਝਾੜ ਪੂੰਝ ਧੋ ਧਾ ਕੇ ਉਹਦੇ ਬੁੱਤ ਨੂੰ ਲਿਸ਼ਕਾਇਆ। ਫਿਰ ਨੇਤਾ ਜੀ ਨੇ ਆ ਕੇ ਉਹਨਾਂ ਦੇ ਗਲੇ ਵਿੱਚ ਹਾਰ ਪਾਇਆ, ਕਿਉਂਕਿ ਸਰਕਾਰ ਮਨਾ ਰਹੀ ਸੀ। ਉਹ ਦਿਹਾੜਾ ਸਰਕਾਰ ਮਨਾ ਰਹੀ ਸੀ, ਇਹ ਸਮਾਗਮ ਸੀ ਸਰਕਾਰੀ। ਕੁਝ ਆਪੇ ਤੇ ਕੁਝ ਧੱਕੇ ਨਾਲ ਜਨਤਾ ਉੱਥੇ ਪਹੁੰਚੀ ਵਿਚਾਰੀ। ਸ਼ਰਧਾ ਤਾਂ ਭਾਵੇਂ ਵੱਧ ਘੱਟ ਹੀ ਹੁੰਦੀ ਹੈ ਨੇਤਾ ਦੇ ਅੰਦਰ, ਪਰ ਲੋਕਾਂ ਨੂੰ ਬੁੱਧੂ ਬਣਾਉਣ ਲਈ ਬੜੇ ਕਰਦੇ ਨੇ ਅਡੰਬਰ। ਪਹਾੜੇ ਦੇ ਟੱਟੂਆਂ ਵਿੱਚੋਂ ਕਿਸੇ ਨੇ ਕਿਹਾ, ਭਗਤ ਸਿਆਂ ਤੇਰੀ ਸੋਚ ਤੇ। ਫਿਰ ਜਰ ਦੇ ਨਾਲ ਭਰੇ ਹੋਏ ਬੁੱਲਾਂ ਚੋਂ ਆਵਾਜ਼ ਆਈ, ਪੈਰਾਂ ਦੇਾਂਗੇ ਠੋਕ ਕੇ। ਪਰ ਹੁਣ ਤਾਂ ਇਉਂ ਲੱਗਦਾ ਇਹ ਸਿਰਫ ਰਹਿ ਗਿਆ ਇਹ ਨਾਰਾ। ਤੁਸੀਂ ਕਿਹੜਾ ਭੁੱਲੇ ਹੋ? ਤੁਹਾਨੂੰ ਵੀ ਪਤਾ ਹੀ ਹੈ ਸਾਰਾ। ਜਦੋਂ ਬਸੰਤੀ ਪੱਗਾਂ ਵਾਲਾ ਕਾਫਲਾ ਸਮਾਗਮ ਤੋਂ ਹੈ ਮੁੜਨਾ, ਸ਼ਾਮ ਤੱਕ ਸੋਚ ਬਦਲ ਜਾਏਗੀ ਤੇ ਮਹਿਫਲਾਂ ਵਿੱਚ ਆ ਜੁੜਨਾ। ਭਗਤ ਸਿੰਘ ਦੀ ਸੋਚ ਵਾਲੇ ਬੋਲ ਸੰਗ ਵਿੱਚ ਹੀ ਘੁੱਟੇ ਜਾਣਗੇ। ਸ਼ਾਮ ਦੀ ਰੰਗੀਨੀ ਲਈ ਅੰਗਰੇਜ਼ੀ ਬੋਤਲਾਂ ਦੇ ਡੱਡ ਪੁੱਟੇ ਜਾਣਗੇ। ਫਿਰ ਬਸੰਤੀ ਪੱਗਾਂ ਖੁੱਲ ਕੇ ਗਲਾਂ ਵਿੱਚ ਪੈ ਜਾਣੀਆਂ। ਉਦੋਂ ਭਗਤ ਸਿੰਘ ਦੇ ਫਲਸਫੇ ਦੀਆਂ ਯਾਦਾਂ ਕਿਹਨੂੰ ਰਹਿ ਜਾਣੀਆਂ? ਚੱਲਣਾ ਹੈ ਰੰਗ ਰਾਗ, ਪੈਰ ਨੱਚਣਗੇ ਪਲਾਂ ਅੰਦਰ। ਲੱਕ 28 ਕੁੜੀ ਦਾ, ਫਿਰ ਲੱਚਰ ਗੀਤ ਦੇ ਬੋਲ ਗੂੰਜਣਗੇ ਮਹਿਫਲਾਂ ਅੰਦਰ। ਮਸਤੀ ਅਤੇ ਨਸ਼ੇ ਵਿੱਚ ਝੂਮਣਗੇ ਯਾਰ ਅਣਮੁੱਲੇ। ਅਗਲੀ 23 ਮਾਰਚ ਤੱਕ ਇਨਕਲਾਬੀ ਸੋਚ ਨੂੰ ਉਡਾ ਕੇ ਲੈ ਜਾਣਗੇ ਹਵਾ ਦੇ ਬੁੱਲੇ। ਦੇਸ਼ ਦਾ ਨੌਜਵਾਨ ਸਭ ਕੁਝ ਭੁੱਲ ਕੇ ਨਸ਼ਿਆਂ ਦੇ ਰਾਹ ਪੈ ਗਿਆ। ਭਗਤ ਸਿੰਘ ਦੇ ਸੁਪਨਿਆਂ ਦਾ ਦੇਸ਼ ਬਸ ਸੁਪਨਾ ਹੀ ਰਹਿ ਗਿਆ। ਉਸੇ ਤਰ੍ਹਾਂ ਹੀ ਸਮਾਜ ਨੂੰ ਲੁੱਟੀ ਜਾਂਦੀ ਹੈ ਲੁੱਟੂ ਢਾਣੀ। ਅਮੀਰ ਗਰੀਬ ਦਾ ਪਾੜਾ ਵੱਧ ਗਿਆ, ਵੰਡ ਨਹੀਂ ਮੁੱਕੀ ਕਹਾਣੀ। ਅਮੀਰ ਹੋਰ ਅਮੀਰ ਤੇ ਗਰੀਬ ਹੋਰ ਗਰੀਬ ਹੋਈ ਜਾਂਦਾ ਹੈ। ਕਿਰਤੀ ਕਰੇ ਕਿਰਤ ਕਰਦਾ, ਵਿਹਲੜ ਲੁੱਟੀ ਖੋਹੀ ਜਾਂਦਾ ਹੈ। ਕਿਹੜਾ ਭਗਤ ਸਿੰਘ ਦੀ ਸੋਚ ਅਤੇ ਫਲਸਫੇ ਬਾਰੇ ਸੋਚਦਾ ਹੈ? ਹਰ ਇੱਕ ਆਪਣਾ ਉੱਲੂ ਸਿੱਧਾ ਕਰਨਾ ਲੋਚਦਾ ਹੈ। ਜਿਹੜੇ ਸਰਕਾਰੂ ਟੱਲ ਨੇ ਉਹ ਸਰਕਾਰ ਦੇ ਇਸ਼ਾਰੇ ਤੇ ਖੜਕਦੇ। ਜਿਨ੍ਹਾਂ ਦੀ ਸੋਚ ਆਜ਼ਾਦ ਹੈ ਉਹ ਸਰਕਾਰੀ ਅੱਖਾਂ ਵਿੱਚ ਰੜਕਦੇ। ਜਿਸ ਦਿਨ ਸਾਰੇ ਨੌਜਵਾਨਾਂ ਦੀ ਸੋਚ ਹੋ ਗਈ ਇਨਕਲਾਬੀ, ਉਦੋਂ ਹੀ ਸਹੀ ਮਾਇਨਿਆਂ ਵਿੱਚ ਸਾਡੇ ਕੋਲ ਆਉਣੀ ਹੈ ਆਜ਼ਾਦੀ। ਉਦੋਂ ਕੋਈ ਵਿਰਲਾ ਹੀ ਨੌਜਵਾਨ ਫਾਂਸੀ ਤੇ ਨਹੀਂ ਲਟਕਾਇਆ ਜਾਏਗਾ। ਉਦੋਂ ਤਾਂ ਦੇਸ਼ ਦਾ ਹਰ ਇੱਕ ਨੌਜਵਾਨ ਭਗਤ ਸਿੰਘ ਕਹਿਲਾਏਗਾ। ਉਦੋਂ ਤਾਂ ਦੇਸ਼ ਦਾ ਹਰ ਇੱਕ ਨੌਜਵਾਨ ਭਗਤ ਸਿੰਘ ਕਹਿਲਾਏਗਾ। ਹਾਂਜੀ, ਬਹੁਤ ਬਹੁਤ ਧੰਨਵਾਦ। ਤੇ ਹੁਣ ਮੈਂ ਸੱਦਾ ਦਿੰਦਾ ਸਾਡੇ ਪਵਿੱਤਰ ਧਾਲੀਵਾਲ ਉਹਨਾਂ ਨੂੰ, ਉਹ ਆ ਕੇ ਮੰਚ ਤੇ ਆਪਣੇ ਨਾਲ ਤੁਹਾਡੀ ਰਚਨਾ ਸਾਂਝੀ ਕਰਨ।
ਇਹਨਾਂ ਦੀ ਇੱਕ ਪਹਿਲਾਂ किताब सी, एक हुण नवीं जिहड़ी हैगी है किताब छप के आई है, एक गीतां की किताब आई है तुहाडे नाल जिहड़ा हैगा। थैंक यू दलवीर। हक्कां लई हालातां नाल लड़दे बंदे जां तां मर जाया करदे ने जां फिर जित जांदे ने, पर हारिया नहीं करते। अपनी गल चली सी अज भगत सिंह दी चल रही है ते दूजी है किसान मोर्चे की। सो मैं दो कवितावां तुहाडे सामने रखांगा। एक कविता हैगी फैन। अजकल एक नवां शब्द छा गया है फैन। कोई लीडरां दा, कोई बाबियां दा, कोई गायकां दा, कोई एक्टरां दा। बहुत घट लभदे ने विचारां नाल जुड़े किताबां वर्गे हुंदे। किताबां दे फैन, विचारां दे फैन। दूजी हैगी आ किसानां दी। जदों किसानी मोर्चा सीगा उहदे बारे, तुसां राहां च कंडियाली तार विछाउणा जाणदे। तुसीं राहां च कंडियाली तार विछाउणा जाणदे। असीं लहू दे नाल चफेरा महकाउणा जाणदे। असीं लहू दे नाल चफेरा महकाउणा जाणदे। तुसीं चोरां वांग घरां च संन लाउणा जाणदे। असीं भुੱਖਿਆਂ ਲਈ लंगर चलाउणा जाणदे। जिन्हां महलां ते गुंबदां दा माण है तुहानूं, जिन्हां महलां ते गुंबदां दा माण है तुहानूं। जे अपनी ते आ गए तां सब कुछ ढाउणा जाणदे। जे अपनी ते आ गए तां सब कुछ ढाउणा जाणदे। थैंक यू, धन्यवाद। थैंक यू मित्र। तो हुण साडे कोल लास्ट जिहड़ी कविता हैगी वो फिर होर किसी ने सुनाउणी है जी ऑडियंस दे विचों? कविता तो नहीं, उदा गलबात कोई कर लेंगे। लास्ट जिहड़ी कविता हैगी वो डॉक्टर पी आर कालिया जी सुणाउणगे, क्योंकि इन्हां दी पहली कविता सुन के ये लग्या भी हुण जिहड़ी अगली आऊगी वो होर भी वधिया आऊगी। धन्नवाद। थोड़ा बड़ा धन्यवाद, तुसीं मैनूं दूजी वारी दित्ती ते मैं तुहानूं पहले ही दसता सी मेरी कविता 4 मिनट दी है, थोड़ी लंबी है। मार्क्स ने अपने एक लैटर दे विच लिखिया सी भी तीसरा बंदा कौन है। तीसरे बंदे की मैं गल कर लगा भी कौन है। ये तीसरा कौन है? एक आदमी खेतों में गेहूं उगाता है। एक आदमी खेतों में गेहूं उगाता है, चिलचिलाती धूप में जूझता है, जीने के नित नए तरीके ढूंढता है। चिलचिलाती धूप में जूझता है, जीने के नित नए तरीके ढूंढता है, लेकिन हथ बुनी रस्सी से अचानक झूल जाता है। लाखों की फहरिस्त में एक और नाम जुड़ता है। मुशक्कत और लूट का ये कैसा रिश्ता है, सस्ते में आदमी क्यों बिकता है। मुशक्कत और लूट का ये कैसा रिश्ता है, सस्ते में आदमी ऐसा क्यों बिकता है। दूसरा है जो कुछ कुछ पहले से मिलता जुलता है। दूसरा है जो पहले से कुछ कुछ मिलता जुलता है, सरहदों पर पहरा देता है, कारखानों में कपड़े बुनता है, बच्चों को पढ़ाता है, दफ्तर में कलम घिसाता है, लाखों करोड़ों के लिए उम्मीद की मोमबत्तियां जलाता है, रोशनी का फुहारा बन जाता है। लेकिन एक तीसरा है जो ना खेतों में हल चलाता है, ना कारखानों में मुशक्कत करता है, ना किताबें लिखता है और ना ही सिर पर गंदा ढोता है। लेकिन एक तीसरा है जो ना खेतों में हल चलाता है, ना कारखानों में मुशक्कत करता है, ना किताबें लिखता है और ना ही सिर पर गंदा ढोता है। दयानतदार है, वो बड़ा सियाना है। दयानतदार है, किताबों, अखबारों, इश्तिहारों और टीवी चैनलों की छानबीन करता है।
मंडी और बाजारों की कीमतें घटता है, अच्छे दिनों के नित नए सपने बुनता है। जबकि चातुरी चमार और रहमत लोहार रात दिन मेहनत करते हैं, लेकिन जिंदगी कीड़े मकोड़ों की जीते हैं। मैं पूछता हूँ, ये जो लतीफों और आंकड़ों से गरीबी मिटाता है, भगवा स्याही से नित नया इतिहास रचता जाता है। मैं पूछता हूँ, ये जो लतीफों और आंकड़ों से गरीबी मिटाता है, भगवा स्याही से नित नया इतिहास रचता है, ये तीसरा कौन है? ये तीसरा कौन है? मेरे देश की संसद 75 साल से क्यों मौन है? मेरे देश की संसद 75 साल से क्यों मौन है? यही सवालात मैं बार बार दोहराऊंगा। यही सवालात मैं बार बार दोहराऊंगा और आपकी अदालत में आवाज लगाऊंगा। और आपकी अदालत में आवाज लगाऊंगा कि संसद भवन से गली चौराहों तक ये जो भेड़िए दंदनाते हैं, खूनी जबड़ों में हमारी उम्मीदों की बोटियां चबाते हैं। लव जिहाद तो कभी गौ रक्षा के मुद्दे भुनाते हैं। लव जिहाद तो कभी गौ रक्षा के मुद्दे भुनाते हैं। नित नेम दिल्ली, गुजरात और श्रीनगर के जख्मों पर नमक लगाते हैं। नित नेम दिल्ली, गुजरात और श्रीनगर के जख्मों पर नमक लगाते हैं और हर दंगई मौसम में तिजोरियां भरते हैं और भरते ही जाते हैं, लेकिन घूम फिर कर सियासत आम आदमी की करते हैं। मैं पूछता हूं, आखिर ये कौन है? मैं पूछता हूं, आखिर ये कौन है? मेरे देश का कोना कोना क्यों मायूस और क्यों मौन है? अंतिम है, यकीनन ये सब झूठ के पुजारी हैं। यकीनन ये सब झूठ के पुजारी हैं, खौफनाक हादसों के शातिर व्यापारी हैं। यकीनन ये सब झूठ के पुजारी हैं, खौफनाक हादसों के शातिर व्यापारी हैं। इनका हर झूठ अब इतना रुलाता है, अकस्मात अक्टूबर क्रांति की याद दिलाता है। इनका हर झूठ अब इतना रुलाता है, अकस्मात अक्टूबर क्रांति की याद दिलाता है। मशालों का हजूम आंखों में तैर तैर जाता है और दिलो दिमाग पर कुछ कुछ ऐसा उकर जाता है, लिख जाता है। और दिलो दिमाग पर कुछ कुछ ऐसा उकर जाता है, बिना लड़े कांटों का ताज नहीं पहनना है हमें। बिना लड़े कांटों का ताज नहीं पहनना है हमें तो जूझते हुए आदमी के साथ चलना है। हमें तो जूझते हुए आदमी के साथ चलना है। अपना नसीब हमें आप घड़ना है, अपना नसीब हमें आप घड़ना है। हाँ जी, बहुत बढ़िया, थैंक यू। तो ये हुण अपना हाँ जी आ जाओ। ਇਹ ਜੀ ਆਪਣੇ ਗਰਮੇਲ ਕਾਲੇ ਇੱਥੇ ਪਹਿਲਾਂ ਐਡਮਿੰਟਨ ਦੇ ਪੁਰਾਣੇ ਵਸਨੀਕ ਨੇ, ਫਿਰ ਇਹ ਵਿਨੀਪੈਗ ਚਲੇ ਗਏ ਸੀਗੇ ਤੇ ਹੁਣ ਇਹ ਵਾਪਸ ਫਿਰ ਐਡਮਿੰਟਨ ਆ ਗਏ ਹੈਗੇ ਆ ਤੇ ਮੋਸਟ ਵੈਲਕਮ ਤੁਹਾਡਾ। ਇਹਨਾਂ ਦੀ ਜਿਹੜੀ ਇਹ ਜੋ ਮਰਜ਼ੀ ਬੋਲਣ, ਪਰ ਇਹਨਾਂ ਦੇ ਦੋ ਜਿਹੜੇ ਲਾਈਨਾਂ ਨੇ ਮੈਂ ਬੋਲਦਾ ਹੈਗਾ, ਇਹਨਾਂ ਦੀ ਲਿਖੀਆਂ ਹੋਈਆਂ ਮੈਨੂੰ ਬੜੀਆਂ ਚੰਗੀਆਂ ਲੱਗੀਆਂ, ਤਾਂ ਹੀ ਉਹ ਮੇਰੇ ਮਨ ਦੇ ਵਿੱਚ ਉਕਰ ਗਈਆਂ। ਇਹ ਕਹਿੰਦੇ ਨੇ ਵੀ ਅਸੀਂ ਪੱਤਿਆਂ ਦੀ ਖੜਖੜ ਨਾਲ ਲੜਦੇ ਰਹੇ, ਕਾਫਲੇ ਬਾਰਾਂ ਦੇ ਕੋਲੋਂ ਦੇ ਲੰਘਦੇ ਰਹੇ। ਵਾਹ ਵਾਹ ਵਾਹ। ਤੇ ਹੁਣੇ ਬੈਠੇ ਬੈਠੇ ਖਿਆਲ ਆਇਆ ਮੈਨੂੰ ਕਿ ਜ਼ਿੰਦਗੀ ਵਿੱਚ ਕਈ ਵਾਰ ਇਹ ਮੋੜ ਵੀ ਆਉਂਦੇ ਨੇ, ਦਿਲ ਰੋਂਦਾ ਹੈ, ਬੁੱਲ ਮੁਸਕਰਾਉਂਦੇ ਨੇ। ਤੇ ਆਪਾਂ ਆਮ ਦੇਖਦੇ ਹਾਂ ਜਿਵੇਂ ਇੱਧਰ ਉੱਧਰ ਕੋਈ ਕਈ ਵਾਰ ਹੁੰਦਾ, ਅਸੀਂ ਇੱਥੇ ਜਾਂਦੇ ਹਾਂ ਕਿਸੇ ਜਗ੍ਹਾ, ਜਿਵੇਂ ਹੁਣ ਆਪਣਾ ਮਾਹੌਲ ਚੱਲ ਰਿਹਾ ਹੈ ਤੇ ਉਸ ਤਰ੍ਹਾਂ ਚੱਲਦਾ ਹੈ ਵੀ ਦਿਲ ਰੋਂਦਾ ਹੈ ਦੇਖ ਦੇਖ ਕੇ ਕੀ ਹੁੰਦਾ ਹੈ, ਪਰ ਜਦੋਂ ਉਹਨੇ ਸਾਹਮਣੇ ਹੁੰਦੇ ਆ ਸਾਨੂੰ ਮਜਬੂਰੀ ਨਾਲ ਮੁਸਕਰਾਉਣਾ ਪੈਂਦਾ। ਜ਼ਿੰਦਗੀ ਵਿੱਚ ਕਈ ਵਾਰ ਇਹੋ ਜਿਹੇ ਮੋੜ ਵੀ ਆਉਂਦੇ ਨੇ, ਦਿਲ ਰੋਂਦਾ ਹੈ ਪਰ ਬੁੱਲ ਮੁਸਕਰਾਉਂਦੇ ਨੇ। ਜਿਹਨੇ ਵੀ ਹੱਥ ਮਿਲਾਇਆ ਉਹਨੂੰ ਆਪਣਾ ਸਮਝ ਲਿਆ, ਜਿਹਨੇ ਵੀ ਹੱਥ ਮਿਲਾਇਆ ਉਹਨੂੰ ਆਪਣਾ ਸਮਝ ਲਿਆ। ਮੇਰੀ ਪਾਗਲਪਨ ਦੀ ਇੰਤਹਾ ਤੇ ਸਾਰੇ ਮੁਸਕਰਾਉਂਦੇ ਨੇ। ਵਾਹ ਵਾਹ ਜੀ, ਵੈਰੀ ਗੁੱਡ ਜੀ, ਬਹੁਤ ਵਧੀਆ। ਸੋ ਇਹਦਾ ਮਤਲਬ ਵਿਨੀਪੈਗ ਦਾ ਅਸਰ ਹੋਇਆ ਲੱਗਦਾ। ਤੇ
ਇਹਨਾਂ ਅੱਜ ਤੁਹਾਡਾ ਇੱਥੇ ਆਉਣ ਤੇ ਫੇਰ ਜਿਹੜਾ ਹੈ ਬਹੁਤ ਬਹੁਤ ਧੰਨਵਾਦ ਕੀਤਾ ਜਾਂਦਾ। ਕਿਤਾਬਾਂ ਦੇ ਸਟਾਲ ਲਗਾਉਣਾ। ਹਾਂਜੀ, ਕਿਤਾਬਾਂ ਜਿਹੜੀਆਂ ਹੈ ਇੱਥੇ ਲੱਗੀਆਂ ਹੋਈਆਂ ਤੇ ਤੁਸੀਂ ਕਿਰਤਮੀਤ ਸਿੰਘ ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਇਹ ਕਿਤਾਬਾਂ ਤੁਹਾਡੇ ਲਈ ਨੇ, ਤੁਸੀਂ ਲਿਜਾ ਸਕਦੇ ਹੋ ਤੇ ਜਿਹੜੀ ਵੀ ਤੁਸੀਂ ਕੋਈ ਮਾਇਕ ਸਹਾਇਤਾ ਕਰੋਗੇ ਉਹ ਸੰਸਥਾ ਦੇ ਕੰਮਾਂ ਦੇ ਵਿੱਚ ਪਾਈ ਜਾਏਗੀ। ਸੋ ਫਿਰ ਦੁਬਾਰਾ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਤੇ ਹਾਲ ਜਿਹੜਾ ਹੈਗਾ ਖਾਲੀ ਆ, ਚਾਹ ਪਈ ਹੈਗੀ ਆ ਤੇ ਹੋਰ ਜਿਹਨੇ ਗੱਲਬਾਤ ਕਰਨੀ ਆ ਉਹ ਆਪਣੀ ਕਰ ਸਕਦੇ ਆ, ਪਰ ਅਸੀਂ ਇਸ ਸ਼ਬਦਾਂ ਦੇ ਨਾਲ ਜਿਹੜਾ ਹੈਗਾ ਪ੍ਰੋਗਰਾਮ ਦਾ ਅੰਤ ਕਰਦੇ ਹਾਂ।